अमृता विजिबल है स्क्रीन? एक हाँ जी विजिबल है। सेकंड, तो रीड मोड से जाके, या तो ये फाइल जड़ी है तो ऑलरेडी भेजी हुई है, मैं मिडिविल इंडिया की फाइल है, ठीक है। एंड इन आज आप कंप्लीट करते हैं। एंशियंट इंडिया की फाइल 162 पेजेस है, मिडिविल इंडिया से सिर्फ 92 पेजेस है। तो मैं जल्दी जल्दी कंप्लीट करूंगा, मैं ना एक एक वर्ड तो नहीं पढ़ूंगा, बट डेफिनेटली मैं स्लाइड जरूर तुम्हें समझा दूंगा, सो दैट एक बेसिक आइडिया तो डेफिनेटली हो जाए। तो देखो मिडिविल इंडिया जो है वो नॉर्थ इंडिया से साउथ इंडिया से डिफरेंट होएगा, है ना। तो साउथ इंडिया की हिस्ट्री तो आप स्टार्ट करते हैं विद स्लाइड्स। तो साउथ इंडिया जो मिडिविल इंडिया का सब तो पहला जो एम्पायर है, दैट इज कॉल्ड इंपीरियल चोलास। उन इंपीरियल चोलास जड़े सीगे बेसिकली एक चोला पहला हुंदा सीगा, फिर वो छोटा जा है ना फ्यूडेटरी बन के रह गया सीगा, फिर है ना थोड़ी देर बाद वो ज्यादा स्ट्रांग हो गया, इन्ना स्ट्रांग हो गया कि वो दूजे देशों को कॉन्कर करना शुरू करता उन्हें, राइट। मैं जिम्मे दसा सीगा कि श्रीलंका नु भी इन्होंने कैप्चर किया, मालदीव नु भी इन्होंने कैप्चर किया, एंड बे ऑफ बंगाल नु इन्होंने इस तरीके ट्रीट किया कि बेसिकली दैट इज लाइक देयर ना लेक, उन्होंने लेक है, सो दैट्स वेरी वेरी इंपॉर्टेंट टू अंडरस्टैंड। इस करके इन्होंने इंपीरियल चोलास कहते थे। इन्होंने पालवा डायनेस्टी को खत्म किया, राष्ट्रकूटास को भी हराया, एंड अल्टीमेटली बहुत इन्होंने एक्सपेंशन कितिया। इन्होंने दो राजे बड़े फेमस हुए हैं, ऑल्दो इन्होंने फाउंडर का नाम विजालिया सीगा, लेकिन दो राजे राजेंद्र वन ते राजा राजा वन बहुत फेमस हुए हैं। शिव दे भगत सीगे, तंजोर इन्हों की कैपिटल होंगी सी। राजा राजा वन जिहड़े सीगे है ना वो बहुत ज्यादा, उन्होंने सब तो पहला एनेक्सेशन की थी श्रीलंका की, उन्होंने पांड्यास को हराया, एंड डेफिनेटली उन्होंने नाम से एक बड़ा इंपॉर्टेंट टेंपल है जो उन्होंने कंस्ट्रक्ट कराया है, तुम्हें पता होना चाहिए, उन्होंने नाम है बृहदेश्वरा टेंपल तंजौर के। फिर राजा राजा जिहड़े राजेंद्र वन सीगे वो भी शिव दे भगत सी बहुत फेमस, एंड वो जिहड़े राजेंद्र वन सीगे उन्होंने बड़ा इंटरेस्टिंगली की किया, उन्होंने पूरा श्रीलंका ही कैप्चर किया, एंड उन्होंने मलेया पेनिनसुला भी कैप्चर किया, मालदीव भी कैप्चर किया, एंड इनफैक्ट उन्होंने नॉर्थ इंडिया च जाके है ना पाला रूलर महीपाला नु हराया। तो ये लगा लो कि ही वाज वन ऑफ द फर्स्ट साउथ इंडियन रूलर्स जिन्होंने नॉर्थ इंडिया च जाके महीपाला नु हरा के बंगाल तक भी एरिया कैप्चर कर लिया, एंड गंगा नु कैप्चर करने तो बाद उन्होंने बहुत फेमस कावेरी डेल्टा दे कोल एक कैपिटल बनाई, उसका नाम रखा गंगाईकोंडा चोलापुरम, उसे बड़ा फेमस टेंपल बनाया। इफ यू रिमेंबर मैं ना एक बार एक ग्रुप दे विच भी शेयर किया सीगा, तो नो एक इमेज शेयर की सीगी है ना, मैनू याद आता है कि है ना उसके विच मैं दिखाया सीगा कि गंगाईकोंडा चोलापुरम कितना सोहना है, सो वो आप सारा देखा सीगा, राइट। सो दैट इज देयर। फिर आप इन्हों के बारे कुछ कुछ पढ़ते हैं कि पांड्यास नु इन्होंने हराया, चेरास नु इन्होंने हराया, इन्होंने नॉर्थ श्रीलंका कैप्चर किया, फिर कल्याणी का वेस्ट लुकियन पावर्स एम्पायर से उन्होंने इन्होंने डिफीट किया, एंड डेफिनेटली है ना राजा राजेंद्र वन मिलिट्री कैंपेन जो है इन्होंने बंगाल तक लेके गए, एंड फाइनली बंगाल के एरिया से जाके इन्होंने डिफीट किया। चोला एम्पायर का अगर तुम पूरा एम्पायर देखो तो यह कंप्लीटली एम्पायर है जिसे चोला टेरेटरी होगी, एंड डेफिनेटली वो एरियाज होंगे जिसे चोला इनडायरेक्टली रूल करता है। सो वेरी वेरी इंटरेस्टिंग, देखो चोला एम्पायर कितना बड़ा होएगा, एंड तुम ये लगा के देख सकते हो कि इतना बड़ा एम्पायर है जिसमें मलेशिया, साउथ एशिया, साउथ ईस्ट एशिया, श्रीलंका, ये सारे एरियाज उसके कंट्रोल है। दैट इज द रीजन वाई बे ऑफ बंगाल जो है उन्होंने चोला लेक किया जाता है। अगर आप एडमिनिस्ट्रेशन की गल करते हैं तो डेफिनेटली एम्पायर को डिवाइड किया गया मंडलम्स के, जिन्होंने प्रोविंसेस कहा जाता है, मंडलम्स को फर्दर डिवाइड किया गया वालानाडु या नाथूज के, एंड लोकल सेल गवर्नमेंट जिहड़ियां है वो बड़ी इंटरेस्टिंग एग्जिस्ट करती हैं, जिदे विच दो असेंबलीज मिलती हैं, उर ते सभा है ना, एंड महासभा जिहड़ी है वेरी वेरी इंपॉर्टेंट। उर जनरल असेंबली है जिवें ग्राम सभा हुंदी है, एंड महासभा जिवें एडल्ट मैन हुंदे है ना ब्रह्म दिया विलेजेस दे विच, उन्हां नूं अग्रारास कहिंदे, उन्हां नूं महासभा कहा जांदा है। नेवी ऑब्वियसली गल है, इन्नी वड्डी लेक नूं मेंटेन करना नेवी बहुत इंपॉर्टेंट है, इस करके इन्हां कोले दोनों कोस्ट हुंदे सीगे, मालाबार कोस्ट भी इन्हां कोले हुंदा सीगा, आह वाला मालाबार कोस्ट हो गया, एना कोरोमंडल कोस्ट हो गया, तो इन्हां नूं वी डोमिनेट करदे सी, बे ऑफ बंगाल नूं चोला लेक कहिंदे सीगे। कास्ट एंड रिलीजन की गल करते हैं तो डेफिनेटली रिलीजन अगर आप कहने तो हिंदू रिलीजन बिलोंग करते सीगे, स्पेशली शिव ते विष्णु दे ये बहुत ज्यादा भगत सीगे, है ना इन्होंने शिव दे टेंपल्स बनाए है, जिहड़ा अपना बृहदेश्वरा टेंपल है, शिव जी नूं डेडिकेटेड टेंपल है, सो ये टेंपल इन्होंने बनाए है। डेफिनेटली कास्ट सिस्टम अगर देखियो तो प्रेविलेंट सीगा, ब्राह्मणा से क्षत्रियाज बहुत ज्यादा पावर इंजॉय करते थे, ब्राह्मणा को काफी लैंड ग्रांट दिए जाते थे, शिव के जो भगत से उन्होंने नयनार कहते हैं, विष्णु के भक्तों को अलवर्स कहते हैं, तो ये याद रखना। फेमस टेंपल्स मैं तुम्हें ऑलरेडी दस चुके हैं, एंड डेफिनेटली ट्रेड अगर ट्रेड की गल करते हैं तो चाइना नाल ट्रेड होंगी सी, इन्हां दी सुमात्रा नाल ट्रेड ट्रेड होंगी सी, जावाज नाल ट्रेड होंगी सी, एंड अरब नाल भी इन्हां दी ट्रेड एग्जिस्ट करती सी, सती सिस्टम इन्हां च प्रेजेंट सीगा, एंड देवदासी सिस्टम यानी कि टेंपल्स दे विच गिफ्ट करना है ना विमेन नूं, वो भी चीज जिहड़ी है प्रेजेंट होंगी सी, एक्सट्रीमली इंपॉर्टेंट।
ਆਰਡਨ ਆਰਕੀਟੈਕਚਰ ਦੀ ਅਗਰ ਆਪਾਂ ਗੱਲ ਕਰਦੇ ਹਾਂ ਤਾਂ ਇਹਨਾਂ ਨੇ ਬੜੇ ਇੰਟਰਸਟਿੰਗ ਟੈਂਪਲਸ ਬਣਾਏ ਆ ਜਿਹਦਾ ਸਟਾਈਲ ਜਿਹੜਾ ਹੈ ਉਹ ਦ੍ਰਵੀਡੀਅਨ ਸਟਾਈਲ ਆਫ ਆਰਕੀਟੈਕਚਰ ਦੇ ਵਿੱਚ ਆਪਾਂ ਡਿਫਾਈਨ ਕਰਦੇ ਹਾਂ ਐਂਡ ਇਸ ਦ੍ਰਵੀਡੀਅਨ ਸਟਾਈਲ ਆਫ ਆਰਕੀਟੈਕਚਰ ਜੇ ਵਿਮਾਨ ਟਾਈਪ ਟੈਂਪਲ ਜਿਹੜੇ ਬਣਦੇ ਸੀਗੇ ਉਹ ਬਣਦੇ ਸੀ ਜਿਹਦੇ ਵਿੱਚ ਪਿਰਾਮਿਡਲ ਸਟਰਕਚਰ ਜਿਹੜੀ ਐਗਜ਼ਿਸਟ ਕਰਦੀ ਸੀ ਇਫ ਯੂ ਰਿਮੈਂਬਰ ਟੈਂਪਲਸ ਬਹੁਤ ਲਾਰਜ ਸੀਗੇ ਮੰਡਪ ਹੈ ਨਾ ਉਹ ਏਰੀਆ ਜਿੱਥੇ ਵਿਆਹ ਹੁੰਦੇ ਆ ਜਾਂ ਜਿੱਥੇ ਕੁਝ ਸੈਰੇਮਨੀਜ਼ ਕੀਤੀਆਂ ਜਾਂਦੀਆਂ ਉਹ ਵੀ ਇਹਨਾਂ ਦੇ ਟੈਂਪਲਸ ਦੇ ਵਿੱਚ ਹੁੰਦੇ ਸੀ ਟੈਂਪਲਸ ਕੱਲੇ ਰਿਲੀਜੀਅਸ ਪਰਪਸ ਲਈ ਨਹੀਂ ਯੂਜ਼ ਹੁੰਦੇ ਸੀਗੇ ਈਵਨ ਐਜੂਕੇਸ਼ਨ ਤੇ ਹੈ ਨਾ ਪੋਲੀਟੀਕਲ ਪਰਪਸ ਲਈ ਵੀ ਟੈਂਪਲਸ ਨੂੰ ਯੂਜ਼ ਕੀਤਾ ਜਾਂਦਾ ਸੀਗਾ ਟੈਂਪਲਸ ਦੇ ਜਿਹੜੇ ਹੈ ਨਾ ਗੇਟਸ ਹੁੰਦੇ ਸੀਗੇ ਉਹ ਬੜੇ ਵੱਡੇ ਵੱਡੇ ਗੇਟਸ ਹੁੰਦੇ ਸੀ ਜਿਨ੍ਹਾਂ ਨੂੰ ਕੋਕੋਪੁਰਮਸ ਕਹਿੰਦੇ ਸੀਗੇ ਟੈਂਪਲ ਇੱਕ ਐਨਕਲੋਜ ਵਾਲ ਦੇ ਵਿੱਚ ਹੁੰਦੇ ਸੀਗੇ ਐਂਡ ਉਹਨਾਂ ਦੇ ਉੱਪਰ ਦੁਆਰਪਾਲ ਜਿਹੜੇ ਰਹਿੰਦੇ ਸੀਗੇ ਹੈ ਨਾ ਭਾਰਤ ਨਾਟਿਅਮ ਇਹਨਾਂ ਟੈਂਪਲਸ ਦੇ ਵਿੱਚ ਬਹੁਤ ਡਾਂਸ ਕਰਦੇ ਸੀ ਐਂਡ ਡੈਫੀਨੇਟਲੀ ਬ੍ਰੌਂਜ਼ ਸਟੈਚੂ ਆਫ ਡਾਂਸਿੰਗ ਗਰਲ ਜਿਹੜਾ ਨਟਰਾਜ ਹੈ ਉਹ ਇੱਥੋਂ ਮਿਲਦਾ ਹੈ ਬਹੁਤ ਜ਼ਿਆਦਾ ਫੇਮਸ ਇਹ ਹੈਗਾ ਤਾਂ ਨੈਕਸਟ ਜਿਹੜਾ ਜਿਹੜੇ ਆ ਜਾਂਦੇ ਆ ਆਪਾਂ ਹੁਣ ਨਾਰਥ ਇੰਡੀਆ ਦੀ ਮਿਡੀਵਲ ਹਿਸਟਰੀ ਜਾਂਦੇ ਹਾਂ ਵਿਚ ਇਜ਼ ਦ ਦਿੱਲੀ ਸਲਤਨਤ ਹੁਣ ਦਿੱਲੀ ਸਲਤਨਤ ਦੇ ਵਿੱਚ ਆਪਾਂ ਦੇਖਿਆ ਕਿ ਦਿੱਲੀ ਸਲਤਨਤ ਦੇ ਵਿੱਚ ਪੰਜ ਡਿਫਰੈਂਟ ਡਾਇਨੈਸਟੀਜ਼ ਨੇ ਰੂਲ ਕੀਤਾ ਹੈ ਪਹਿਲੀ ਡਾਇਨੈਸਟੀ ਸਲੇਵ ਡਾਇਨੈਸਟੀ ਫਿਰ ਖਿਲਜੀ ਤੁਗਲਕ ਸਈਅਦ ਅਤੇ ਲੋਧੀ ਐਂਡ ਇਹ ਇਹਨਾਂ ਦੇ ਮੇਨ ਇੰਪੋਰਟੈਂਟ ਰੂਲਰਸ ਹੈਗੇ ਆ ਤਾਂ ਆਪਾਂ ਇੱਕ ਇੱਕ ਕਰਕੇ ਇਹਨਾਂ ਨੂੰ ਦੇਖ ਲੈਂਦੇ ਹਾਂ ਹੁਣ ਅਗਰ ਇੰਡੀਆ ਦੇ ਨਕਸ਼ੇ ਨੂੰ ਦੇਖੀਏ ਤਾਂ ਧਿਆਨ ਨਾਲ ਦੇਖੋ ਹੈ ਨਾ ਕਿ ਸਭ ਤੋਂ ਪਹਿਲਾਂ ਆਪਣੇ ਕੋਲ ਕੁਤਬਦੀਨ ਐਬਕ ਦੇ ਇਲਤੁਤਮਿਸ਼ ਦਾ ਨਕਸ਼ਾ ਹੈ ਫਿਰ ਉਸ ਤੋਂ ਬਾਅਦ ਬਲਬਨ ਅਲਾਉਦੀਨ ਖਿਲਜੀ ਤੇ ਮੁਹੰਮਦ ਬਿਨ ਤੁਗਲਕ ਦਾ ਨਕਸ਼ਾ ਹੈ ਐਂਡ ਫਿਰ ਲੇਟਰ ਤੁਗਲਕ ਤੇ ਸਿਕੰਦਰ ਲੋਧੀ ਤਾਂ ਤੁਸੀਂ ਇਹ ਲਗਾ ਸਕਦੇ ਹੋ ਕਿ ਐਮਪਾਇਰ ਸਟਾਰਟ ਹੋਇਆ ਫਿਰ ਐਮਪਾਇਰ ਨੇ ਐਕਸਪੈਂਡ ਕੀਤਾ ਫਿਰ ਐਮਪਾਇਰ ਡਿਕਲਾਈਨ ਹੋਣ ਲੱਗਿਆ ਅੰਟਿਲ ਦਾ ਬਾਬਰ ਕੇਮ ਸੋ ਦਿਸ ਇਜ਼ ਦਾ ਬੇਸਿਕ ਆਈਡੀਆ ਐਂਡ ਇਹ ਪੰਜ ਆਲਮੋਸਟ 1200 ਦੇ ਵਿੱਚ ਆਏ ਸੀਗੇ ਐਂਡ 1500 ਤੱਕ 300 ਸਾਲ ਤੱਕ ਇਹਨਾਂ ਦੇ ਵਿੱਚ ਪੰਜ ਡਿਫਰੈਂਟ ਡਾਇਨੈਸਟੀਜ਼ ਨੇ ਰੂਲ ਕੀਤਾ ਹੈ ਵੈਰੀ ਵੈਰੀ ਇੰਪੋਰਟੈਂਟ ਤਾਂ ਸਭ ਤੋਂ ਪਹਿਲਾਂ ਇਸ ਕਹਾਣੀ ਜਿਹੜੀ ਸ਼ੁਰੂ ਹੁੰਦੀ ਹੈ ਗੋਰੀ ਤੋਂ ਸ਼ੁਰੂ ਹੁੰਦੀ ਹੈ ਗੋਰੀ ਜਿਹੜਾ ਸੀਗਾ ਹੈ ਨਾ ਉਹਨੇ ਪੰਜਾਬ ਨੂੰ ਉਹ ਬੇਸਿਕਲੀ ਉਹ ਅਫਗਾਨਿਸਤਾਨ ਵਾਲੇ ਏਰੀਆ 'ਚ ਬਿਲੋਂਗ ਕਰਦਾ ਸੀ ਉਹਨੇ ਪੰਜਾਬ ਨੂੰ ਅਟੈਕ ਕੀਤਾ ਐਂਡ ਖੁਸਰੋ ਮਲਿਕ ਨੂੰ ਐਨੈਕਸ ਕਰ ਲਿਆ ਜਦੋਂ ਉਹਨੇ ਐਨੈਕਸ ਕੀਤਾ ਤਾਂ ਜਿੰਨੇ ਇੰਡੀਆ ਦੇ ਵਿੱਚ ਨਾਰਥ ਇੰਡੀਅਨ ਹਿੰਦੂ ਪ੍ਰਿੰਸਿਸ ਸੀ ਇਹਨਾਂ ਨੂੰ ਡਰ ਪੈ ਗਿਆ ਕਿ ਹੁਣ ਗੋਰੀ ਸਾਡੇ ਕੋਲ ਵੀ ਆਊਗਾ ਇਸ ਕਰਕੇ ਉਹਨਾਂ ਨੇ ਪ੍ਰਿਥਵੀਰਾਜ ਚੌਹਾਨ ਦੇ ਅੰਡਰ ਇੱਕ ਹੈ ਨਾ ਆਪਣਾ ਹੁਕਮ ਤਿਆਰ ਕਰ ਲਿਆ ਪਹਿਲੀ ਬੈਟਲ ਦੇ ਵਿੱਚ ਮੁਹੰਮਦ ਗੋਰੀ ਨੂੰ ਹਰਾਤਾ ਪ੍ਰਿਥਵੀਰਾਜ ਚੌਹਾਨ ਨੇ ਐਂਡ ਉਸ ਬੈਟਲ ਹੋਈ ਸੀ ਤਰੇਨ ਦੇ ਵਿੱਚ ਠੀਕ ਹੈ ਦਿੱਲੀ ਦੇ ਕੋਲੇ ਲੇਕਿਨ ਫਿਰ ਮੁਹੰਮਦ ਗੋਰੀ ਨੇ ਦੁਬਾਰਾ ਹੈ ਨਾ ਅਲਟੀਮੇਟਲੀ ਉਹ ਕੀ ਕਹਿੰਦੇ ਜੈਚੰਦਰ ਕਰਕੇ ਉਹ ਜਿਹੜਾ ਹੈ ਦੁਬਾਰਾ ਆ ਗਿਆ ਐਂਡ ਅਗਲੇ ਹੀ ਸਾਲ ਉਹਨੇ ਹੈ ਨਾ ਪ੍ਰਿਥਵੀਰਾਜ ਚੌਹਾਨ ਨੂੰ ਵੀ ਹਰਾਤਾ ਹਰਾਉਣ ਤੋਂ ਬਾਅਦ ਉਹ ਗਜ਼ਨੀ ਜਿਹੜਾ ਹੈਗਾ ਵਾਪਸ ਜਾ ਰਿਹਾ ਸੀਗਾ ਤਾਂ ਉਹਨੇ ਆਪਣੇ ਜਨਰਲ ਕੁਤਬਦੀਨ ਐਬਕ ਨੂੰ ਇੰਡੀਆ ਦੇ ਵਿੱਚ ਛੱਡ ਗਿਆ ਗੌਰੀ ਨੇ ਜੈਚੰਦਰ ਨੂੰ ਵੀ ਇਨਵੇਟ ਕੀਤਾ ਰੂਲਰ ਆਫ ਕਨੌਰ ਸੀਗਾ ਇਨ ਬੈਟਲ ਆਫ ਚੰਦਵਾਰ ਐਂਡ ਉਹਨੂੰ ਵੀ ਹਰਾ ਕੇ ਟਰਕਿਸ਼ ਰੂਲ ਕ੍ਰੀਏਟ ਕਰਤਾ ਉਸ ਤੋਂ ਬਾਅਦ ਇਹਨਾਂ ਕੁਤਬਦੀ ਡਾਇਨੈਸਟੀ ਤੁਹਾਨੂੰ ਪਤਾ ਕੁਤਬਦੀਨ ਐਬਕ ਇੰਡੀਆ 'ਚ ਰਹਿ ਗਿਆ ਸੀਗਾ ਤਾਂ ਫਾਈਨਲੀ ਉਹਨੇ ਇੱਕ ਡਾਇਨੈਸਟੀ ਬਣਾਈ ਜਿਹਨੂੰ ਕਹਿੰਦੇ ਕੁਤਬੀ ਡਾਇਨੈਸਟੀ ਉਸ ਤੋਂ ਡਾਇਨੈਸਟੀ ਤੋਂ ਬਾਅਦ ਜਿਹੜੀ ਸੈਕਿੰਡ ਡਾਇਨੈਸਟੀ ਆਈ ਉਹ ਇਲਤੁਤਮਿਸ਼ ਦੇ ਅੰਡਰ ਆਈ ਵਿੱਚ ਇਲਵਾਰੀ ਐਂਡ ਥਰਡ ਡਾਇਨੈਸਟੀ ਆਈ ਬਲਬਨ ਦੇ ਅੰਡਰ ਤਾਂ ਇਹ ਲਿਸਟ ਆਫ ਰੂਲਰਸ ਹੈਗੇ ਆ ਕੁਛ ਕੁਛ ਹੈ ਨਾ ਸੋ ਇਹ ਬਹੁਤ ਇੰਪੋਰਟੈਂਟ ਹੈਗੇ ਆ ਸੋ ਆਪਾਂ ਕੁਛ ਇੰਪੋਰਟੈਂਟ ਰੂਲਰਸ ਕਰਾਂਗੇ ਸਭ ਤੋਂ ਪਹਿਲਾਂ ਐਬਕ ਐਬਕ ਕੌਣ ਸੀਗਾ ਆਬਵੀਅਸ ਜੀ ਗੱਲ ਹੈ ਐਬਕ ਗੌਰੀ ਦਾ ਬਹੁਤ ਫੇਮਸ ਜਨਰਲ ਸੀਗਾ ਜਿਹਨੂੰ ਇੰਡੀਆ ਉਹਨੇ ਦਿੱਤਾ ਸੀਗਾ ਆਫਟਰ ਹੀ ਡਿਫੀਟਡ ਪ੍ਰਿਥਵੀਰਾਜ ਚੌਹਾਨ ਇਨ ਦ ਸੈਕਿੰਡ ਬੈਟਲ ਆਫ ਤਰੇਨ ਵੈਰੀ ਵੈਰੀ ਇੰਪੋਰਟੈਂਟ ਐਬਕ ਜਿਹੜਾ ਸੀਗਾ ਉਹਨੇ ਹੈ ਨਾ ਇੰਡੀਆ ਨੂੰ ਡਿਕਲੇਅਰ ਕਰ ਲਿਆ ਇੰਡੀਪੈਂਡੈਂਸ ਕਿ ਅਸੀਂ ਗੌਰੀ ਦੇ ਰਾਜ ਨਹੀਂ ਹੈਗੇ ਸੋ ਅਸੀਂ ਇੱਕ ਇੰਡੀਪੈਂਡੈਂਟ ਰਾਜ ਹੈਗੇ ਇਹਨਾਂ ਨੇ ਸਾਰੇ ਆਪਦੇ ਇਹਨਾਂ ਉਹਨੇ ਆਪਣੇ ਨੂੰ ਸੁਲਤਾਨ ਕਹਿਣਾ ਸ਼ੁਰੂ ਕਰਤਾ ਐਂਡ ਕੈਪੀਟਲ ਇਹਨੇ ਲਾਹੌਰ ਬਣਾਈ ਧਿਆਨ ਨਾਲ ਸੁਣਨਾ ਲਾਹੌਰ ਇਹਦੀ ਕੈਪੀਟਲ ਬਣਾਈ ਦਿੱਲੀ ਇਹਨੇ ਕੈਪੀਟਲ ਹਲੇ ਨਹੀਂ ਬਣਾਈ ਹੈ ਇਲਤੁਤਮਿਸ਼ ਜਿਹੜੀ ਹੈ ਦਿੱਲੀ ਨੂੰ ਕੈਪੀਟਲ ਬਣਾਏਗਾ ਇਹਨੂੰ ਲੱਖ ਬਖਸ਼ ਵੀ ਕਿਹਾ ਜਾਂਦਾ ਹੈ ਕਈ ਵਾਰੀ ਲੱਖ ਬਖਸ਼ ਦਾ ਮਤਲਬ ਹੁੰਦਾ ਹੈ ਕਿ ਇਹਨੇ 1,00,000 ਰੁਪਇਆ ਚੈਰਿਟੀ 'ਚ ਦਿੱਤਾ ਸੀਗਾ ਇਹਨਾਂ ਦੇ ਟਾਈਮ ਤੇ ਬੜੇ ਗ੍ਰੇਟ ਸਕਾਲਰਸ ਹੋਏ ਆ ਜਿਵੇਂ ਹਸਨ ਨਿਜ਼ਾਮੀ ਇਹਨਾਂ ਨੇ ਕੁਤਬਦੀਨ ਜਿਹੜਾ ਕੁਤਬ ਮੀਨਾਰ ਹੈਗਾ ਉਹਦੀ ਕੰਸਟਰਕਸ਼ਨ ਸ਼ੁਰੂ ਕਰਾਈ ਹੈ ਨਾ ਐਂਡ ਉਹਦੀ ਕੰਸਟਰਕਸ਼ਨ ਜਿਹੜੀ ਸੀਗੀ ਉਹ ਸੂਫੀ ਸੇਂਟ ਖਵਾਜਾ ਕੁਤਬਦੀਨ ਬਖਤਿਆਰ ਦੇ ਅੰਡਰ ਇਹਨੇ ਕ੍ਰੀਏਟ ਕੀਤੀ ਇਹਦੀ ਡੈਥ ਹੋ ਜਾਂਦੀ ਹੈ ਚੌਗਨ ਖੇਲੇ ਚੌਗਨ ਬੇਸਿਕਲੀ ਹਾਰਸ ਪੋਲੋ ਸੀਗਾ 1210 ਦੇ ਵਿੱਚ ਡੈਥ ਹੋ ਜਾਂਦੀ ਹੈ ਉਸ ਤੋਂ ਬਾਅਦ ਜਿਹੜਾ ਹੈ ਇਲਤੁਤਮਿਸ਼ ਜਿਹੜਾ ਹੈ ਉਹ ਆ ਜਾਂਦਾ ਹੈ ਇਲਤੁਤਮਿਸ਼ ਬੇਸਿਕਲੀ ਇਲਬਾਰੀ ਟ੍ਰਾਈਬ ਨੂੰ ਬਿਲੋਂਗ ਕਰਦਾ ਇਸ ਕਰਕੇ ਇਹਨੂੰ ਇਲਬਾਰੀ ਟ੍ਰਾਈਬ ਡਾਇਨੈਸਟੀ ਵੀ ਕਿਹਾ ਜਾਂਦਾ ਹੈ ਇਹ ਐਬਕ ਦਾ ਸਨ ਇਨ ਲਾਅ ਹੈ ਨਾ ਵੈਰੀ ਵੈਰੀ ਇੰਪੋਰਟੈਂਟ ਐਂਡ ਇਹਨੇ ਐਬਕ ਦੇ ਬੇਟੇ ਆਰਾਮ ਬਖਸ਼ ਨੂੰ ਕਰਾਇਆ ਐਂਡ ਖੁਦ ਸੁਲਤਾਨ ਬਣ ਗਿਆ ਐਂਡ ਦ ਮੋਸਟ ਇੰਪੋਰਟੈਂਟ ਥਿੰਗ ਇਟ ਡਿਡ ਵਾਸ ਕਿ ਇਹਨੇ ਦਿੱਲੀ ਨੂੰ ਕੈਪੀਟਲ ਸ਼ਿਫਟ ਕੀਤਾ ਲਾਹੌਰ ਤੋਂ ਇਹਨੇ ਇੰਡੀਆ ਨੂੰ ਸੇਵ ਕੀਤਾ ਫਰੋਮ ਮੰਗੋਲ ਇਨਵੇਡਰ ਚੰਗੇਜ਼ ਖਾਨ ਵੈਰੀ ਵੈਰੀ ਇੰਪੋਰਟੈਂਟ ਕਿਵੇਂ ਕੀਤਾ ਚੰਗੇਜ਼ ਖਾਨ ਦੇ ਦੁਸ਼ਮਣ ਨੂੰ ਇਹਨੇ ਰਿਫਿਊਜ ਨਹੀਂ ਦਿੱਤੀ ਸੀਗੀ ਚੰਗੇਜ਼ ਖਾਨ ਦਾ ਦੁਸ਼ਮਣ ਕੌਣ ਸੀਗਾ ਖਵਾਜ਼ਰਮ ਕਿੰਗ ਸੀਗਾ ਕੋਈ ਇਹਨੂੰ ਇਹਨੇ ਰਿਫਿਊਜ ਨਹੀਂ ਦਿੱਤੀ ਸੀ ਜਿਹਦੇ ਕਰਕੇ ਚੰਗੇਜ਼ ਖਾਨ ਦੀ ਗੁੱਡ ਬੁੱਕਸ 'ਚ ਆ ਗਿਆ ਸੀਗਾ ਦੈਟਸ ਦ ਰੀਜ਼ਨ ਵਾਈ ਚੰਗੇਜ਼ ਖਾਨ ਨੇ ਕਹਿਤਾ ਕਿ ਮੈਂ ਇੰਡੀਆ ਨੂੰ ਇਨਵੇਡ ਨਹੀਂ ਕਰੂੰਗਾ ਇਹਨੂੰ ਹੈ ਨਾ ਅਬਾਸੀਦ ਕਾਲਿਫ ਆਬਵੀਅਸ ਜੀ ਗੱਲ ਹੈ ਖਲੀਫਾ ਜਿਹੜਾ ਹੁੰਦਾ ਸੀਗਾ ਉਹ ਤੋਂ ਇਹਨੂੰ ਰਿਕੋਗਨੀਸ਼ਨ ਲੈਟਰ ਵੀ ਮਿਲੀ ਤਾਂ ਕਿ ਇਹਨੂੰ ਇੱਕ ਧਾਰਮਿਕ ਜਿਹੜੀ ਹੈ ਅਪਰੂਵਲ ਮਿਲ ਗਈ ਟੂ ਰੂਲ ਇੰਡੀਆ ਹੈ ਨਾ ਨੋਟ ਜਸਟ ਪੋਲੀਟੀਕਲੀ ਬਟ ਰਿਲੀਜੀਅਸਲੀ ਆਲਸੋ ਐਕਸਟ੍ਰੀਮਲੀ ਇੰਪੋਰਟੈਂਟ ਲੇਕਿਨ ਇਹਨੇ ਬੜਾ ਇੰਟਰਸਟਿੰਗ ਕੰਮ ਕੀਤਾ ਸੀਗਾ ਜੋ ਕਿ ਅੱਜ ਤੱਕ ਕਦੇ ਕਿਸੇ ਨੇ ਨਹੀਂ ਕੀਤਾ ਇਹਨੇ ਆਪਣੀ ਡਾਟਰ ਨੂੰ ਨੋਮੀਨੇਟ ਕੀਤਾ ਐਜ਼ ਅ ਨੈਕ
ਇਹਨੇ ਬੜੇ ਸਕਾਲਰ ਸੂਫੀ ਸੇਂਟਸ ਨੂੰ ਪੈਟਰਨਾਈਜ਼ ਕੀਤਾ। ਇਹਨੇ ਅਜਮੇਰ ਦੀ ਦਰਗਾਹ ਬਣਾਈ ਜਿੱਥੇ ਨਿਜ਼ਾਮੁਦੀਨ ਔਲੀਆ ਸੋਰੀ ਮੋਇਨੁਦੀਨ ਚਿਸ਼ਤੀ ਜਿਹੜੇ ਹੈ ਉਹਨਾਂ ਦੀ ਦਰਗਾਹ ਜਿਹੜੀ ਬੜੀ ਫੇਮਸ ਹੈ ਇਲਤੁਤਮਿਸ਼ ਨੇ ਬਣਾਈ। ਇਹਨੇ ਸਿਲਵਰ ਟਕਾ ਇਹਨਾਂ ਵਿੱਚ ਅਰੇਬਿਕ ਕੋਇਨ ਹੈ ਜਿਹੇ ਵੀ ਇੰਟਰੋਡਿਊਸ ਕੀਤਾ ਇੰਡੀਆ ਦੇ ਵਿੱਚ ਜੋ ਇੰਡੀਅਨ ਮਾਡਰਨ ਰੁਪੀ ਬਣੇਗਾ। ਇਹਦੇ ਟਾਈਮ ਤੇ ਇੱਕ ਬੜਾ ਇੰਟਰਸਟਿੰਗ ਫੀਚਰ ਹੋਇਆ ਕਿ ਇਹਨਾਂ ਨੋਬਲਸ ਆਉਂਦੇ ਸੀਗੇ ਹੈਨਾ ਟਰਕਿਸ਼ ਨੋਬਲਸ ਆਉਂਦੇ ਸੀ ਚਲੀਸਾ ਕਹਿੰਦੇ ਸੀ ਉਹਨਾਂ ਨੂੰ ਚਾਲੀ ਹੁੰਦੇ ਚਹਿਲਗਾਨੀ ਕਹਿੰਦੇ ਸੀਗੇ ਇਹਨੇ ਚਹਿਲਗਾਨੀ ਜਿਹੜੇ ਹੈ ਕੋਰਟਸ ਦੇ ਵਿੱਚ ਆ ਕੇ ਲੀਡ ਕਰਦੇ ਸੀਗੇ। ਸੋ ਇਹ ਕਿੰਗ ਨੂੰ ਦੱਸਦੇ ਸੀ ਕੀ ਕਰਨਾ ਕੀ ਨਹੀਂ ਕਰਨਾ। ਸੋ 40 ਪਾਵਰਫੁਲ ਮਿਲਟਰੀ ਲੀਡਰਸ ਜਿਹੜੇ ਹੈ ਜਿਹਨਾਂ ਨੂੰ ਚਹਿਲਗਾਨੀ ਕਿਹਾ ਜਾਂਦਾ ਸੀਗਾ ਉਹ ਆ ਕੇ ਆਲਮੋਸਟ ਪੂਰਾ ਸਿਸਟਮ ਚਲਾਉਂਦੇ ਸੀ। ਇਹਦੀ ਇਹਨੇ ਇਕਤਾ ਸਿਸਟਮ ਵੀ ਇੰਟਰੋਡਿਊਸ ਕੀਤਾ ਐਡਮਿਨਿਸਟ੍ਰੇਸ਼ਨ ਦੇ ਵਿੱਚ। ਕਹਿਣ ਦਾ ਮਤਲਬ ਹੈ ਕਿ ਇਹਨੇ ਪ੍ਰੋਵਿੰਸਿਸ ਨੂੰ ਇਕਤਾ ਚ ਡਿਫਾਈਨ ਕੀਤਾ ਐਂਡ ਉਹ ਇਕਤਾ ਦੇ ਵਿੱਚ ਇਹਨੇ ਲੈਂਡ ਜਿਹੜੀ ਹੈ ਬਿਊਰੋਕਰੇਟਸ ਨੂੰ ਦੇਣੀ ਸ਼ੁਰੂ ਕੀਤੀ ਨਾਟ ਦ ਸੈਲਰੀ ਸੈਲਰੀ ਦੀ ਜਗ੍ਹਾ ਤੇ ਲੈਂਡ ਦੇਣੀਆਂ ਸ਼ੁਰੂ ਕੀਤੀਆਂ ਲੈਂਡ ਗ੍ਰਾਂਟਸ ਕਹਿੰਦੇ ਹਨ। ਇਹਦੀ ਡੈਥ ਤੋਂ ਬਾਅਦ ਹੈ ਨਾ ਰਜ਼ੀਆ ਸੁਲਤਾਨ ਜਿਹੜੀ ਨੈਕਸਟ ਰੂਲਰ ਬਣੀ। ਰਜ਼ੀਆ ਸੁਲਤਾਨ ਓਬਵੀਅਸ ਜੀ ਗੱਲ ਹੈ ਜਦੋਂ ਨੈਕਸਟ ਨੇ ਨੋਮੀਨੇਟ ਕੀਤਾ ਸੀਗਾ ਤਾਂ ਇਹਦੇ ਜਿਹੜੇ ਬੇਟੇ ਸੀਗੇ ਉਹ ਜਦੋਂ ਨੋਮੀਨੇਟ ਨਹੀਂ ਹੋਏ ਤਾਂ ਉਹਨਾਂ ਨੇ ਕਾਫੀ ਇਹੋ ਜਿਹੇ ਕਾਜ਼ੀ ਦਿੱਲੀ ਵਜ਼ੀਰ ਹੋ ਗਿਆ ਇਹਨਾਂ ਲੋਕਾਂ ਨਾਲ ਮਿਲ ਕੇ ਰਜ਼ੀਆ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਐਂਡ ਕਿਸੇ ਹੱਦ ਤੱਕ ਸਕਸੈਸਫੁਲ ਵੀ ਹੋਏ ਜਿਵੇਂ ਮੁਲਤਾਨ ਦੇ ਗਵਰਨਰ ਨੇ ਰਿਵੋਲਟ ਕਰਤਾ ਐਂਡ ਉਹ ਸਾਰੀ ਚੀਜ਼ਾਂ ਚੱਲਦੀ ਰਹੀਆਂ। ਫਾਈਨਲੀ ਰਜ਼ੀਆ ਨੇ ਵੀ ਕੁਝ ਆਪਦੇ ਗਵਰਨਰਸ ਨਾਲ ਮਿਲ ਕੇ ਇੱਕ ਵਾਰ ਆਫ ਸਕਸੈਸ਼ਨ ਦੇ ਵਿੱਚ ਉਹਨੇ ਜਿੱਤ ਹਾਸਲ ਕੀਤੀ ਐਂਡ ਇਵੈਂਚੁਅਲੀ 1936 'ਚ ਸ਼ੀ ਬਿਕੇਮ ਦ ਫਸਟ ਵਿਮਨ ਫੀਮੇਲ ਮੁਸਲਿਮ ਰੂਲਰ ਟੂ ਰੂਲ ਦ ਵਰਲਡ ਟੂ ਰੂਲ ਦ ਇੰਡੀਆ। ਲੇਕਿਨ ਅਗੇਨ ਜਿਹੜੇ ਇਹਦੇ ਓਪੋਨੈਂਟ ਸੀਗੇ ਉਹਨਾਂ ਨੂੰ ਇਹ ਗੱਲ ਪਸੰਦ ਨਹੀਂ ਆਈ ਇਸ ਕਰਕੇ ਇਹਨੂੰ ਬਠਿੰਡਾ ਦੇ ਵਿੱਚ ਕੈਦ ਕਰ ਲਿਆ ਗਿਆ ਜਿੱਥੇ ਮਲਿਕ ਅਲਤੂਨਿਆ ਨਾਲ ਇਹਦੀ ਸ਼ਾਦੀ ਹੁੰਦੀ ਹੈ ਐਂਡ ਉਸ ਤੋਂ ਬਾਅਦ ਇਹਨੂੰ ਇਹਨਾਂ ਫਿਰ ਇਹ ਆ ਕੇ ਦਿੱਲੀ 'ਚ ਲੜਦੀ ਹੈ ਐਂਡ ਦਿੱਲੀ ਜਾ ਕੇ ਅਲਟੀਮੇਟਲੀ ਇਹਨੂੰ ਹਰਾ ਦਿੱਤਾ ਜਾਂਦਾ ਹੈ। ਬਸ ਮੁੱਕਦੀ ਗੱਲ ਇਹੀ ਹੈ ਕਿ ਰਜ਼ੀਆ ਸੁਲਤਾਨ ਪਹਿਲਾਂ ਹੈ ਨਾ ਮਤਲਬ ਇਹਨੂੰ ਚੂਜ਼ ਕਰ ਲਿੱਤਾ ਗਿਆ ਫਿਰ ਲੜਦੀ ਰਹੀ ਫੋਰ ਇਅਰਸ ਇਹਨੇ ਕੁਝ ਐਕਟੀਵਿਟੀ ਨਹੀਂ ਕੀਤੀ ਜਸਟ ਸ਼ੀ ਵਾਸ ਟ੍ਰਾਇੰਗ ਟੂ ਮੇਨਟੇਨ ਹਰ ਪੋਲੀਟੀਕਲ ਫਿਊਚਰ ਬਟ ਸ਼ੀ ਕੁਡ ਨਾਟ ਐਂਡ ਸ਼ੀ ਵਾਸ ਡਿਫੀਟਡ ਐਂਡ ਕਿਲਡ। ਇਹਦੇ ਬਾਅਦ ਇਹਦੇ ਬਾਅਦ ਜਦੋਂ ਇਹਦੇ ਜਾਣ ਤੋਂ ਬਾਅਦ ਹੋਇਆ ਕਿ ਨੋਬਲਸ ਕਿੰਗਸ ਦੇ ਵਿੱਚ ਲੜਾਈਆਂ ਸ਼ੁਰੂ ਹੋ ਗਈਆਂ ਕਿ ਰਾਜਾ ਸੁਪੀਰੀਅਰ ਹੈ ਕਿ ਨੋਬਲ ਸੁਪੀਰੀਅਰ ਹੈ। ਗਰੁੱਪ ਆਫ 40 ਬਹੁਤ ਸਟਰੋਂਗ ਬਣ ਗਿਆ। ਹੁਣ ਗਰੁੱਪ ਆਫ 40 ਸਟਰੋਂਗ ਬਣ ਗਿਆ ਤਾਂ ਓਬਵੀਅਸ ਜੀ ਗੱਲ ਹੈ ਕਿ ਉਹਨਾਂ 40 ਦੇ ਵਿੱਚੋਂ ਕੋਈ ਬੰਦਾ ਰੇਜ਼ ਹੋਊਗਾ ਜਿਹੜਾ ਕਿ ਇਹਨਾਂ ਕਹੂਗਾ ਕਿ ਮੈਂ ਗਰੁੱਪ ਆਫ 40 ਨੂੰ ਖਤਮ ਕਰੂੰਗਾ। ਇਹਨਾਂ ਦਾ ਨਾਮ ਸੀ ਬਲਬਨ। ਸੋ ਬਲਬਨ ਜਿਹੜਾ ਥਰਡ ਇੰਪੋਰਟੈਂਟ ਰੂਲਰ ਜਿਹੜਾ ਆ ਜਾਂਦਾ ਹੈ ਹੀ ਇਜ਼ ਕਾਲਡ ਦ ਪਾਵਰਫੁਲ ਰੂਲਰ ਆਫ ਦ ਸਲੇਵ ਡਾਇਨੈਸਟੀ। ਇਹ ਬੇਸਿਕਲੀ ਕੀ ਹੁੰਦਾ ਜਦੋਂ ਰਜ਼ੀਆ ਮਰਦੀ ਹੈ ਰਜ਼ੀਆ ਦੇ ਮਰਨ ਤੋਂ ਬਾਅਦ ਜਿਹੜਾ ਨੈਕਸਟ ਰੂਲਰ ਹੁੰਦਾ ਹੈ ਮੁਹੰਮਦ ਨਸਰੂਦੀਨ ਉਹਦਾ ਰੀਜੈਂਟ ਹੁੰਦਾ ਹੈ ਯਾਨੀ ਕਿ ਉਹਦਾ ਵਜ਼ੀਰ ਹੁੰਦਾ ਹੈ ਐਂਡ ਆਪਣੀ ਡਾਟਰ ਨੂੰ ਵੀ ਮੈਰੀ ਕਰ ਦਿੰਦਾ ਸੁਲਤਾਨ ਨਾਲ। ਇਸ ਵਨ ਆਫ ਦ ਮੋਸਟ ਇੰਪੋਰਟੈਂਟ 40 ਗਰੁੱਪ ਆਫ 40 ਦੇ ਵਿੱਚ ਮੈਂਬਰ ਹੈਗਾ ਬੜਾ ਤਕੜਾ ਐਂਡ ਮੋਨਾਰਕੀ ਇਹਨੂੰ ਲੱਗਦਾ ਕਿ ਮੋਨਾਰਕੀ ਨੂੰ ਰੀਅਲ ਥ੍ਰੈਟ ਹੀ 40 ਦਾ ਹੈ ਇਸ ਕਰਕੇ ਜਦੋਂ ਇਹ ਰਾਜਾ ਬਣਨ ਦੀ ਕੋਸ਼ਿਸ਼ ਕਰਦਾ ਤਾਂ ਇਹ 40 ਨੂੰ ਖਤਮ ਕਰਦਾ ਹੈ ਜਿਵੇਂ ਸ਼ੇਰ ਖਾਨ ਨੂੰ ਇਹ ਪੋਇਜ਼ਨ ਕਰ ਦਿੰਦਾ ਜੋ ਬਠਿੰਡੇ ਦਾ ਗਵਰਨਰ ਹੁੰਦਾ ਹੈ ਐਂ ਕਰਕੇ ਇੱਕ ਇੱਕ ਕਰਕੇ ਨੋਬਲਸ ਨੂੰ ਐਲੀਮੀਨੇਟ ਕਰਦਾ ਹੈ। ਇਹ ਇੱਕ ਸੈਪਰੇਟ ਮਿਲਟਰੀ ਡਿਪਾਰਟਮੈਂਟ ਵੀ ਬਣਾਉਂਦਾ ਜਿਹਨੂੰ ਕਹਿੰਦੇ ਦੀਵਾਨੇ ਅਰਸ ਐਕਸਟ੍ਰੀਮਲੀ ਇੰਪੋਰਟੈਂਟ। ਕਈ ਵਾਰੀ ਕੁਐਸਚਨ ਪੁੱਛ ਲੈਂਦੇ ਆ ਕਿ ਕੌਣ ਕਿਸ ਬੰਦੇ ਨੇ ਸੈਪਰੇਟ ਮਿਲਟਰੀ ਡਿਪਾਰਟਮੈਂਟ ਬਣਾਇਆ ਸੀਗਾ। ਇਹ ਬੰਦਾ ਰੈਗੂਲੇਟ ਹੈਨਾ ਸਿੱਜਦਾ ਵੀ ਇਹ ਰੱਖਦਾ ਹੈ ਹੈਨਾ ਐਂਡ ਓਬਵੀਅਸ ਜੀ ਗੱਲ ਹੈਨਾ ਇਹ ਸਾਰੇ ਚੀਜ਼ਾਂ ਇਹ ਕਰਦਾ ਪਾਈਬੋਕ ਮਤਲਬ ਕਹਿਣ ਦਾ ਮਤਲਬ ਹੈ ਕਿ ਤੁਸੀਂ ਹੈਨਾ ਉਹਦੇ ਹੱਥ ਨੂੰ ਫੜੋਗੇ ਕਿੰਗ ਦੇ ਹੱਥ ਨੂੰ ਫੜੋਗੇ ਤੁਸੀਂ ਝੁਕੋਗੇ ਐਂਡ ਉਹ ਸਾਰੀ ਚੀਜ਼ਾਂ ਜਿਹੜੀਆਂ ਹੈ ਇੱਦਾਂ ਦੇ ਜਿਹੜੇ ਟਰਕਿਸ਼ ਕਸਟਮਸ ਹੁੰਦੇ ਹੈ ਉਹ ਇਹ ਲੈ ਕੇ ਆਉਂਦਾ ਹੈ। ਇਹ ਪਰਸ਼ੀਅਨ ਬਹੁਤ ਫੇਮਸ ਇੱਕ ਪਰਸ਼ੀਅਨ ਉਹ ਹੈ ਨਿਊ ਈਅਰ ਹੈ ਉਹਨੂੰ ਇਹ ਸੈਲੀਬ੍ਰੇਟ ਵੀ ਕਰਨਾ ਸ਼ੁਰੂ ਕਰਦੇ ਨੌ ਰੋਜ਼ ਉਹਨੂੰ ਕਹਿੰਦੇ ਹੈ ਐਕਸਟ੍ਰੀਮਲੀ ਇੰਪੋਰਟੈਂਟ ਐਂਡ ਹੀ ਇਜ਼ ਆਲਸੋ ਵੈਰੀ ਵੈਰੀ ਨੋਨ ਫਾਰ ਸੇਵਿੰਗ ਇੰਡੀਆ ਫਰੋਮ ਮੰਗੋਲ ਇਨਵੇਜ਼ਨਸ। ਠੀਕ ਹੈ ਜਦੋਂ ਬਲਬਨ ਦੀ ਡੈਥ ਹੁੰਦੀ ਹੈ ਤਾਂ ਇਹਦਾ ਗ੍ਰੈਂਡਸਨ ਕਾਇਕਾਬਾਦ ਨੂੰ ਸੁਲਤਾਨ ਆਫ ਦਿੱਲੀ ਬਣਾਇਆ ਜਾਂਦਾ ਹੈ ਲੇਕਿਨ ਕਾਇਕਾਬਾਦ ਇੰਨਾ ਏਬਲ ਨਹੀਂ ਹੁੰਦਾ ਇਸ ਕਰਕੇ ਜਲਾਲੂਦੀਨ ਖਿਲਜੀ ਉਹਨੂੰ ਹਰਾ ਕੇ ਖਿਲਜੀ ਡਾਇਨੈਸਟੀ ਜਿਹੜੀ ਹੈ ਕ੍ਰੀਏਟ ਕਰਦਾ ਐਬਸੋਲੂਟਲੀ ਕਲੀਅਰ ਹੈ ਨਾ। ਸੋ ਖਿਲਜੀ ਡਾਇਨੈਸਟੀ ਦੀ ਅਗਰ ਆਪਾਂ ਗੱਲ ਕਰਦੇ ਹਾਂ ਤਾਂ ਖਿਲਜੀ ਡਾਇਨੈਸਟੀ ਦੇ ਵਿੱਚ ਆਪਣੇ ਕੋਲ ਫਾਊਂਡਡ ਬਾਈ ਜਲਾਲੂਦੀਨ ਖਿਲਜੀ ਐਂਡ ਪੀਰੀਅਡ ਰੇਂਜ ਹੈਗਾ ਆਪਣਾ 1290 ਤੋਂ 1320 ਯਾਨੀ ਕਿ ਥਰਡ ਡਾਇਨੈਸਟੀ ਜਿਹੜੀ ਆ ਰਹੀ ਹੈ ਵਿੱਚ ਇਸ ਦਾ ਖਿਲਜੀ ਡਾਇਨੈਸਟੀ ਐਂਡ ਇਹਦਾ ਸਭ ਤੋਂ ਪ੍ਰੋਮੀਨੈਂਟ ਰੂਲਰ ਹੈ ਅਲਾਉਦੀਨ ਖਿਲਜੀ। ਤੋ ਇਹ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਨੇ ਪੂਰਾ ਐਮਪਾਇਰ ਕ੍ਰੀਏਟ ਕੀਤਾ ਹੈ। ਫਾਊਂਡਰ ਜਲਾਲੂਦੀਨ ਖਿਲਜੀ ਸੀਗਾ ਗੁੱਡ ਗਾਏ ਬਟ ਨਾਟ ਪ੍ਰੈਕਟੀਕਲ ਇਹਦੇ ਹੀ ਸਨ ਇਨ ਲਾਅ ਅਲਾਉਦੀਨ ਖਿਲਜੀ ਨੇ ਉਹਨੂੰ ਮਾਰ ਕੇ ਦਿੱਲੀ ਦਾ ਥਰੋਨ ਕਲੇਮ ਕੀਤਾ। ਅਲਾਉਦੀਨ ਖਿਲਜੀ ਨੂੰ ਸੈਕਿੰਡ ਅਲੈਗਜ਼ੈਂਡਰ ਵੀ ਕਿਹਾ ਜਾਂਦਾ ਹੈ ਕਿਉਂਕਿ ਇਹਨੇ ਬਹੁਤ ਐਕਸਪੈਂਸ਼ਨਸ ਕੀਤੀਆਂ ਐਂਡ ਡੈਫੀਨੇਟਲੀ ਇਹਨੇ ਇੰਡੀਆ ਨੂੰ ਸੇਫਗਾਰਡ ਵੀ ਕੀਤਾ ਫਰੋਮ ਮੰਗੋਲ ਇਨਵੇਜ਼ਨਸ। ਇਹਦੇ ਆਈਡੀਆ ਦਾ ਸਟੇਟ ਬਿਲਕੁਲ ਸੇਮ ਸੀ ਬਲਬਨ ਵਾਂਗੂ ਯਾਨੀ ਕਿ ਇਹ ਕਹਿੰਦਾ ਸੀਗਾ ਕਿ ਸੁਲਤਾਨ ਨੂੰ ਕੋਈ ਚੈਲੰਜ ਨਹੀਂ ਕਰ ਸਕਦਾ ਕਿਉਂਕਿ ਉਹ ਰੱਬ ਦਾ ਰੂਪ ਹੈਗਾ ਐਂਡ ਡਿਕਲੇਅਰਡ ਹਿਮ ਐਜ਼ ਆਪਣੇ ਆਪ ਨੂੰ ਇਹਨੇ ਕਿਹਾ ਮੈਂ ਸਿਕੰਦਰ ਹੈ। ਇਹਨੇ ਰੈਗੂਲੇਸ਼ਨ ਫਰੇਮ ਕਰਨਾ ਸ਼ੁਰੂ ਕਰਤੇ ਕਿ ਨੋਬਲਸ ਦੀ ਪਾਵਰ ਜਮਾ ਖਤਮ ਕਰ ਦਿੱਤੀ ਜਾਵੇ। ਬਲਬਨ ਜਿਹੜਾ ਕੰਮ ਨਹੀਂ ਫਿਨਿਸ਼ ਕਰ ਪਾਇਆ ਉਹ ਇਸ ਬੰਦੇ ਨੇ ਫਿਨਿਸ਼ ਕੀਤਾ। ਇਹਨੇ ਕੀ ਕੀਤਾ ਇਹਨੇ ਕਿਹਾ ਕਿ ਬਈ ਨੋਬਲਸ ਜ਼ਿਆਦਾ ਅਮੀਰ ਨਹੀਂ ਹੋਣੇ ਚਾਹੀਦੇ ਇਹਨਾਂ 'ਚ ਇੰਟਰਮੈਰਿਜ ਨਹੀਂ ਹੋਣੀ ਚਾਹੀਦੀ ਇੱਕ ਸਪਾਈ ਸਿਸਟਮ ਕ੍ਰੀਏਟ ਕਰਤਾ ਹੈ ਦਾਰੂ ਜਮਾ ਬੰਦ ਕਰਾ ਦਿੱਤੀ ਤਾਂ ਕਿ ਰਿਬੈਲਸ ਜਿਹੜੇ ਆ ਖਤਮ ਹੋ ਜਾਣ। ਇਹਨੇ 4 ਆਰਡੀਨੈਂਸ ਪਾਸ ਕੀਤੇ ਇਹਨੇ ਕਿਹਾ ਸਾਰੀ ਨੋਬਲਸ ਦੀ ਪ੍ਰੋਪਰਟੀ ਕਨਫਿਸਕੇਟ ਕਰ ਲਓ ਇੱਕ ਇੰਟੈਲੀਜੈਂਟ ਸਿਸਟਮ ਰੱਖੋ ਤਾਂ ਕਿ ਦੇਖ ਸਕਣ ਕਿ ਕਿਹੜੇ
ਪਿੱਛੇ ਹੈ ਨਾ ਹੁਲੀਆ ਇਹ ਦੋ ਚੀਜ਼ਾਂ ਨੂੰ ਇੰਟਰੋਡਿਊਸ ਕੀਤਾ ਦਾਗ ਹਾਰਸਸ ਨੂੰ ਬ੍ਰਾਂਡ ਕਰਨ ਦਾ ਸਿਸਟਮ ਸੀਗਾ ਐਂਡ ਹੁਲੀਆ ਸੋਲਜਰਸ ਨੂੰ ਬ੍ਰਾਂਡ ਕਰਨ ਦਾ ਸਿਸਟਮ ਸੀਗਾ ਵੈਰੀ ਵੈਰੀ ਇੰਪੋਰਟੈਂਟ ਜਦੋਂ ਕੈਸ਼ ਪੇਮੈਂਟ ਕਰੂਗਾ ਤਾਂ ਡੈਫੀਨੇਟਲੀ ਇਹਨੂੰ ਹੈ ਨਾ ਇਹਨੂੰ ਇੱਕ ਅਸ਼ੋਰਡ ਇਨਕਮ ਵੀ ਚਾਹੀਦੀ ਹੈ ਸਟੇਟ ਨੂੰ ਤਾਂ ਇਹ ਬੜੇ ਮਾਰਕੀਟ ਰਿਫਾਰਮਸ ਲੈ ਕੇ ਆਏਗਾ ਇਹਦੇ ਮਿਲਟਰੀ ਕੈਂਪੇਨਸ ਇਨਕਲੂਡ ਪਹਿਲਾਂ ਆਪਣੇ ਆਪ ਨੂੰ ਸੇਫਗਾਰਡ ਕੀਤਾ ਫਰੋਮ ਐਕਸਟਰਨਲ ਯੂ ਨੋ ਇਸ਼ੂਸ ਜਿਵੇਂ ਮੰਗੋਲਸ ਤੋਂ ਜਦੋਂ ਇੱਕ ਵਾਰੀ ਮੰਗੋਲਸ ਤੋਂ ਇਹਨੇ ਸੇਫਗਾਰਡ ਕਰ ਲਿਆ ਦੈਨ ਇਹਨੇ ਕਿਹਾ ਕਿ ਮੈਂ ਹੁਣ ਗੁਜਰਾਤ ਮੇਵਾੜ ਇਹ ਸਾਰੇ ਏਰੀਆਜ਼ ਨੂੰ ਕੈਪਚਰ ਕਰੂੰਗਾ ਤਾਂ ਪਹਿਲਾਂ ਇਹਦਾ ਟਾਰਗੇਟ ਸੀ ਰਾਜਸਥਾਨ ਐਂਡ ਫਿਰ ਡੈਕਨ ਦਕਸ਼ਿਨ ਦੇ ਵਿੱਚ ਇਹਦਾ ਜਿਹੜਾ ਬਹੁਤ ਫੇਮਸ ਇਹਦਾ ਜਿਹੜਾ ਉਹ ਸੀਗਾ ਮਲਿਕ ਕਫੂਰ ਉਹਨੇ ਰੂਲ ਕੀਤਾ ਵੈਰੀ ਵੈਰੀ ਇੰਪੋਰਟੈਂਟ ਹੈ ਨਾ ਲੇਕਿਨ ਦਕਸ਼ਿਨ ਨੂੰ ਕਦੇ ਇਹਨੇ ਟੈਰੀਟਰੀ ਨਹੀਂ ਬਣਾਈ ਐਂਡ ਸਿਰਫ ਦਕਸ਼ਿਨ ਨੂੰ ਜਾ ਕੇ ਰੂਲ ਕਰਦਾ ਸੀ ਐਂਡ ਉੱਥੋਂ ਟ੍ਰਿਬਿਊਟਸ ਨੂੰ ਮਿਲਦੇ ਸੀਗੇ ਅਲਾਉਦੀਨ ਖਿਲਜੀ ਦੇ ਰਿਫਾਰਮਸ ਬੜੇ ਇੰਟਰਸਟਿੰਗ ਹੈਗੇ ਪਹਿਲਾ ਰਿਫਾਰਮ ਤਾਂ ਹੀ ਹੈ ਕਿ ਇਹਨੇ ਬਹੁਤ ਵੱਡੀ ਲਾਸਟ ਸਟੈਂਡਿੰਗ ਆਰਮੀ ਰੱਖੀ ਐਂਡ ਕੈਸ਼ ਉਹਨਾਂ ਨੂੰ ਪੇਮੈਂਟ ਕੀਤੀ ਦਰਗ ਦਾਗ ਐਂਡ ਹੁਲੀਆ ਇਹਨੇ ਇੰਟਰੋਡਿਊਸ ਕੀਤਾ ਐਂਡ ਇਹਨੇ ਚਾਰ ਮਾਰਕੀਟਸ ਜਿਹੜੀਆਂ ਦਿੱਲੀ ਦੇ ਵਿੱਚ ਬਣਾਈਆਂ ਵੈਰੀ ਵੈਰੀ ਇੰਪੋਰਟੈਂਟ ਪਹਿਲੀ ਮਾਰਕੀਟ ਸੀਗੀ ਫਾਰ ਕਲੋਥ ਸ਼ੂਗਰ ਡਰਾਈ ਫਰੂਟਸ ਆਇਲ ਐਂਡ ਬਟਰ ਦੂਸਰੀ ਮਾਰਕੀਟ ਸੀ ਹਾਰਸਸ ਸਲੇਵਸ ਐਂਡ ਕੈਟਲ ਲਈ ਤੀਸਰੀ ਮਾਰਕੀਟ ਸੀਗੀ ਗ੍ਰੇਨਸ ਲਈ ਐਂਡ ਚੌਥੀ ਮਾਰਕੀਟ ਸੀ ਮਿਸਲੇਨੀਅਸ ਕਮੋਡਿਟੀਜ਼ ਇਹਨਾਂ ਮਾਰਕੀਟਸ ਨੂੰ ਬਹੁਤ ਬੁਰੇ ਤਰੀਕੇ ਨਾਲ ਰੈਗੂਲੇਟ ਕਰਦਾ ਸੀਗਾ ਤੁਸੀਂ ਆ ਲਗਾ ਲਓ ਕਿ ਫੂਡ ਇੰਸਪੈਕਟਰਸ ਲਗਾ ਰੱਖੇ ਸੀਗੇ ਐਨ ਉਹ ਰੈਗੂਲੇਟ ਕਰਦੇ ਸੀਗੇ ਹੈ ਨਾ ਐਨ ਉਹ ਜਿਹੜਾ ਆਫਿਸਰ ਸੀਗਾ ਜਿਹੜਾ ਸਭ ਤੋਂ ਟਾਪ ਦਾ ਆਫਿਸਰ ਸੀ ਉਹਨੂੰ ਕਹਿੰਦੇ ਸੀ ਸ਼ਾਨਾ ਏ ਮੰਡੀ ਐਂਡ ਸੀਗਰੇਜ ਏਜੰਟ ਜਿਹੜੇ ਡਾਇਰੈਕਟਲੀ ਇਹਨੂੰ ਰਿਪੋਰਟ ਕਰਦੇ ਸੀ ਉਹਨੂੰ ਕਹਿੰਦੇ ਸੀ ਮੁਨੀਆਸ ਵੈਰੀ ਵੈਰੀ ਇੰਪੋਰਟੈਂਟ ਐਂਡ ਪ੍ਰਾਈਸ ਨੂੰ ਫਿਕਸ ਕਰਦਾ ਸੀ ਜਸਟ ਲਾਈਕ MSP ਹੈ ਨਾ ਉਸੇ ਤਰੀਕੇ ਨਾਲ ਪ੍ਰਾਈਸ ਨੂੰ ਫਿਕਸ ਕਰਦਾ ਸੀਗਾ ਐਂਡ ਕੋਈ ਵੀ ਅਗਰ ਚੀਟ ਕਰਦਾ ਸੀਗਾ ਤਾਂ ਉਹਨੂੰ ਬਹੁਤ ਹਾਰਸ਼ ਪਨਿਸ਼ਮੈਂਟ ਦਿੱਤਾ ਜਾਂਦਾ ਸੀ ਇਹ ਸਭ ਤੋਂ ਪਹਿਲਾ ਬੰਦਾ ਸੀਗਾ ਜਿਹਨੇ ਲੈਂਡ ਦੀ ਮੈਜਰਮੈਂਟ ਕਰਾਉਣੀ ਸ਼ੁਰੂ ਕੀਤੀ ਐਕਸਟ੍ਰੀਮਲੀ ਇੰਪੋਰਟੈਂਟ ਇਹਨੇ ਕਲੋਥ ਮਾਰਕੀਟ ਨਵੀਂ ਫਾਊਂਡ ਕੀਤੀ ਵਿੱਚ ਇਸ ਕਾਲ ਸਰਾਈ ਅਦਲ ਐਕਸਟ੍ਰੀਮਲੀ ਇੰਪੋਰਟੈਂਟ ਐਂਡ ਇਹ ਫਾਰਮਰਸ ਨੂੰ ਡਾਇਰੈਕਟ ਰਿਲੇਸ਼ਨ ਵਿੱਚ ਲਿਆਇਆ ਸਟੇਟ ਦੇ ਮੈਂ ਤੁਹਾਨੂੰ ਦੱਸਿਆ ਸੀਗਾ ਐਂਡ ਮਿਡਲਮੈਨ ਜਿੰਨੇ ਵੀ ਮਿਡਲਮੈਨ ਸੀ ਸਾਰਿਆਂ ਦੀ ਜਿਹੜੀ ਉਹ ਹੈ ਉਹ ਖਤਮ ਕਰਨ ਦੀ ਕੋਸ਼ਿਸ਼ ਕੀਤੀ ਮਿਡਲਮੈਨ ਉਦੋਂ ਹੁੰਦੇ ਸੀ ਜਿਵੇਂ ਖੋ ਚੌਧਰੀ ਮੁਕੱਦਮ ਪਟਵਾਰੀ ਇਹ ਸਾਰੇ ਮਿਡਲਮੈਨ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਐਕਸਟ੍ਰੀਮਲੀ ਇੰਪੋਰਟੈਂਟ ਇਹਨੇ ਨਵੇਂ ਨਵੇਂ ਟੈਕਸਿਸ ਇੰਟਰੋਡਿਊਸ ਕੀਤੇ ਜਿਵੇਂ ਹਾਊਸ ਟੈਕਸ ਜਿਹਨੂੰ ਇਹ ਘਰੀ ਕਹਿੰਦੇ ਸੀ ਐਂਡ ਪੈਸਟਰ ਟੈਕਸ ਜਿਹਨੂੰ ਇਹ ਚਰਾਈ ਕਹਿੰਦੇ ਸੀ ਤਾਂ ਘਰੀ ਐਂਡ ਚਰਾਈ ਯਾਦ ਰੱਖਣਾ ਆਰਟ ਐਂਡ ਕਲਚਰ ਦੇ ਵਿੱਚ ਇਹਨਾਂ ਦੇ ਟਾਈਮ ਤੇ ਆਮਿਰ ਖੁਸਰੋ ਸਾਹਿਬ ਬਹੁਤ ਹੀ ਜ਼ਿਆਦਾ ਫੇਮਸ ਐਂਡ ਆਮਿਰ ਹਸਨ ਇਹ ਵੀ ਬਹੁਤ ਫੇਮਸ ਜਿਹੜੇ ਹੈ ਐਗਜ਼ਿਸਟ ਕਰਦੇ ਸੀ ਇਹਨੇ ਬੜਾ ਇੰਟਰਸਟਿੰਗ ਗੇਟਵੇ ਬਣਾਇਆ ਕੁਤਬ ਮੀਨਾਰ ਦਾ ਜਿਹਨੂੰ ਕਹਿੰਦੇ ਅਲਾਈ ਦਰਵਾਜ਼ਾ ਐਂਡ ਹਾਫ ਕੁਤਬ ਮੀਨਾਰ ਵੀ ਇਹਨਾਂ ਨੇ ਕ੍ਰੀਏਟ ਕੀਤਾ ਇਹਨਾਂ ਨੇ ਇੱਕ ਨਵੀਂ ਯੂਨੀਵਰਸਿਟੀ ਕ੍ਰੀਏਟ ਕੀਤੀ ਕੈਪੀਟਲ ਸਿਟੀ ਦੇ ਵਿੱਚ ਦਿੱਲੀ ਦੇ ਵਿੱਚ ਦਿਸ ਇਜ਼ ਆਲ ਅਬਾਊਟ ਦ ਖਿਲਜੀ ਕਲੀਅਰ ਹੈ ਜੀ ਖਿਲਜੀ ਐਵਰੀਵਨ ਓਕੇ ਚਲੋ ਅੱਗੇ ਚੱਲਦੇ ਹਾਂ ਫਿਰ ਆ ਜਾਂਦੇ ਤੁਗਲਕ ਤੁਗਲਕ ਦਾ ਜਿਹੜਾ ਟਾਈਮ ਪੀਰੀਅਡ ਹੈ ਕਾਫੀ ਵੱਡਾ ਟਾਈਮ ਪੀਰੀਅਡ ਹੈ 1320 ਤੋਂ ਲੈ ਕੇ 1414 ਤੱਕ ਐਕਸਟ੍ਰੀਮਲੀ ਇੰਪੋਰਟੈਂਟ ਤੁਗਲਕ ਦੇ ਵਿੱਚ ਆਪਣੇ ਕੋਲ ਤਿੰਨ ਰੂਲਰ ਆਉਂਦੇ ਹੈ GST MBT ਐਂਡ FST ਗਿਆਸੁਦੀਨ ਤੁਗਲਕ ਮੁਹੰਮਦ ਬਿਨ ਤੁਗਲਕ ਐਂਡ ਫਿਰੋਜ਼ ਸ਼ਾਹ ਤੁਗਲਕ ਗਿਆਸੁਦੀਨ ਤੁਗਲਕ ਵਾਸ ਦਾ ਫਸਟ ਰੂਲਰ ਮੁਹੰਮਦ ਬਿਨ ਤੁਗਲਕ ਵਾਸ ਦਾ ਮੋਸਟ ਫੇਮਸ ਐਂਡ ਇਨਫੇਮਸ ਰੂਲਰ ਐਟ ਦ ਸੇਮ ਟਾਈਮ ਐਂਡ GST ਵਿਚ ਇਜ਼ ਹੈ ਨਾ ਵਿਚ ਇਜ਼ FST ਵਿਚ ਇਜ਼ ਦਾ ਫਿਰੋਜ਼ ਸ਼ਾਹ ਤੁਗਲਕ ਹੀ ਵਾਸ ਨਾਟ ਦੈਟ ਫੇਮਸ ਲੇਕਿਨ ਡੈਫੀਨੇਟਲੀ ਹੀ ਵਾਸ ਵੈਰੀ ਵਾਇਲੈਂਟ ਹੈ ਨਾ ਤਾਂ ਇੱਦਾਂ ਆਪਾਂ ਯਾਦ ਰੱਖਦੇ ਹਾਂ ਵੈਰੀ ਵੈਰੀ ਇੰਪੋਰਟੈਂਟ ਇਹਨਾਂ ਦੇ ਤੁਗਲਕ ਦੇ ਡਾਇਨੈਸਟੀ ਦੀ ਖਤਮ ਹੋਣ ਦਾ ਮੇਜਰ ਰੀਜ਼ਨ ਸੀਗਾ ਇੱਕ ਤੈਮੂਰ ਖਾਨ ਦੀ ਇਨਵੇਜ਼ਨਸ ਵੈਰੀ ਵੈਰੀ ਇੰਪੋਰਟੈਂਟ ਉਹ 1398 ਚ ਹੋਈ ਸੀ ਜਿਹੜਾ ਮੇਨ ਮੈਸੇਕਰ ਸੀ ਹੁਣ ਮੁਹੰਮਦ ਬਿਨ ਤੁਗਲਕ ਜਿਹੜਾ ਹੈ ਉਹ ਬੜਾ ਫੇਮਸ ਹੈ ਉਹਦੇ ਬਾਰੇ ਥੋੜਾ ਪੜ੍ਹ ਲੈਂਦੇ ਹਾਂ ਮੁਹੰਮਦ ਬਿਨ ਤੁਗਲਕ ਡਿਫਰੈਂਟ ਲੈਂਗੁਏਜਸ ਜਾਣਦਾ ਸੀਗਾ ਜਿਵੇਂ ਇਹ ਸਾਰੀਆਂ ਯਾਨੀ ਕਿ ਬੜਾ ਲਰਨਡ ਬੰਦਾ ਸੀ ਧਾਰਮਿਕ ਮੈਟਰ ਸੀ ਕਾਫੀ ਰਿਲੀਜੀਅਸ ਸੀਗਾ ਐਂਡ ਇਹਦੇ ਟਾਈਮ ਤੇ ਬੜੇ ਇੰਟਰਸਟਿੰਗ ਇੰਟਰਸਟਿੰਗ ਜਿਹੜੇ ਹੈ ਉਹ ਰਾਈਟਰਸ ਹੋਏ ਹੈ ਜਿਵੇਂ ਬਰਾਨੀ ਬਹੁਤ ਫੇਮਸ ਰਾਈਟਰ ਸੀਗਾ ਇਸਾਮੀ ਬੜਾ ਫੇਮਸ ਰਾਈਟਰ ਸੀ ਐਂਡ ਲਾਸਟ ਐਂਡ ਬਟ ਨਾਟ ਦ ਲੀਸਟ ਇਬਨ ਬਤੂਤਾ ਜਿਹੜਾ ਮੋਰੋਕਨ ਟਰੈਵਲਰ ਸੀਗਾ ਜਿਸ ਦਾ ਗਾਣਾ ਵੀ ਬਣਿਆ ਬੜਾ ਫੇਮਸ ਇਬਨ ਬਤੂਤਾ ਹੈ ਨਾ ਹਿੰਦੀ ਦਾ ਇੱਕ ਬੜਾ ਫੇਮਸ ਗਾਣਾ ਹੈਗਾ ਸੋ ਦੈਟ ਵਾਸ ਆਲਸੋ ਦੇਅਰ ਇਹਦੇ ਬੜੇ ਤਗੜੇ ਤਗੜੇ ਰਿਫਾਰਮਸ ਕੀਤੇ ਜਿਵੇਂ ਇਹਨੇ ਕੈਪੀਟਲ ਸ਼ਿਫਟ ਕੀਤੀ ਹੈ ਨਾ ਇਹਨੇ ਦਿੱਲੀ ਤੋਂ ਕੈਪੀਟਲ ਦੌਲਤਾਬਾਦ ਸ਼ਿਫਟ ਕੀਤੀ ਲੇਕਿਨ ਵਿੱਚ ਇਹਦਾ ਮਨ ਬਦਲ ਗਿਆ ਇਹਨੇ ਵਾਪਸ ਕੈਪੀਟਲ ਦਿੱਲੀ ਬਣਾ ਲਈ ਇਹਦੇ ਮੇਜਰ ਰੀਜ਼ਨ ਇਹੀ ਸੀਗੇ ਕਿ ਹੀ ਵਾਸ ਟ੍ਰਾਇੰਗ ਟੂ ਸੇਫਗਾਰਡ ਅਸ ਫਰੋਮ ਮੰਗੋਲਸ ਲੇਕਿਨ ਔਨ ਦੀ ਅਦਰ ਹੈਂਡ ਐਂਡ ਆਬਵੀਅਸਲੀ ਗੱਲ ਹੈ ਬਿਕੋਜ਼ ਇਹਨੇ ਸਾਊਥ ਨੂੰ ਰੂਲ ਕਰਨਾ ਸੀਗਾ ਹੈ ਨਾ ਗਾਇਸ ਮਾਈਕਸ ਆਫ ਕਰ ਲਓ ਠੀਕ ਹੈ ਸੋ ਦੂਜਾ ਮੇਜਰ ਰੀਜ਼ਨ ਇਹੀ ਸੀਗਾ ਕਿ ਇਹਨੇ ਸਾਊਥ ਨੂੰ ਕੰਟਰੋਲ ਕਰਨਾ ਸੀਗਾ ਸੋ ਹੀ ਵਾਂਟਡ ਅ ਕੈਪੀਟਲ ਇਨ ਮਿਡਲ ਆਫ ਇੰਡੀਆ ਲੇਕਿਨ ਆਬਵੀਅਸਲੀ ਗੱਲ ਹੈ ਗੱਲ ਬਣੀ ਨਹੀਂ ਗਈ ਸੋ ਹੀ ਕੇਮ ਬੈਕ ਇਹਨੇ ਟੋਕਨ ਕਰੰਸੀ ਫੀਅਟ ਕਰੰਸੀ ਵੀ ਇਸ਼ੂ ਕੀਤੀ ਲੇਕਿਨ ਉਹ ਵੀ ਇਹਦਾ ਕੰਮ ਚੱਲਿਆ ਨਹੀਂਗਾ ਇਹਨੇ ਕਿਹਾ ਕਿ ਜਿਹੜਾ ਸਿਲਵਰ ਦਾ ਜਿਹੜਾ ਰੇਟ ਹੈਗਾ ਉਹ ਕਾਪਰ ਦੇ ਰੇਟ ਦੇ ਬਰਾਬਰ ਹੋ ਗਿਆ ਬਟ ਉਹ ਵੀ ਜ਼ਿਆਦਾ ਚੱਲਿਆ ਨਹੀਂ ਸੀਗਾ ਐਂਡ ਉਸ ਕਰਕੇ ਵੀ ਇਹ ਬਹੁਤ ਵੱਡਾ ਪ੍ਰੋਬਲਮ 'ਚ ਫਸ ਗਿਆ ਫਿਰ ਇਹਨੇ ਐਕਸਪੀਡੀਸ਼ਨਸ ਕਰਨੀਆਂ ਸ਼ੁਰੂ ਕਰਤੀਆਂ ਹੈ ਨਾ ਇਹ ਅਫਗਾਨਿਸਤਾਨ ਵਾਲੀ ਸਾਈਡ ਚਲਾ ਗਿਆ ਫਿਰ ਇਹ ਉੱਧਰਲੀ ਸਾਈਡ ਚਲਾ ਗਿਆ ਕਸ਼ਮੀਰ ਵਾਲੀ ਸਾਈਡ 'ਚ ਚਲਾ ਗਿਆ ਇਹਨੂੰ ਬਹੁਤ ਜ਼ਿਆਦਾ ਪੈਸਾ ਚਾਹੀਦਾ ਸੀ ਜਿਹਦੇ ਕਰਕੇ ਇਹਨੇ ਬਹੁਤ ਜ਼ਿਆਦਾ ਟੈਕਸੇਸ਼ਨ ਲਗਾਉਣੇ ਸ਼ੁਰੂ ਕਰਤੇ ਜਿਹਦੇ ਕਰਕੇ ਫੈਮਿਨ ਆ ਗਿਆ ਰਿਬੈਲੀਅਨਸ ਇਹਦੇ ਟਾਈਮ ਤੇ ਬੜੇ ਰਿਬੈਲੀਅਨਸ ਹੁੰਦੇ ਸਾਊਥ ਦੇ ਵਿੱਚ ਆਪਾਂ ਦੇਖਾਂਗੇ ਕਿ ਦੋ ਮੇਜਰ ਕਿੰਗਡਮਸ ਇਹਦੇ ਟਾਈਮ ਤੇ ਕਾਰਵ ਆਊਟ ਹੋਣਗੇ ਇੱਕ ਹੋਊਗਾ ਵਿਜੇਨਗਰ ਐਮਪਾਇਰ ਐਂਡ ਦੂਜਾ ਹੋਊਗਾ ਬਾਮਨੀ ਕਿੰਗਡਮ ਤੋਂ ਇਹਦੇ ਟਾਈਮ ਤੇ ਦੋਨੋਂ ਕਿੰਗਡਮਸ ਜਿਹੜੇ ਹੈ ਉਹ ਹੈ ਨਾ ਉਹ
वेरी वेरी इंपॉर्टेंट इन लोन्स एंड एक्शन के थे कल्टीवेशन लिए, लेकिन अल्टीमेटली ये सारे प्रोजेक्ट्स ही फेलियर रहे क्योंकि ही वाज नॉट मेंट फॉर दैट टाइम पीरियड। एंड इस करके है ना इनू क्या जाता है कि जेडे अपने बरानी सीगा जेड़ा दा कोर्ट हो सीगा तो उन्होंने क्या कि है ना इनू कल्ले इनू आजादी नहीं मिली इधर लोगों को भी ऐसी आजादी मिल गई। सो दैट वेरी वेरी इंपॉर्टेंट। फिर आ जाते फिरोज शाह तुगलक। हूँ फिरोज शाह तुगलक जरा बड़ा फंडामेंटल कोर मतलब है कट्टर मुसलमान सीगा। इहदा रीजन यही सीगा कि उहदी मां जिहड़ी सीगी उह हिंदू सीगी। हुण मदर हिंदू होने करके है ना इहनू ताने मैने बजदे हुंदे सीगे कि तू कहदा मुसलमान है जो तेरे हाफ ब्लड तां हिंदू है। तो जे इहे लोग हुंदे ना फिर ज्यादा मुसलमान बन जाते हैं तो दिखाने वास्ते कि मैं कितना मुसलमान है। सो यह बड़ा फंडामेंटलिस्ट होया। तो फंडामेंटलिस्ट होगा तो डिफरेंट डिफरेंट टैक्सेस लगाऊगा फॉर अदर रिलीजन जिमें जजिया ले आऊगा पिलग्रिम टैक्स ले आऊगा है ना ये सारी चीजा करेगा। डेफिनेटली है ना इन्हें खाने जहान मकबल तेलुगु ब्राह्मण को कन्वर्ट किया एज वजीर। इन क्या कि तेन कन्वर्ट होना पेगा अगर तू वजीर बनना है। सो वेरी वेरी इंपॉर्टेंट। इन्हें एक तो सिस्टम रिवाइव किया इन्होंने हेरीडेटरी बनाता। हेरीडेटरी का मतलब है कि नोबल है ना जिन्होंने जो एक लैंड होन करता है वह बेटा अगे होन करेगा। इस करके नोबल की जी है कॉन्फिडेंस है वह इन मिल गया। ए टाइम से सब तो ज्यादा स्लेव सके दुनिया के जिन्होंने ये कहना दीवान ए बंदागणी है ना जिथे सारे स्लेव रखता है मतलब वह नाम है बंदागनी। बंदागनी मतलब तुम ये चीजा ना वैसे भी कर सकते बंदा बंदा मतलब स्लेव है ना बंदागनी। वेरी वेरी इंपॉर्टेंट। इन्हें टैक्सेस बड़े नवे नवे लगाने शुरू किए जिम्मे नॉन मुस्लिम से जजिया ला। इन्हें वो सारे टैक्स अबॉलिश करते जो इस्लाम के खिलाफ है। सो 28 आइटम इन्हें अबॉलिश कर दिया। यह पहला सुल्तान से जिन्हें इरीगेशन टैक्स लगाया एक्सट्रीमली इंपॉर्टेंट। इन्हें उस टैक्स का पैसा यूज किया फॉर कंस्ट्रक्शन ऑफ कैनाल्स एंड काफी ज्यादा हॉर्टीकल्चर भी इन्हें इनकरेज की। इन्हें रॉयल कारखाना बनाए है ना रॉयल फैक्ट्रीज बनाए जिन्होंने कहते हैं कारखाना जिद बंदागढ़ी तो बंद चक चक के इतने इंप्लॉयमेंट देते हैं एक्सट्रीमली इंपॉर्टेंट। एंड दीवाने खिरात करके इन्हें इंट्रोड्यूस किया डिपार्टमेंट जिदे ऑरफनस की ध्यान रखता। सो ए भी नहीं कि जमा ही माड़ा सगा थोड़ा बहुत चंगे काम भी किए जिम्मे खिरात खिरात मतलब होंगे इन्हें ग्रांट्स। सो दीवाने खिरात करके इन्हें बनाया एंड उत्थे ये सारे काम भी करता है। एंड डेफिनेटली देखो बड़ा इंटरस्टिंग है इन्हें समूहक विवाह भी करवाए हैं। सो वेरी वेरी मैरिज ब्यूरोज फॉर पुअर मुस्लिम्स जेडे बेचारे गरीब मुसलमान विआह नहीं करा सकते वो विआह इन्हें करा के देते हैं। सो वेरी वेरी इंपॉर्टेंट। इहदे टाइम ते इन्हें एक नवी सिटी बनाई दिल्ली दे विच जिहनूं कहिंदे फिरोजाबाद जिथे अज बड़ा फेमस स्टेडियम हैगा जिहनूं कहिंदे फिरोज शाह कोटला दिल्ली का बहुत फेमस स्टेडियम है। सो वो भी इन्हें कंस्ट्रक्ट कराया। इहदी डैथ तो बाद तिमूर जिहड़ा है उन्हें है ना इनवेजन की एंड फाइनली इट वॉज अ ब्लो टू तुगलक डायनेस्टी। तो इत्थे तुगलक जिहड़े आ खत्म हो जाते हैं। क्लियर है जी। एमबीटी जीएसटी एंड जीएसटी एमबीटी एंड एफएसटी अगे चलते सही अत्ते आ जाओ चौथी डायनेसिटी। सही है जी चौथी डायनेसिटी है वो तिमूर खान करके जी आई। तिमूर खान जाते जाते आपका एक बंदा खिजर खान को गवर्नर ऑफ मुल्तान अपॉइंट कर गया। खिजर खान ने दिल्ली को कैप्चर किया एंड सैयद डायनेसिटी फाउंड आउट की। यह सैयद डायनेसिटी का लास्ट रूलर जो आलम शाह वीकेस्ट रूलर सगा एंड डेफिनेटली रिटायर हो गया। सैयद तो बाद आए लोधी। लोधी बड़े इंटरस्टिंग है क्यों क्योंकि यह पहले अफगान से जो इंडिया रूल कर उस तो पहले जिन्हें भी सारे टर्किश से तो ही इज द फर्स्ट अफगान रूलर्स है ना पहले अफगानिस्तान के लोग थे। उस लोधी का जो बेटा से नाम से सिकंदर लोधी जिदे टाइम से गुरु नानक देव जी का जन्म होया। सिकंदर लोधी बहुत गंदा बंदा सीगा इन्हें बड़े हिंदुओं को कन्वर्ट किया मुसलमान बनाया। इस दे टाइम से बहुत ज्यादा है ना जो है सोसायटी बड़ी ही करप्ट हो चुकी थी। इन्हें काफ़ी हिंदू टेंपल्स डिस्ट्रॉय किए काफ़ी रिस्ट्रिक्शन लगाई है ना उ ही है नहीं नान जिम्मे मिट्टी धुंध जग चानन होया। सो ये बड़ा फेमस जिहड़ा है स्टेटमेंट है वो इसे चीज उपर है कि सिकंदर लोधी ने बहुत ज्यादा करप्शन कर रखी थी उस टाइम से है ना। सो दैट्स वेरी वेरी इंपॉर्टेंट। धुंध वॉज रेफरिंग टू द पॉलिसीज ऑफ सिकंदर लोधी एक्सट्रीमली इंपॉर्टेंट। सक्सीडेड बाय इब्राहिम लोधी इहदा बेटा इब्राहिम लोधी सीगा जिहड़ा बहुत एरोगेंट सीगा एंड इब्राहिम लोधी जिहड़ा सीगा है ना इब्राहिम लोधी का जिहड़ा चाचा सी उह तां आया सी पता नहीं शायद आया सी दौलत खान लोधी उहने बाबर नूं इनवाइट कीता सी इब्राहिम लोधी नूं हराउण वास्ते फर्स्ट बैटल ऑफ पानीपत। इतने सारे ये खत्म हो जाते हैं। एक्सट्रीमली इंपॉर्टेंट समझ आ गया पूरा। दिल्ली सल्तनत है ना दिल्ली सल्तनत का पूरा जो है अपना एडमिनिस्ट्रेशन आर्ट एंड कल्चर आप देख लियो एडमिनिस्ट्रेशन आर्ट एंड कल्चर ठीक है। सो ये अपना पूरा का पूरा सिस्टम बन गया। तो पहला सारे स्लेव आए फिर अपने को खिलजी आए फिर अपने को तुगलुक आए फिर अपने को सैयद आए एंड फाइनली अपने को अफगान आए। इन्हें जो सब तो ज्यादा जिन्होंने रूल किया देवर तुगलुक। तुगलुक ने ऑलमोस्ट 94 साल रूल किया एंड अफगान जो उन्होंने सिर्फ 75 साल रूल किया एंड सब तो घट जो रूल किया खिलजी ने रूल किया 30 साल जिसमें अलाउद्दीन खिलजी सब तो इंपॉर्टेंट थी। तो इस टाइमलाइन तुम्हें पूरी पिक्चर क्लियर हो जाएगी कि सब तो ज्यादा रूलर जो इन्होंने कौन से इधर एब्सोल्युटली क्लियर गाइस। इन्होंने लोकल एडमिनिस्ट्रेशन अपने को एकता शिक्स एंड परगनास। एकता वर लाइक स्टेट्स शिक्स वर लाइक डिस्ट्रिक्ट
ਜੋ ਕਿ ਅੱਜ ਹੈਗੀਆਂ ਐਂਡ ਪਰਗਨਾਸ ਵਰ ਲਾਈਕ ਬਲੌਕਸ ਐਂਡ ਫਿਰ ਉਹਨਾਂ ਦੇ ਵਿੱਚ ਪਿੰਡ ਆ ਗਿਆ ਸੋ ਤੁਸੀਂ ਇੱਕ ਤਾਂ ਇਹ ਕਹਿ ਸਕਦੇ ਹੋ ਕਿ ਪੂਰਾ ਦਾ ਪੂਰਾ ਪ੍ਰੋਵਿੰਸ ਜਿਹੜੀ ਨੋਬਲ ਦੇ ਅੰਡਰ ਹੋਏਗਾ ਹੈ ਨਾ ਲੇਟਰ ਔਨ ਗਵਰਨਰਸ ਬਣਾ ਦਿੱਤੇ ਗਏ ਸੀ ਜਿਹਨੂੰ ਮੁਕਤੀ ਔਰ ਵਾਲੀਸ ਕਹਿੰਦੇ ਸੀ ਫਿਰ ਇੱਕ ਤਾਂ ਉਸਨੂੰ ਡਿਵਾਈਡ ਕਰ ਦਿੱਤਾ ਸ਼ਿਕਸ ਦੇ ਵਿੱਚ ਸ਼ਿਕਸ ਵਰ ਬੇਸਿਕਲੀ ਡਿਸਟ੍ਰਿਕਟਸ ਐਂਡ ਇਹਦੇ ਅੰਡਰ ਸ਼ਿਕਦਾਰ ਜਿਵੇਂ ਡਿਸਟ੍ਰਿਕਟ ਕਲੈਕਟਰ ਹੋਵੇ ਸ਼ਿਕਦਾਰ ਹੁੰਦਾ ਸੀ ਐਂਡ ਲਾਸਟਲੀ ਪਰਗਨਾ ਜਿਹੜਾ ਬਲੌਕ ਹੈ ਐਂਡ ਇਹਨੂੰ ਹੈਡ ਕਰਦਾ ਸੀ ਆਮਿਲ ਜਿਵੇਂ ਅੱਜ ਬੀਡੀਓ ਹੈਡ ਕਰਦਾ ਬਲੌਕ ਡਿਵੈਲਪਮੈਂਟ ਆਫਿਸਰ ਇਸ ਤਰੀਕੇ ਨਾਲ ਤੁਸੀਂ ਯਾਦ ਰੱਖ ਸਕਦੇ ਹੋ ਐਂਡ ਫਿਰ ਪਿੰਡ ਹੋ ਜਾਂਦੇ ਸੀ ਕਿ ਪਿੰਡ ਦੇ ਹੈਡ ਹੁੰਦੇ ਸੀ ਜਿਹਨਾਂ ਨੂੰ ਜਾਂ ਤਾਂ ਮੁਕੱਦਮ ਕਹਿ ਦਿੰਦੇ ਸੀ ਜਾਂ ਚੌਧਰੀ ਕਹਿ ਦਿੰਦੇ ਸੀ ਜਾਂ ਪਟਵਾਰੀ ਕਹਿ ਦਿੰਦੇ ਸੀ ਸੋ ਡਿਫਰੈਂਟ ਡਿਫਰੈਂਟ ਪਿੰਡਾਂ 'ਚ ਡਿਫਰੈਂਟ ਡਿਫਰੈਂਟ ਟਾਈਪ ਦੇ ਹੁੰਦੇ ਸੀ ਤਿੰਨ ਟਾਈਪ ਦੀਆਂ ਜ਼ਮੀਨਾਂ ਹੁੰਦੀਆਂ ਸੀਗੀਆਂ ਇੱਕ ਤਾਂ ਲੈਂਡ ਇਹ ਲੈਂਡ ਹੁੰਦੀ ਸੀਗੀ ਜਿਹੜੀ ਕਿ ਇਹਨਾਂ ਆਫੀਸਰਸ ਨੂੰ ਮਿਲਦੀ ਸੀਗੀ ਤਾਂ ਕਿ ਉਹਨਾਂ ਨੂੰ ਪੇਮੈਂਟ ਨਾ ਦੇਣੀ ਪਵੇ ਕੈਸ਼ ਦੇ ਵਿੱਚ ਖਲੀਸਾ ਲੈਂਡ ਹੁੰਦੀ ਸੀ ਉਹ ਲੈਂਡ ਜਿਹੜੀ ਡਾਇਰੈਕਟਲੀ ਕਰਾਊਨ ਦੇ ਕੰਟਰੋਲ 'ਚ ਹੁੰਦੀ ਸੀ ਐਂਡ ਇਨਾਮ ਲੈਂਡ ਹੁੰਦੀ ਸੀ ਉਹ ਜ਼ਮੀਨ ਜਿਹੜੀ ਕਰਾਊਨ ਇਨਾਮ 'ਚ ਦਿੰਦਾ ਸੀਗਾ ਟੂ ਇਹਨਾਂ ਵੇਰੀਅਸ ਇੰਪੋਰਟੈਂਟ ਨੋਬਲਸ ਜਾਂ ਵੇਰੀਅਸ ਇੰਪੋਰਟੈਂਟ ਆਰਟਿਸਟਸ ਜਿਵੇਂ ਇਨਾਮ ਦਿੱਤਾ ਇਹਨਾਂ ਖੁਸਰੋ ਨੂੰ ਐਂਡ ਉਹ ਸਾਰੀ ਚੀਜ਼ਾਂ ਸੋ ਵੈਰੀ ਵੈਰੀ ਇੰਪੋਰਟੈਂਟ ਟੂ ਅੰਡਰਸਟੈਂਡ ਕਲੀਅਰ ਹੈ ਜੀ ਸੋਸ਼ਲ ਲਾਈਨ ਦੀ ਅਗਰ ਆਪਾਂ ਗੱਲ ਕਰੀਏ ਤਾਂ ਹਿੰਦੂਆਂ 'ਚ ਕਾਸਟ ਸਿਸਟਮ ਡੈਫੀਨੇਟਲੀ ਸੀਗਾ ਐਂਡ ਬ੍ਰਾਹਮਣ ਟੌਪ ਤੇ ਸੀਗੇ ਵਿਮੈਨ ਲਈ ਹਿੰਦੂਆਂ 'ਚ ਵੀ ਪ੍ਰੋਬਲਮ ਸੀ ਮੁਸਲਮਾਨਾਂ 'ਚ ਵੀ ਪ੍ਰੋਬਲਮ ਸੀ ਮੁਸਲਮਾਨਾਂ 'ਚ ਪਰਦਾ ਸਿਸਟਮ ਸੀ ਵਿਮੈਨ ਲਈ ਸਤ ਵਿਮੈਨ 'ਚ ਸਤੀ ਸੀ ਇੰਟਰ ਮੈਰਿਜਿਸ ਅਲਾਊਡ ਨਹੀਂ ਸੀਗੀ ਨਾ ਹਿੰਦੂਆਂ 'ਚ ਅਲਾਊਡ ਸੀ ਨਾ ਮੁਸਲਮਾਨਾਂ 'ਚ ਅਲਾਊਡ ਸੀ ਹਿੰਦੂਜ਼ ਨੂੰ ਜਿੰਮੀਜ਼ ਕਹਿੰਦੇ ਸੀ ਯਾਦ ਰੱਖਣਾ ਜਿੰਮੀਜ਼ ਕਹਿੰਦੇ ਸੀ ਵੈਰੀ ਵੈਰੀ ਇੰਪੋਰਟੈਂਟ ਜਿੰਮੀਜ਼ ਦਾ ਮਤਲਬ ਹੁੰਦਾ ਪ੍ਰੋਟੈਕਟਡ ਪੀਪਲ ਕਿ ਅਸੀਂ ਤੁਹਾਨੂੰ ਪ੍ਰੋਟੈਕਟ ਕਰ ਰਹੇ ਹਾਂ ਐਂਡ ਇਹਦੇ ਲਈ ਤੁਸੀਂ ਸਾਨੂੰ ਜਜ਼ੀਆ ਦਿਓ ਵਿਚ ਮੀਨਸ ਟੈਕਸ ਦਿਓ ਵੈਰੀ ਵੈਰੀ ਇੰਪੋਰਟੈਂਟ ਜਜ਼ੀਆ ਨੂੰ ਇਹ ਨਾ ਪਹਿਲਾਂ ਲੈਂਡ ਟੈਕਸ ਦੀ ਤਰ੍ਹਾਂ ਕਲੈਕਟ ਕੀਤਾ ਜਾਂਦਾ ਸੀਗਾ ਫਿਰ ਉਹਨੂੰ ਸੈਪਰੇਟ ਟੈਕਸ ਦੀ ਤਰ੍ਹਾਂ ਕਲੈਕਟ ਕਰਨਾ ਸ਼ੁਰੂ ਕਰਤਾ ਫਿਰੋਜ਼ ਸ਼ਾਹ ਤੁਗਲਕ ਦੇ ਅੰਡਰ ਆਰਟ ਐਂਡ ਆਰਕੀਟੈਕਚਰ 'ਚ ਇਹਨਾਂ ਨੇ ਬੜੇ ਇੰਟਰਸਟਿੰਗ ਮਿਨਾਰਾਂ ਬਣਾਈਆਂ ਹੈ ਨਾ ਮੋਸਕ ਬਣਾਏ ਇਹਨਾਂ ਨੇ ਬੜਾ ਇੰਟਰਸਟਿੰਗ ਇਹਨਾਂ ਨੇ ਸਾਰੀ ਜਿਹੜੀ ਕੰਬਾਈਨਿੰਗ ਆਰਕ ਮਿਨਰੇਟਸ ਐਂਡ ਡੋਮ ਇਦਾਂ ਦੀ ਟੈਕਨੋਲੋਜੀ ਨੂੰ ਯੂਜ਼ ਕੀਤਾ ਵੈਰੀ ਵੈਰੀ ਇੰਪੋਰਟੈਂਟ ਮੁਹੰਮਦ ਬਿਨ ਤੁਗਲਕ ਨੇ ਟੂਮ ਬਣਾਇਆ ਆਪਣੇ ਪਿਓ ਦਾ ਹੈ ਨਾ ਗਿਆਸੁਦੀਨ ਤੁਗਲਕ ਦਾ ਔਨ ਅ ਵੈਰੀ ਹਾਈ ਪਲੈਟਫਾਰਮ ਮਿਊਜ਼ਿਕ ਦੇ ਵਿੱਚ ਬੜਾ ਇੰਟਰਸਟਿੰਗ ਕੰਮ ਕੀਤਾ ਸਰੰਗੀ ਤੇ ਰਬਾਬ ਇਹਨਾਂ ਨੇ ਇੰਟਰੋਡਿਊਸ ਕੀਤਾ ਐਂਡ ਇੰਡੀਅਨ ਕਲਾਸੀਕਲ ਵਰਕ ਰੰਗ ਦਰਪਨ ਵੈਰੀ ਵੈਰੀ ਇੰਪੋਰਟੈਂਟ ਰੰਗ ਦਰਪਨ ਵਾਸ ਟ੍ਰਾਂਸਲੇਟ ਟੂ ਪਰਸ਼ੀਅਨ ਡਿਊਰਿੰਗ ਫਿਰੋਜ਼ ਸ਼ਾਹ ਤੁਗਲਕ ਰੇਨ ਪੀਰ ਬੁਦਾਨ ਬੜੇ ਫੇਮਸ ਸੂਫੀ ਸੇਂਟ ਹੋਏ ਇਸ ਪੀਰੀਅਡ ਦੇ ਆਮਿਰ ਖੁਸਰੋ ਦਾ ਨਾਮ ਤਾਂ ਤੁਸੀਂ ਸਾਰੇ ਜਾਣਦੇ ਹੋ ਜਿਨ੍ਹਾਂ ਨੇ ਬੜੇ ਇੰਟਰਸਟਿੰਗ ਰਾਗ ਜਿਹੜੇ ਹੈ ਇੰਟਰੋਡਿਊਸ ਕੀਤੇ ਲਾਈਕ ਘੋਰ ਐਂਡ ਸਨਮ ਇਹਨਾਂ ਨੇ ਕਵਾਲੀ ਮਿਊਜ਼ਿਕ ਹੈ ਨਾ ਕਵਾਲੀ ਮਿਊਜ਼ਿਕ ਜਿਹੜਾ ਅੱਜ ਕੱਲ੍ਹ ਬੜਾ ਫੇਮਸ ਹੈ ਬਾਲੀਵੁੱਡ ਦੇ ਵਿੱਚ ਉਹ ਵੀ ਇਹਨਾਂ ਨੇ ਬੜਾ ਚਲਾਇਆ ਐਂਡ ਹੀ ਇਜ਼ ਆਲਸੋ ਕਾਲਡ ਦ ਇਨਵੈਂਟਰ ਆਫ ਸਿਤਾਰ ਐਂਡ ਤਬਲਾ ਤੋ ਕਈ ਵਾਰੀ ਕੁਐਸਚਨ ਪੁੱਛ ਲੈਂਦੇ ਕਿ ਸਿਤਾਰ ਐਂਡ ਤਬਲਾ ਨੂੰ ਇਨਵੈਂਟ ਕਿਹਨੇ ਕੀਤਾ ਲਿਟਰੇਚਰ ਦੇ ਵਿੱਚ ਅਗਰ ਆਪਾਂ ਦੇਖੀਏ ਤਾਂ ਬਰਾਨੀ ਜੋ ਮੈਂ ਬਾਰ ਬਾਰ ਕਹਿ ਰਿਹਾ ਹੀ ਇਜ਼ ਵੈਰੀ ਵੈਰੀ ਫੇਮਸ ਐਂਡ ਇਹਨਾਂ ਦੀ ਕਿਤਾਬ ਲਿਖੀ ਤਾਰੀਖੇ ਫਿਰੋਜ਼ ਸ਼ਾਹੀ ਜਿਹਦੇ ਵਿੱਚ ਇਹਨਾਂ ਨੇ ਤੁਗਲਕ ਡਾਇਨੈਸਟੀ ਬਾਰੇ ਸਾਰਾ ਕੁਝ ਲਿਖਿਆ ਐਕਸਟ੍ਰੀਮਲੀ ਇੰਪੋਰਟੈਂਟ ਫਿਰ ਆਮਿਰ ਖੁਸਰੋ ਡੈਫੀਨੇਟਲੀ ਪਰਸ਼ੀਅਨ ਰਾਈਟਰ ਸੀਗੇ ਹੈ ਨਾ ਤੋ ਇਹ ਕੁਝ ਹੋਰ ਹੈਗੇ ਜਿਵੇਂ ਰਾਜ ਰਜਤ ਰੰਗਿਨੀ ਬਹੁਤ ਵੈਰੀ ਫੇਮਸ ਇਹ ਕਲਹਾਨਾ ਨੇ ਲਿਖੀ ਹੈ ਕਸ਼ਮੀਰ ਦੀ ਸਾਰੀ ਹਿਸਟਰੀ ਇਹਦੇ ਬਾਰੇ ਮੈਂਸ਼ਨ ਕੀਤੀ ਗਈ ਹੈ ਤੋ ਇਹ ਸਾਰਾ ਜਿਹੜਾ ਹੈ ਆਪਣਾ ਦਿੱਲੀ ਸਲਤਨਤ ਦਾ ਰੂਲ ਖਤਮ ਹੋ ਗਿਆ ਸਮਝ ਆ ਗਿਆ ਸਭ ਨੂੰ ਅੰਮ੍ਰਿਤ ਦਾ ਫਾਸਟ ਤਾਂ ਨਹੀਂ ਹੈ ਨਹੀਂ ਜੀ ਠੀਕ ਹੈ ਠੀਕ ਹੈ ਬਾਕੀ ਸਾਰੇ ਹਾਂਜੀ ਦੀਕਸ਼ਾ ਵੀਡੀਓ ਆਨ ਕਰ ਲਓ ਠੀਕ ਹੈ ਸਰ ਚਲੋ ਫਿਰ ਨੈਕਸਟ ਆ ਜਾਂਦੇ ਗ੍ਰੇਟ ਮੁਗਲਸ ਠੀਕ ਹੈ ਸੋ ਗ੍ਰੇਟ ਮੁਗਲਸ ਪੇ ਦੇਖੋ ਹੈ ਨਾ ਗ੍ਰੇਟ ਮੁਗਲਸ ਅਗਰ ਆਪਾਂ ਦੇਖੀਏ ਤਾਂ ਪਹਿਲਾਂ 6 ਮੁਗਲ ਐਂਪਾਇਰਸ ਆਉਂਦੇ ਆ ਵੈਰੀ ਵੈਰੀ ਇੰਪੋਰਟੈਂਟ ਐਂਡ ਫਿਰ ਉਸ ਤੋਂ ਬਾਅਦ ਆਪਣੇ ਅੱਗੇ ਜਿਹੜੇ ਹੈ ਉਹ ਐਂਪਾਇਰਸ ਆ ਜਾਂਦੇ ਆ ਸੋ ਦੀਸ ਆਰ ਦਾ 6 ਮੁਗਲ ਐਂਪਰਸ ਦੈਟ ਯੂ ਹੈਵ ਟੂ ਰਿਮੈਂਬਰ ਪਹਿਲਾ ਬਾਬਰ ਉਹਦਾ ਬੇਟਾ ਹਿਮਾਯੂ ਉਹਦਾ ਬੇਟਾ ਅਕਬਰ ਫਿਰ ਜਹਾਂਗੀਰ ਉਹਦਾ ਬੇਟਾ ਸ਼ਾਹਜਹਾਂ ਐਂਡ ਫਾਈਨਲੀ ਦਾ ਬੇਟਾ ਔਰੰਗਜ਼ੇਬ ਠੀਕ ਹੈ ਸੋ ਦੀਸ ਆਰ ਦਾ 6 ਇੰਪੋਰਟੈਂਟ ਰੂਲਰਸ ਬਾਬਰ ਦਾ ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਕਿ ਬਾਬਰ ਦੇ ਟਾਈਮ ਤੇ ਕੀ ਮਾਹੌਲ ਹੈ ਦੇਖੋ ਬਾਬਰ ਦੇ ਟਾਈਮ ਤੇ ਇੰਡੀਆ ਦਾ ਨਕਸ਼ਾ ਇਦਾਂ ਦਾ ਕੁਝ ਦਿਖਦਾ ਹੈ ਨਾ ਉੱਪਰ ਆਪਣੇ ਕੋਲੇ ਲੋਧੀ ਡਾਇਨੈਸਟੀ ਰੂਲ ਕਰ ਰਹੀ ਹੈ ਨੀਚੇ ਆਪਣੇ ਕੋਲੇ ਤੁਹਾਨੂੰ ਪਤਾ ਹੈ ਐਮ ਹੈ ਨਾ ਆਪਣੇ ਕੋਲੇ ਵਿਜੈਨਗਰ ਐਮਪਾਇਰ ਹੈਗਾ ਐਂਡ ਇਧਰਲੀ ਸਾਈਡ ਤੇ ਆਪਣੇ ਕੋਲੇ ਬਾਮਨੀ ਕਿੰਗਡਮ ਹੁੰਦਾ ਸੀ ਜਿਹਦੇ ਹਿੱਸੇ ਹੋ ਚੁੱਕੇ ਹੈ ਡਿਫਰੈਂਟ ਡਿਫਰੈਂਟ ਲੋਕੇਸ਼ਨ ਡਿਫਰੈਂਟ ਡਿਫਰੈਂਟ ਆਪਣੇ ਕੋਲੇ ਡੈਕਨ ਸਲਤਨਤਸ ਆ ਚੁੱਕੇ ਹੈ ਸੋ ਐਟ ਦ ਟਾਈਮ ਆਫ ਦ ਇਨਵੇਜ਼ਨ ਆਫ ਬਾਬਰ ਨਾਰਥ ਵਾਸ ਲੈਡ ਬਾਈ ਲੋਧੀ ਸਾਊਥ ਦੇ ਵਿੱਚ ਆਪਣੇ ਕੋਲ ਦੋ ਐਮਪਾਇਰ ਸੀਗੇ ਵਿਜੈਨਗਰ ਐਂਡ ਬਾਮਨੀ ਐਂਡ ਬਾਮਨੀ ਦੇ ਹੁਣ ਅੱਗੇ ਡਿਵੀਜ਼ਨਸ ਹੋ ਚੁੱਕੇ ਹੈ ਜਿਹਨਾਂ ਨੂੰ ਆਪਾਂ ਡੈਕਨ ਸਲਤਨਤ ਕਹਿੰਦੇ ਹਾਂ ਡੈਕਨ ਸਲਤਨਤ ਦੇ ਵਿੱਚ ਆਪਣੇ ਕੋਲੇ 5 ਕਿੰਗਡਮਸ ਹੈਗੀਆਂ ਬਿਰਾਰ ਅਹਿਮਦਨਗਰ ਬਿਦਰ ਗੋਲਕੰਡਾ ਐਂਡ ਬੀਜਾਪੁਰ ਰਾਈਟ ਐਂਡ ਕੁਝ ਕੁਝ ਹੋਰ ਵੀ ਇੰਡੀਪੈਂਡੈਂਟ ਰੂਲਰ ਜਿਹੜੇ ਹੈ ਉਹ ਇੰਡੀਆ 'ਚ ਐਗਜ਼ਿਸਟ ਕਰ ਰਹੇ ਜਿਵੇਂ ਗੁਜਰਾਤ ਦੇ ਵਿੱਚ ਕੋਈ ਰੂਲਰ ਹੈਗਾ ਐਂਡ ਉਹ ਸਾਰੀ ਚੀਜ਼ਾਂ ਬਾਬਰ ਦੀ ਹਿਸਟਰੀ ਇਹੀ ਹੈ ਕਿ ਬਾਬਰ ਜਿਹੜਾ ਹੈ ਉਹ ਅਲਟੀਮੇਟਲੀ ਦੇਖੋ ਬਾਬਰ ਕਿੰਗਡਮ ਹੈ ਨਾ ਕਿੱਥੋਂ ਸਟਾਰਟ ਹੁੰਦੀ ਹੈ ਇਸ ਪਰਟੀਕੁਲਰ ਲੋਕੇਸ਼ਨ ਤੋਂ ਸਟਾਰਟ ਹੁੰਦੀ ਹੈ ਜਿਹੜੀ ਕਿ ਆਪਣੇ ਸੈਂਟਰਲ ਏਸ਼ੀਆ ਦੇ ਵਿੱਚ ਹੈ ਫਰਗਨਾ ਵੈਲੀ ਇਹਨੂੰ ਕਹਿੰਦੇ ਹੈ ਐਂਡ ਫਰਗਨਾ ਵੈਲੀ ਤੋਂ ਇਹਦਾ ਜਿਹੜਾ ਫਾਦਰ ਸੀਗਾ ਉਹ ਫਰਗਨਾ ਵੈਲੀ ਦਾ ਰੂਲਰ ਹੁੰਦਾ ਸੀਗਾ ਐਂਡ ਉਹਦੀ ਉਹ ਤੋਂ ਬਾਅਦ ਜਿਹਦਾ ਨਾਮ ਸੀ ਉਮਰ ਸ਼ੇਖ ਮਿਰਜ਼ਾ ਹੈ ਨਾ ਬਹੁਤ ਫੇਮਸ ਹੈ ਐਂਡ ਡੈਫੀਨੇਟਲੀ ਇਹਨੂੰ ਹਰਾ ਦਿੱਤਾ ਜਾਂਦਾ ਤਾਂ ਬਾਬਰ ਉੱਥੋਂ ਵਿਚਾਰਾ ਇਹਨਾਂ ਸਾਊਥ ਤੋਂ ਨਾਰਥ ਤੋਂ ਸਾਊਥ ਇੰਡੀਆ ਜਾਏ ਬਾਬਰ ਆਲਵੇਜ਼ ਵਾਂਟਡ ਟੂ ਕੰਟਰੋਲ ਕਾਬਲ ਲੇਕਿਨ ਆਬਵੀਅਸ ਗੱਲ ਹੈ ਕਾਬਲ ਤੇ
ਦੌਲਤ ਖਾਨ ਲੋਧੀ ਜੋ ਤਾਇਆ ਜੀ ਹੈਗੇ ਹੈ ਹੈ ਨਾ ਉਹ ਆਪਣੇ ਭਤੀਜੇ ਤੋਂ ਤੰਗ ਹੈਗੇ ਇਬਰਾਹਿਮ ਲੋਧੀ ਇਸ ਕਰਕੇ ਉਹ ਬਾਬਰ ਨੂੰ ਕਹਿੰਦੇ ਕਿ ਪਲੀਜ਼ ਤੁਸੀਂ ਆ ਜਾਓ ਐਂਡ ਹੈ ਨਾ ਇਬਰਾਹਿਮ ਲੋਧੀ ਨੂੰ ਹਰਾ ਦਿਓ ਦੌਲਤ ਖਾਨ ਲੋਧੀ ਦੇ ਨਾਲ ਨਾਲ ਰਾਣਾ ਸਾਂਗਾ ਵੀ ਇਨਵੋਲਵਡ ਹੈਗੇ ਇਬਰਾਹਿਮ ਜਿਹੜਾ ਆਪਣਾ ਬਾਬਰ ਹੈ ਇਹ ਆ ਜਾਂਦਾ ਹੈ ਐਂਡ ਫਾਈਨਲੀ ਬੈਟਲ ਹੁੰਦੀ ਹੈ ਐਂਡ ਉਸ ਬੈਟਲ ਦਾ ਨਾਮ ਹੈ ਬੜੀ ਫੇਮਸ ਬੈਟਲ ਆਫ ਪਾਨੀਪਤ 1526 ਐਂਡ ਇਸ ਬੈਟਲ ਦੇ ਵਿੱਚ ਬਾਬਰ ਜਿਹੜਾ ਹੈ ਇਬਰਾਹਿਮ ਲੋਧੀ ਦੀ ਫੌਜਾਂ ਨਾਲ ਲੜਦਾ ਹੈ ਐਂਡ ਇਹ ਕੁਝ ਰੀਜ਼ਨ ਹੈਗੇ ਹੈ ਇਬਰਾਹਿਮ ਲੋਧੀ ਦੇ ਹਾਰਨ ਦੇ ਜਿਵੇਂ ਕੈਨਨਸ ਮੈਂ ਦੱਸਿਆ ਸੀਗਾ ਹੈ ਨਾ ਕੈਨਨ ਲੈ ਕੇ ਆਣਗੇ ਇਹ ਫਿਰ ਤੁਗਲਕਾਵਾ ਵਾਰ ਟੈਕਟਿਕ ਜਿਹਦੇ ਵਿੱਚ ਉਹ ਏਦਾਂ ਕਰਕੇ ਬਣਾਉਂਦੇ ਆ ਸਿਸਟਮ ਇੱਧਰ ਰਾਈਟ ਫਲੈਂਕ ਲੈਫਟ ਫਲੈਂਕ ਐਂਡ ਫਿਰ ਮਿਡਲ ਦੇ ਵਿੱਚ ਉਹ ਲੋਕ ਆਣੇ ਸੁਪੀਰੀਅਰ ਕਮਾਂਡਰ ਜਿਵੇਂ ਹਮਾਯੂ ਜਿਹੜਾ ਬੇਟਾ ਸੀਗਾ ਉਹ ਵੀ ਰੂਲ ਕਰ ਰਿਹਾ ਸੀ ਜਗ੍ਹਾ ਤੋਂ ਹੌਰਸ ਆਰਚਰ ਸੀਗੇ ਡੈਫੀਨੇਟਲੀ ਟ੍ਰੈਂਚਿਸ ਇਹ ਕ੍ਰੀਏਟ ਕਰਦੇ ਆ ਇਹਨਾਂ ਦੇ ਕੋਲ ਸਮਾਲ ਮਸਕਿਟਸ ਹੈਗੇ ਆ ਐਂਡ ਇਬਰਾਹਿਮ ਲੋਧੀ ਦੀ ਜਿਹੜੀ ਆਰਮੀ ਹੈ ਉਹਦੇ ਵਿੱਚ ਜ਼ਿਆਦਾ ਮਾਡਰਨਾਈਜੇਸ਼ਨ ਨਹੀਂ ਹੈਗੀ ਸੋ ਐਕਸਟ੍ਰੀਮਲੀ ਇੰਪੋਰਟੈਂਟ ਟੂ ਅੰਡਰਸਟੈਂਡ ਇਹ ਬੈਟਲ ਹੁੰਦੀ ਹੈ ਐਂਡ ਇਸ ਬੈਟਲ ਦੇ ਵਿੱਚ ਅਲਟੀਮੇਟਲੀ ਬਾਬਰ ਜਿਹੜਾ ਜਿੱਤ ਜਾਂਦਾ ਹੈ ਇਨਫੈਕਟ ਬਾਬਰ ਖੁਦ ਬੋਲਦਾ ਹੈ ਕਿ ਲੋਧੀ ਕਿ ਇਨਐਕਸਪੀਰੀਅੰਸ ਮੈਨ ਸੀਗਾ ਕੇਅਰਲੈਸ ਸੀਗਾ ਉਹਦੀ ਮੂਵਮੈਂਟ 'ਚ ਬਿਨਾਂ ਆਰਡਰ ਤੋਂ ਮਾਰਚ ਕਰ ਰਿਹਾ ਕਦੇ ਰੁਕ ਜਾਂਦਾ ਕਦੇ ਚੱਲ ਪੈਂਦਾ ਹੈ ਐਂਡ ਕੋਈ ਉਹਦੀ ਫੋਰਸਾਈਟ ਨਹੀਂ ਹੈਗੀ ਐਂਡ ਇਸ ਕਰਕੇ ਉਹ ਹਾਰ ਗਿਆ ਬਾਬਰ ਇਬਰਾਹਿਮ ਲੋਧੀ ਨੂੰ ਹਰਾਉਣ ਤੋਂ ਬਾਅਦ ਇਹ ਨਹੀਂ ਸੀਗਾ ਕਿ ਬਾਬਰ ਇੰਡੀਆ ਦਾ ਰਾਜਾ ਬਣ ਗਿਆ ਸੀ ਹੀ ਸਟਿਲ ਹੈਜ਼ ਟੂ ਡਿਫੀਟ ਸਰਟਨ ਅਦਰ ਪਾਵਰਸ ਫਾਰ ਐਗਜ਼ਾਮਪਲ ਰਾਣਾ ਸਾਂਗਾ ਜੋ ਕਿ ਬੜੇ ਪਾਵਰਫੁਲ ਸੀਗੇ ਉਹਨਾਂ ਨੂੰ ਵੀ ਇਹਨਾਂ ਨੇ ਹਰਾਇਆ ਮੇਵਾੜ ਦੇ ਵਿੱਚ ਰਾਣਾ ਸਾਂਗਾ ਮੇਵਾੜ ਐਂਡ ਬੈਟਲ ਹੋਈ ਸੀ ਖੰਡਵਾ ਦੇ ਵਿੱਚ ਵੈਰੀ ਵੈਰੀ ਇੰਪੋਰਟੈਂਟ ਫਿਰ ਚੰਦੇਰੀ ਬੈਟਲ ਹੋਈ ਜਿਹਦੇ ਵਿੱਚ ਇਹਨਾਂ ਨੇ ਇੱਕ ਹੋਰ ਬੰਦੇ ਨੂੰ ਹਰਾਇਆ ਜਿਹਦਾ ਨਾਮ ਸੀ ਮੇਦਿਨੀ ਰਾਏ ਐਂਡ ਲਾਸਟ ਜਿਹੜੀ ਲੜਾਈ ਹੋਈ ਇਹਨਾਂ ਉਹ ਘਾਗਰਾ ਦੇ ਵਿੱਚ ਹੋਈ ਰਿਵਰ ਘਾਗਰਾ ਦੇ ਵਿੱਚ ਇਟ ਇਜ਼ ਅ ਬੈਟਲ ਵਿਚ ਇਜ਼ ਫੌਟ ਔਨ ਯੂ ਨੋ ਰਿਵਰ ਦੈਟਸ ਵੈਰੀ ਵੈਰੀ ਇੰਪੋਰਟੈਂਟ ਐਂਡ ਇਹ ਬੈਟਲ ਹੋਈ ਸੀ ਜਿੰਨੇ ਵੀ ਅਫਗਾਨ ਜਿਹੜੇ ਮਾੜੇ ਮੋਟੇ ਰਹਿ ਗਏ ਸੀ ਉਹਨਾਂ ਨੇ ਸਾਰਿਆਂ ਨੇ ਅਲਾਇੰਸ ਬਣਾ ਕੇ ਬਾਬਰ ਦਾ ਅਟੈਕ ਕਰਤਾ ਸੀ ਐਂਡ ਫਾਈਨਲੀ ਬਾਬਰ ਨੇ ਉਹਨਾਂ ਨੂੰ ਹਰਾ ਦਿੱਤਾ ਸੋ ਵੈਰੀ ਵੈਰੀ ਇੰਪੋਰਟੈਂਟ ਬਾਬਰ ਹੈ ਨਾ ਆਬਵੀਅਸ ਗੱਲ ਹੈ ਬਾਬਰ ਦੀ ਅਚੀਵਮੈਂਟ ਸਿਰਫ ਮਿਲਟਰੀ ਹੀ ਕਹਿ ਸਕਦੇ ਹਾਂ ਬਿਕੋਜ਼ ਬਾਬਰ ਨੂੰ ਕੋਈ ਟਾਈਮ ਨਹੀਂ ਮਿਲਿਆ ਐਡਮਿਨਿਸਟ੍ਰੇਸ਼ਨ ਬਣਾਉਣ ਲਈ ਜਾਂ ਕੁਛ ਇੱਦਾਂ ਦੀ ਚੀਜ਼ਾਂ ਲਈ ਲੇਕਿਨ ਡੈਫੀਨੇਟਲੀ ਬਹੁਤ ਫੇਮਸ ਸਕਾਲਰ ਸੀਗਾ ਅਰੇਬਿਕ ਤੇ ਪਰਸ਼ੀਅਨ ਲੈਂਗੁਏਜ ਦੇ ਵਿੱਚ ਇਹ ਉੱਥੋਂ ਪਤਾ ਲੱਗਦਾ ਕਿ ਇਹਨਾਂ ਨੇ ਆਪਦੀ ਖੁਦ ਦੀ ਬਾਇਓਗ੍ਰਾਫੀ ਲਿਖੀ ਸੀ ਜਿਹਦਾ ਨਾਮ ਹੈ ਤੁਜ਼ੁਕ ਕੇ ਬਾਬਰੀ ਤੁਜ਼ੁਕ ਜਦੋਂ ਵੀ ਆਉਂਦਾ ਵਰਡ ਉਹ ਹਮੇਸ਼ਾ ਆਟੋਬਾਇਓਗ੍ਰਾਫੀ ਨੂੰ ਡਿਫਾਈਨ ਕਰਦਾ ਹੈ ਇਹ ਤੁਰਕਿਸ਼ ਲੈਂਗੁਏਜ ਲਿਖੀ ਹੋਈ ਸੀਗੀ ਐਂਡ ਇਟ ਪ੍ਰੋਵਾਈਡਸ ਅ ਵੈਰੀ ਵਿਵਿਡ ਅਕਾਊਂਟ ਆਫ ਇੰਡੀਆ ਐਕਸਟ੍ਰੀਮਲੀ ਇੰਪੋਰਟੈਂਟ ਹੈਨਾ ਸੋ ਇਹ ਇਹਨਾਂ ਦੀ ਜਿਹੜੀ ਕਵਰ ਹੈਗੀ ਹੈ ਉਹ ਕਵਰ ਓਪਨ ਹੈ ਮੈਂ ਤੁਹਾਨੂੰ ਦੱਸਿਆ ਸੀਗਾ ਬਿਕੋਜ਼ ਇਹਨਾਂ ਨੂੰ ਨੇਚਰ ਨਾਲ ਬੜਾ ਪਸੰਦ ਹੈ ਬਹੁਤ ਪਿਆਰ ਸੀਗਾ ਨੇਚਰ ਨਾਲ ਸੋ ਹੀ ਵਾਜ਼ ਹੈਵਿੰਗ ਅ ਓਪਨ 에ਅਰ ਕਵਰ ਵੈਰੀ ਵੈਰੀ ਇੰਪੋਰਟੈਂਟ ਇਹਨਾਂ ਦਾ ਬੇਟਾ ਹਿਮਾਯੂ ਜਿਹੜਾ ਹੈ ਨਾਮ ਤਾਂ ਹੈ ਨਾ ਫੋਰਚੂਨੇਟ ਹੈ ਲੇਕਿਨ ਬਹੁਤ ਅਨਫੋਰਚੂਨੇਟ ਬੰਦਾ ਰਿਹਾ ਹੈ ਨਾ ਹਿਮਾਯੂ ਦੀ ਜ਼ਿੰਦਗੀ ਇਹੀ ਹੈ ਕਿ ਪਹਿਲਾਂ ਰਾਜਾ ਬਣ ਗਿਆ ਫਿਰ ਕੁਛ ਟਾਈਮ ਲਈ ਰਾਜਾ ਨਹੀਂ ਬਣਿਆ ਫਿਰ ਜਦੋਂ ਰਾਜਾ ਬਣਨ ਦਾ ਟਾਈਮ ਹੋਇਆ ਉਦੋਂ ਪੌੜੀਆਂ ਤੋਂ ਗਿਰ ਕੇ ਮਰ ਗਿਆ ਹਿਮਾਯੂ ਚਰਸੀ ਸੀਗਾ ਬਹੁਤ ਵੱਡਾ ਹੈ ਨਾ ਮਤਲਬ ਬਹੁਤ ਜ਼ਿਆਦਾ ਇਹ ਖਾਂਦਾ ਪੀਂਦਾ ਸੀਗਾ ਕੁਛ ਨਾ ਕੁਛ ਤੋ ਅਲਟੀਮੇਟਲੀ ਇਹ ਕਿਹਾ ਜਾਂਦਾ ਕਿ ਇਹਨਾਂ ਓਵਰਡੋਜ਼ ਹੋ ਗਈ ਸੀ ਐਂਡ ਇਸ ਕਰਕੇ ਇਹਦੇ ਪੈਰ ਫਿਸਲ ਗਏ ਸੋ ਦੈਟ ਇਜ਼ ਸਮਥਿੰਗ ਵਿਚ ਇਜ਼ ਦੇਅਰ ਐਲਡਰ ਸਨ ਆਫ ਬਾਬਰ ਹੈ ਨਾ ਫੋਰਚੂਨੇਟ ਸੀਗਾ ਬਟ ਅਨਫੋਰਚੂਨੇਟ ਰੂਲਰ ਸੀਗਾ ਇਹਦੇ ਤਿੰਨ ਭਰਾ ਸੀਗੇ ਹੈ ਨਾ ਇੱਕ ਤਾਂ ਕਾਮਰਾਨ ਇਹਦਾ ਬ੍ਰਦਰ ਦਾ ਨਾਮ ਸੀਗਾ ਇੱਕ ਅਕਸਾਰੀ ਇਹਦੇ ਬ੍ਰਦਰ ਦਾ ਨਾਮ ਸੀਗਾ ਇੱਕ ਹਿੰਡਾਲ ਇਹਦੇ ਬ੍ਰਦਰ ਨਾਮ ਸੀ ਸੋ ਤਿੰਨ ਭਰਾ ਸੀ ਤਿੰਨੋਂ ਭਰਾ ਨੂੰ ਇਹਨਾਂ ਇਹਨੇ ਅਲੱਗ ਅਲੱਗ ਏਰੀਆ ਦੇ ਸੀਗੇ ਰੂਲ ਕਰਨ ਲਈ ਸੋ ਇਹਨੂੰ ਐਂ ਹੋ ਗਿਆ ਸੀਗਾ ਕਿ ਹੁਣ ਮੈਂ ਸਾਰੀ ਇੱਥੇ ਹੈ ਨਾ ਰੂਲ ਕਰ ਸਕਦਾ ਪ੍ਰੋਪਰਲੀ ਹਿਮਾਯੂ ਦਾ ਸਭ ਤੋਂ ਜ਼ਿਆਦਾ ਵੱਡਾ ਜਿਹੜਾ ਦੁਸ਼ਮਣ ਸੀ ਉਹਦੇ ਭਰਾ ਨਹੀਂ ਸੀਗੇ ਇੱਕ ਬੰਦਾ ਸੀਗਾ ਜਿਹਦਾ ਨਾਮ ਸੀ ਸ਼ੇਰ ਖਾਨ ਸ਼ੇਰ ਖਾਨ ਦਾ ਨਾਮ ਬਾਬਰ ਨੇ ਰੱਖਿਆ ਸੀਗਾ ਹੀ ਕੇਮ ਵਿਦ ਬਾਬਰ ਵੈਰੀ ਵੈਰੀ ਇੰਪੋਰਟੈਂਟ ਅਫਗਾਨ ਸੀਗਾ ਉਹ ਤੋ ਸ਼ੇਰ ਖਾਨ ਗੇਮ ਖੇਲਦਾ ਰਿਹਾ ਹਿਮਾਯੂ ਨਾਲ ਐਂਡ ਅਲਟੀਮੇਟਲੀ ਸ਼ੇਰ ਖਾਨ ਜਿੱਤ ਗਿਆ ਸੀਗਾ ਹਿਮਾਯੂ ਤੋਂ ਗੇਮ ਇਹ ਸੀਗੀ ਕਿ ਹਿਮਾਯੂ ਜਿਹੜਾ ਸੀਗਾ ਉਹ ਸ਼ੇਰ ਖਾਨ ਨਾਲ ਲੜ ਰਿਹਾ ਸੀਗਾ ਫਿਰ ਗੁਜਰਾਤ ਦੇ ਵਿੱਚ ਗਿਆ ਕੋਈ ਗੁਜਰਾਤ ਦੇ ਵਿੱਚ ਵੀ ਇੱਕ ਬੰਦਾ ਜਿਹੜਾ ਹੈਗਾ ਬਹਾਦਰ ਸ਼ਾਹ ਉਹ ਬੜਾ ਐਕਟਿਵ ਜਿਹਾ ਹੋ ਗਿਆ ਸੀਗਾ ਫਿਰ ਗੁਜਰਾਤ ਨੂੰ ਹਰਾਉਣ ਤੋਂ ਬਾਅਦ ਵਾਪਸ ਜਦੋਂ ਆਇਆ ਤਾਂ ਸ਼ੇਰ ਖਾਨ ਨਾਲ ਫੇਰ ਲੜਦਾ ਹੈ ਸ਼ੇਰ ਖਾਨ ਨਾਲ ਲੜਾਈਆਂ ਕਰਦਾ ਦੋ ਤਿੰਨ ਲੜਾਈਆਂ ਹੁੰਦੀਆਂ ਸ਼ੇਰ ਖਾਨ ਦੋਨੋਂ ਲੜਾਈਆਂ ਦੇ ਵਿੱਚ ਹਰਾ ਦਿੰਦਾ ਹੈ ਪਹਿਲੀ ਲੜਾਈ ਹੁੰਦੀ ਚੌਸਾ ਦੀ ਦੂਜੀ ਲੜਾਈ ਹੁੰਦੀ ਕਨੌਜ ਦੀ ਕਨੌਜ ਦੇ ਵਿੱਚ ਹਿਮਾਯੂ ਦਾ ਇੰਨਾ ਬੁਰਾ ਹਾਲ ਹੁੰਦਾ ਕਿ ਹਿਮਾਯੂ ਨੂੰ ਇੰਡੀਆ ਚੋਂ ਭੱਜਣਾ ਪੈ ਜਾਂਦਾ ਹੈ ਇੰਡੀਆ ਚੋਂ ਭੱਜਦਾ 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 ਹਿਮਾਯੂ ਜਿਹੜਾ ਹੈ ਉਹ ਇਰਾਨ ਚ ਪਹੁੰਚ ਜਾਂਦਾ ਹੈ ਐਂਡ ਵੇਟ ਕਰਦਾ ਕਿ ਕਦੋਂ ਟਾਈਮ ਮਿਲੂਗਾ ਕਿ ਵਾਪਸ ਉਹ ਅਟੈਕ ਕਰੇ ਤੋ ਅਲਟੀਮੇਟਲੀ ਇਹੀ ਚੀਜ਼ ਹੈ ਹੈਨਾ ਹੁਣ ਇਹਦੀ ਭੈਣ ਜਿਹੜੀ ਸੀਗੀ ਉਹਦਾ ਨਾਮ ਸੀ ਗੁਲਬਦਨ ਬੇਗਮ ਗੁਲਬਦਨ ਬੇਗਮ ਨੇ ਹਿਮਾਯੂ ਨਾਮਾ ਲਿਖੀ ਹੈ ਉਹਦੀ ਬਾਇਓਗ੍ਰਾਫੀ ਗੁਲਬਦਨ ਬੇਗਮ ਬਹੁਤ ਜ਼ਿਆਦਾ ਇੰਟੈਲੀਜੈਂਟ ਲੇਡੀ ਸੀਗੀ ਬਹੁਤ ਜ਼ਿਆਦਾ ਇੰਟੈਲੀਜੈਂਟ ਲੇਡੀ ਐਂਡ ਉਹਨੇ ਹਿਮਾਯੂ ਨਾਮਾ ਲਿਖਿਆ ਬਹੁਤ ਫੇਮਸ ਹੈ ਨਾ ਉਹਦੀ ਐਂਡ ਕਈ ਵਾਰੀ ਕਿਹਾ ਜਾਂਦਾ ਹੂ ਇਜ਼ ਦ ਓਨਲੀ ਵਿਮਨ ਬਾਇਓਗ੍ਰਾਫਰ ਇਨ ਮੁਗਲਸ ਵੈਰੀ ਵੈਰੀ ਇੰਪੋਰਟੈਂਟ ਗੁਲਬਦਨ ਬੇਗਮ ਉਹਨਾਂ ਦਾ ਨਾਮ ਹੈ ਸ਼ੀ ਇਜ਼ ਅ ਸਿਸਟਰ ਆਫ ਹਿਮਾਯੂ ਐਂਡ ਡਾਟਰ ਆਫ ਬਾਬਰ ਇਹਨਾਂ ਦਾ ਟਾਈਟਲ ਸੀ ਇਨਸਾਨ ਏ ਕਾਮਿਲ ਹੈ ਨਾ ਬੜਾ ਕਾਈਂਡ ਹਾਰਟਡ ਜੈਂਟਲ ਐਂਡ ਪੀਸਫੁਲ ਐਟੀਟਿਊਡ ਦਾ ਬੰਦਾ ਸੀਗਾ ਸੋ ਇਸ ਕਰਕੇ ਇਹਨੂੰ ਰੱਖਿਆ ਗਿਆ ਆਰਕੀਟੈਕਚਰ ਅਗਰ ਦੇਖਿਆ ਜਾਵੇ ਦਿੱਲੀ 'ਚ ਇਹਨਾਂ ਨੇ ਇੱਕ ਸੀਟਾਡੈਲ ਬਣਾਇਆ ਦੀਨੇ ਬਣਾ ਆਲਦੋ ਇਹਨਾਂ ਦੇ ਨਾਮ ਤੇ ਹਿਮਾਯੂ ਟੋਪ ਹੈ ਜਿਹਨੇ ਅਕਬਰ ਨੇ ਬਣਾਇਆ ਸੀਗਾ ਐਂਡ ਉਹਨੂੰ ਕਿਹਾ ਜਾਂਦਾ ਹੈ ਕਿ ਪ੍ਰੀ ਕਰਸਰ ਹੈ ਪ੍ਰੋਟੋਟਾਈਪ ਆਫ ਤਾਜ ਮਹਿਲ ਹੈ ਜੋ ਮੈਂ ਤੁਹਾਨੂੰ ਦਿਖਾਇਆ ਹੋਇਆ ਕਿ ਹਿਮਾਯੂ ਟੋਪ ਕਿੰਨਾ ਸੋਹਣਾ ਹੈਗਾ ਹੈ ਨਾ ਲੇਕਿਨ ਇਹ ਬਣਾਇਆ ਕਿਹਨੇ ਸੀਗਾ ਇਹਦੀ ਵਿਡੋ ਨੇ ਬਣਾਇਆ ਸੀਗਾ ਹਾਜੀ ਬੇਗਮ
ਇੰਟਰਨਜਮ ਦਾ ਮਤਲਬ ਹੁੰਦਾ ਜਦੋਂ ਦੋ ਇੱਕ ਪਾਵਰ ਵਿੱਚ ਥੋੜੇ ਟਾਈਮ ਲਈ ਖਤਮ ਹੋ ਜਾਏ, ਦੂਜੀ ਪਾਵਰ ਉਹਨੂੰ ਟੇਕ ਕੇਅਰ ਕਰ ਲਏ, ਉਹਨੂੰ ਸੋਰ ਇੰਟਰਨਜਮ ਕਿਹਾ ਜਾਂਦਾ ਹੈ। 15 ਸਾਲ ਲਈ ਸੋਰ ਇੰਟਰਨਜਮ ਰਿਹਾ ਐਂਡ ਸ਼ੇਰ ਸ਼ਾਹ ਸੂਰੀ ਨੇ ਇਹ ਪੂਰਾ ਦਾ ਪੂਰਾ ਰੂਲ ਕੀਤਾ। ਸ਼ੇਰ ਸ਼ਾਹ ਸੂਰੀ ਨੇ 4 ਮਿਨਿਸਟਰੀਜ਼ ਡਿਫਾਈਨ ਕੀਤੀਆਂ, ਇਹ ਤੁਸੀਂ ਪਲੀਜ਼ ਪੜ੍ਹ ਲਿਓ ਕਿਹੜੇ ਕਿਹੜੀਆਂ ਮਿਨਿਸਟਰੀਜ਼ ਹੈਗੀਆਂ। ਸ਼ੇਰ ਸ਼ਾਹ ਸੂਰੀ ਨੇ ਵੀ ਆਪਣੇ ਐਡਮਿਨਿਸਟ੍ਰੇਸ਼ਨ ਲਈ ਹੈ ਨਾ, ਓਬਵੀਅਸਲੀ ਗੱਲ ਹੈ, ਐਮਪਾਇਰ ਨੂੰ ਡਿਵਾਈਡ ਕੀਤਾ ਇੰਟੂ ਸਰਕਾਰਸ ਐਂਡ ਹੈ ਨਾ, ਹਰ ਸਰਕਾਰ ਦੇ ਵਿੱਚ ਚੀਫ ਸ਼ਿਕਦਾਰ ਜੋ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਦਾ ਸੀ ਐਂਡ ਚੀਫ ਮੁਨਸਿਫ ਜੋ ਜੱਜ ਸੀਗਾ, ਹਰ ਸਰਕਾਰ ਨੂੰ ਪਰਗਨਾਸ ਤੇ ਡਿਫਾਈਨ ਕੀਤਾ ਗਿਆ ਐਂਡ ਪਰਗਨਾਸ ਦੇ ਵਿੱਚ ਵੀ ਇਹ ਆਫੀਸਰ ਜਿਹੜੇ ਰਹਿੰਦੇ ਸੀ। ਅਗਰ ਆਪਾਂ ਆਰਕੀਟੈਕਚਰ ਦੀ ਗੱਲ ਕਰੀਏ ਤਾਂ ਸ਼ੇਰ ਸ਼ਾਹ ਸੂਰੀ ਨੇ ਨਵਾਂ ਰੁਪਿਆ ਜਿਹੜਾ ਲਾਂਚ ਕੀਤਾ ਦਮ, ਵੈਰੀ ਵੈਰੀ ਇੰਪੋਰਟੈਂਟ, ਜੋ 1835 ਤੱਕ ਸਰਕੂਲੇਸ਼ਨ ਚ ਰਿਹਾ ਐਂਡ ਇਟ ਇਜ਼ ਆਲਸੋ ਕਾਲਡ ਦ ਪ੍ਰੀਕਰਸਰ ਆਫ ਇੰਡੀਅਨ ਰੂਪੀ। ਇਹਨੇ 4 ਇੰਪੋਰਟੈਂਟ ਹਾਈਵੇਜ਼ ਬਣਾਏ ਐਂਡ ਉਹਦੀ ਜਗ੍ਹਾ ਤੇ ਬੜੇ ਸਰਾਇਜ਼ ਬਣਾਏ, ਰੈਸਟ ਹਾਊਸਿਸ ਜਿਹਨੂੰ ਆਪਾਂ ਕਹਿ ਦਿੰਦੇ ਹਾਂ। 4 ਇਹਨਾਂ ਦੇ ਪਤਾ ਹੋਣੇ ਚਾਹੀਦੇ, ਸੋਨਰ ਗਾਉਂ ਟੂ ਸਿੰਧ, ਆਗਰਾ ਟੂ ਬਰਹਾਮਪੁਰ, ਜੋਧਪੁਰ ਚੋ ਚਿਤੌੜ ਐਂਡ ਲਾਹੌਰ ਟੂ ਮੁਲਤਾਨ, ਬੜੇ ਇੰਪੋਰਟੈਂਟ ਹੈ ਜਿਹੜੇ ਜੀ ਟੀ ਰੋਡ ਅੱਜ ਆਪਣੇ ਹੈਗੇ ਹੈ। ਇਹਨੇ ਇੱਕ ਨਵੀਂ ਸਿਟੀ ਬਣਾਈ ਰਿਵਰ ਯਮੁਨਾ ਦੇ ਨੀਅਰ ਡੈਲੀ, ਵੈਰੀ ਵੈਰੀ ਇੰਪੋਰਟੈਂਟ। ਐਂਡ ਲਾਸਟ ਬਟ ਨਾਟ ਦ ਲੀਸਟ, ਇਹਨੇ ਸਾਸਾਰਾਮ, ਬਹੁਤ ਫੇਮਸ ਹੈ ਬਿਹਾਰ ਦੇ ਵਿੱਚ, ਉੱਥੇ ਇੱਕ ਮੌਸਲਮ ਬਣਾਇਆ ਜਿਹੜਾ ਬਹੁਤ ਹੀ ਫਾਈਨੈਸਟ ਐਗਜ਼ਾਮਪਲ ਹੈਗਾ ਹੈ ਨਾ ਆਫ ਕੀ ਕਹਿੰਦੇ ਆਪਣਾ ਇਸਲਾਮਿਕ ਆਰਕੀਟੈਕਚਰ ਦਾ। ਇਹਨਾਂ ਦੇ ਟਾਈਮ ਤੇ ਮਲਿਕ ਮੁਹੰਮਦ ਜੈਸੀ ਹੁੰਦੇ ਸੀਗੇ ਜਿਨ੍ਹਾਂ ਨੇ ਪਦਮਾਵਤ ਲਿਖੀ ਸੀ। ਸੋ ਪਦਮਾਵਤ ਖਿਲਜੀ ਦੇ ਟਾਈਮ ਤੇ ਨਹੀਂ ਲਿਖੀ ਗਈ, ਪਦਮਾਵਤ ਇਹਨਾਂ ਦੇ ਟਾਈਮ ਤੇ ਲਿਖੀ ਗਈ ਹੈ। ਹੀ ਵਾਸ ਐਕਚੁਅਲੀ ਅੰਡਰ ਦ ਰੇਨ ਆਫ ਮਿਸਟਰ ਦਿਸ ਗਾਇ ਹੈ ਨਾ, ਸ਼ੇਰ ਸ਼ਾਹ ਸੂਰੀ, ਯਾਦ ਰੱਖਣਾ। ਸ਼ੇਰ ਸ਼ਾਹ ਸੂਰੀ ਦੇ ਅੱਗੇ ਬੜੇ ਹੈ ਨਾ ਆਉਂਦੇ ਹੈ, ਜਿਵੇਂ ਸ਼ੇਰ ਸ਼ਾਹ ਸੂਰੀ, ਇਸਲਾਮ ਸ਼ਾਹ ਸੂਰੀ, ਫਿਰੋਜ਼ ਸ਼ਾਹ ਸੂਰੀ, ਮੁਹੰਮਦ ਆਲੀ ਸ਼ਾਹ, ਯਾਦ ਵੀ ਰੱਖਣੇ। ਲਾਸਟ ਜਿਹੜਾ ਆਉਂਦਾ ਦੈਟ ਇਜ਼ ਆਦਿਲ ਸ਼ਾਹ ਸੂਰੀ, ਇਹ ਇੰਨਾ ਤਕੜਾ ਨਹੀਂ ਹੁੰਦਾ ਲੇਕਿਨ ਇਹਦਾ ਪ੍ਰਾਈਮ ਮਿਨਿਸਟਰ ਜਿਹੜਾ ਬਹੁਤ ਤਕੜਾ ਹੁੰਦਾ, ਉਹਦਾ ਨਾਮ ਹੈ ਹੇਮੂ, ਠੀਕ ਹੈ। ਹੇਮੂ ਬਹੁਤ ਤਕੜਾ ਹੈਗਾ, ਇਹ ਇੰਨਾ ਤਕੜਾ ਨਹੀਂ ਹੈਗਾ। ਸੋ ਹੇਮੂ ਜਿਹੜਾ ਹੈ ਨਾ ਉਹ ਬਹੁਤ ਤਕੜਾ ਹੈ। ਪੈਰਲਲੀ ਕੀ ਚੱਲ ਰਿਹਾ, ਹਿਮਾਯੂ ਜਿਹੜਾ ਹੈ ਉਧਰਲੀ ਸਾਈਡ ਤੇ ਕਦੇ ਘੁੰਮ ਰਿਹਾ, ਇੱਧਰ ਚਲਾ ਜਾਂਦਾ ਕਦੇ ਉਧਰ ਚਲਾ ਜਾਂਦਾ ਹੈ। ਹਿਮਾਯੂ ਜਿਹੜਾ ਹੈ ਅਮਰਕੋਟ ਦੇ ਵਿੱਚ ਰਿਫਿਊਜ ਲੈਂਦਾ, ਉੱਥੇ ਅਲਟੀਮੇਟਲੀ ਜਿਹੜਾ ਹੈ ਅਮਰਕੋਟ, ਤੁਹਾਨੂੰ ਪਤਾ ਹੈ ਕਿ ਅਕਬਰ ਦਾ ਜਿਹੜਾ ਹੈ ਜਨਮ ਹੁੰਦਾ ਹੈ ਨਾ, ਐਂਡ ਕਲਾਨੌਰ ਦੇ ਵਿੱਚ ਅਕਬਰ ਜਿਹੜਾ ਹੈ ਕੋਰੋਨੇਟ ਕੀਤਾ ਜਾਂਦਾ ਹੈ। ਪਰਸ਼ੀਅਨ ਕਿੰਗ ਦਾ ਨਾਮ ਹੈ ਸ਼ਾਹ ਤੈਮਸ, ਐਂਡ ਇਹਨੇ ਕਿਹਾ ਤੂੰ ਸ਼ੀਆ ਸੈਕਟ ਨੂੰ ਹੈ ਨਾ ਮੰਨ ਲਾ, ਐਂਡ ਤੈਨੂੰ ਮੈਂ ਸਪੋਰਟ ਦੇ ਦੂੰਗਾ, ਕਿਉਂਕਿ ਹਿਮਾਯੂ ਜਿਹੜਾ ਸੁੰਨੀ ਹੁੰਦਾ ਹੈ, ਇਸ ਕਰਕੇ ਹੈ ਨਾ ਸ਼ੀਆ ਨੂੰ ਮੰਨਣਾ ਇੱਕ ਬਹੁਤ ਵੱਡਾ ਇੱਕ ਹੁੰਦਾ ਹੈ, ਇਸ ਕਰਕੇ ਉਹ ਮੰਨ ਲੈਂਦਾ ਹੈ ਕਿਉਂਕਿ ਉਹਨੂੰ ਹੁੰਦਾ ਕਿ ਮੈਂ ਵਾਪਸ ਆ ਕੇ ਇੰਡੀਆ ਨੂੰ ਰੂਲ ਕਰਨਾ ਹੈ। ਹਿਮਾਯੂ ਨੈਸੈਸਿਟੀ ਨੂੰ ਯੀਲਡ ਕਰਦਾ ਹੈ ਐਂਡ ਫਾਈਨਲੀ ਉਹਦੇ ਹੈਲਪ ਨਾਲ ਕੰਧਾਰ ਕਾਬਲ ਨੂੰ ਇਹ ਦੁਬਾਰਾ ਐਕਵਾਇਰ ਕਰਨਾ ਸ਼ੁਰੂ ਕਰਦਾ, ਵਿਚ ਮੀਨਸ ਹੀ ਕਮਸ ਬੈਕ। ਹਿਮਾਯੂ ਡਿਫੀਟ ਕਰ ਲੈਂਦਾ ਅਫਗਾਨ ਫੋਰਸਿਸ ਨੂੰ, ਆਗਰਾ ਨੂੰ ਆਕੂਪਾਈ ਕਰ ਲੈਂਦਾ, ਦਿੱਲੀ ਨੂੰ ਆਕੂਪਾਈ ਕਰ ਲੈਂਦਾ ਐਂਡ ਅਲਟੀਮੇਟਲੀ ਹਿਮਾਯੂ ਜਿਹੜਾ ਹੈ ਨਾ, ਕਾਫੀ ਜ਼ਿਆਦਾ ਅਫਗਾਨ ਉਸ ਟਾਈਮ ਤੇ ਲੋਧੀਜ਼ ਬੜੇ ਐਕਟਿਵ ਹੁੰਦੇ ਆ, ਸੋਰੀ ਹਾਂ ਲੋਧੀਜ਼ ਬੜੇ ਐਕਟਿਵ ਹੁੰਦੇ ਆ ਐਂਡ ਹਿਮਾਯੂ ਬਸ ਉਹਨਾਂ ਨੂੰ ਰੂਲ ਨਹੀਂ ਕਰ ਪਾਉਂਦਾ ਐਂਡ ਨਾ 1556 ਦੇ ਵਿੱਚ ਉਹਦੀ ਲਾਇਬ੍ਰੇਰੀ ਦੀ ਸੀਅਰਸ ਤੋਂ ਉਹਦੀ ਡੈਥ ਹੋ ਜਾਂਦੀ ਹੈ। ਹੇਮੂ ਜਿਹੜਾ ਹੈ ਉਹ ਬੜਾ ਤਕੜਾ ਹੁੰਦਾ, ਹੇਮੂ ਕਹਿੰਦਾ ਹੁਣ ਮੈਂ ਲਾਸਟ ਹਿੰਦੂ ਐਮਪਰਰ ਹੈ ਇੰਡੀਆ ਦਾ, ਮਤਲਬ ਹੇਮੂ ਕਹਿੰਦਾ ਕਿ ਮੈਂ ਵਿਕਰਮ ਦਿੱਤੇ ਹਨ, ਮੈਂ ਇਹ ਪੂਰਾ ਕਰੂੰਗਾ। ਹੇਮੂ ਕੀ ਕਰਦਾ ਹੈ, ਹੇਮੂ ਅਕਬਰ ਦੀ ਮੁਗਲ ਆਰਮੀ ਨੂੰ ਡਿਫੀਟ ਕਰਦਾ ਹੈ ਫਸਟ ਟਾਈਮ ਬੈਟਲ ਆਫ ਦਿੱਲੀ ਦੇ ਵਿੱਚ, ਵੈਰੀ ਵੈਰੀ ਇੰਪੋਰਟੈਂਟ। ਤੋ ਇਹ ਜ਼ਰੂਰ ਯਾਦ ਰੱਖਣਾ ਹੈ ਕਿ ਹੇਮੂ ਨੇ ਐਕਚੁਅਲੀ ਡਿਫੀਟ ਕੀਤਾ ਅਕਬਰ ਨੂੰ ਇਨ ਬੈਟਲ ਆਫ ਦਿੱਲੀ, ਅਕਬਰ ਐਂਡ ਬਿਰਾਮ ਖਾਨ ਹੈ ਨਾ ਉਹ ਸਾਰੇ। ਲੇਕਿਨ ਫਾਈਨਲੀ ਉਸ ਤੋਂ ਬਾਅਦ ਉਹ ਆਪਦੇ ਨੂੰ ਕਹਿੰਦਾ ਮੈਂ ਵਿਕਰਮ ਦਿੱਤੇ ਹੈ ਐਂਡ ਤੁਸੀਂ ਐਂ ਲਗਾ ਕੇ ਚੱਲੋ ਕਿ 350 ਸਾਲਾਂ ਬਾਅਦ ਹੈ ਨਾ ਹਿੰਦੂ ਰੂਲਰ ਜਿਹੜਾ ਹੈ ਇੰਡੀਆ ਨੂੰ ਰੂਲ ਕਰ ਰਿਹਾ। ਲੇਕਿਨ ਫਿਰ ਜਿਹੜਾ ਬਿਰਾਮ ਖਾਨ ਹੈ ਉਹਨੂੰ, ਜੋ ਕਿ ਅਕਬਰ ਦਾ ਉਹ ਹੁੰਦਾ ਹੈ ਨਾ ਖਾਨ ਸਾਹਿਬ, ਉਹਨੂੰ ਜ਼ਿਆਦਾ ਇਹ ਚੀਜ਼ ਉਹ ਨਹੀਂ ਰਾਸ ਨਹੀਂ ਦਿੰਦੀ ਐਂਡ ਫਾਈਨਲੀ ਉਹ ਕਹਿੰਦਾ ਕਿ ਮੈਂ ਤਾਂ ਬਈ ਇਹਦਾ ਬਦਲਾ ਲਊਂਗਾ। ਤੋ ਉਹ ਹੇਮੂ ਦੇ ਨਾਲ ਬਦਲਾ ਲੈਣ ਲਈ ਆ ਜਾਂਦਾ ਹੈ। ਤੋ ਇਹਦਾ ਹੁੰਦੀ ਹੈ ਸੈਕਿੰਡ ਬੈਟਲ ਆਫ ਪਾਨੀਪਤ। ਸੈਕਿੰਡ ਬੈਟਲ ਆਫ ਪਾਨੀਪਤ ਦੇ ਵਿੱਚ ਵੀ ਤੁਸੀਂ ਲਗਾ ਕੇ ਚੱਲੋ ਕਿ ਨਾ ਮੁਗਲ ਆਰਮੀ ਜਿਹੜੀ ਹੈ, ਬਿਰਾਮ ਖਾਨ ਹੈ ਨਾ ਕਹਿ ਦਿੰਦਾ ਕਿ ਵੀ ਜਿਹਾਦ ਹੈ ਇਹ, ਜਿਹਾਦ ਹੈ ਇਹਨਾਂ ਸਪੀਚ ਵੀ ਰਿਲੀਜੀਅਸ ਓਵਰਟੋਨਸ ਐਂਡ ਹੇਮੂ ਆਲਮੋਸਟ ਜਿੱਤਣ ਲੱਗਦਾ, ਲੇਕਿਨ ਬੜਾ ਸ਼ੈਤਾਨ ਸ਼ੈਤਾਨ ਵਾਲਾ ਕੰਮ ਕਰਦਾ ਕਿ ਉਹਦੀ ਅੱਖ ਦੇ ਵਿੱਚ ਐਰੋ ਮਾਰ ਦਿੰਦੇ ਆ, ਉਦੋਂ ਬਾਅਦ ਸਾਰਾ ਖਤਮ ਹੋ ਜਾਂਦਾ ਕੰਮ। ਹੇਮੂ ਨੂੰ ਫੜ ਲਿਆ ਜਾਂਦਾ ਹੈ, ਉਹਨੂੰ ਬੀਹੈਡ ਕਰ ਦਿੱਤਾ ਜਾਂਦਾ ਹੈ, ਪਹਿਲਾਂ ਅਕਬਰ ਨੂੰ ਕਿਹਾ ਜਾਂਦਾ ਹੈ, ਫਿਰ ਅਕਬਰ ਕਹਿੰਦਾ ਮੈਂ ਤਾਂ ਨਹੀਂ ਕਰੂੰਗਾ, ਫਿਰ ਬਿਰਾਮ ਖਾਨ ਖੁਦ ਕਰ ਦਿੰਦਾ ਹੈ। ਸੋ ਇੱਦਾਂ ਕਰਕੇ ਅਕਬਰ ਦਾ ਜਿਹੜਾ ਰਾਜ ਹੈ ਸ਼ੁਰੂ ਹੁੰਦਾ ਹੈ। ਲੇਕਿਨ ਅਕਬਰ ਦੇ ਇਨੀਸ਼ੀਅਲ ਟਾਈਮ ਦੇ ਵਿੱਚ ਅਕਬਰ ਕੋਲ ਇੰਨੀ ਪਾਵਰ ਨਹੀਂ ਹੁੰਦੀ ਕਿਉਂਕਿ ਅਕਬਰ ਛੋਟਾ ਹੁੰਦਾ ਹੈ, ਇਸ ਕਰਕੇ ਅਕਬਰ ਨੂੰ ਸਭ ਤੋਂ ਪਹਿਲਾਂ ਆਪਣੇ ਇੰਟਰਨਲ ਬੈਟਲਸ ਫਾਈਟ ਕਰਨੀਆਂ ਪੈਂਦੀਆਂ ਰਾਦਰ ਦੈਨ ਫਾਈਟਿੰਗ ਐਕਸਟਰਨਲ ਬੈਟਲਸ। ਇੰਟਰਨਲ ਬੈਟਲ ਦਾ ਮਤਲਬ ਹੈ ਕਿ ਕੋਰਟ ਪੋਲਿਟਿਕਸ ਦੇ ਵਿੱਚ ਇਹਨੂੰ ਉਹ ਬੰਦੇ ਕੱਢਣੇ ਪੈਂਦੇ ਜਿਹੜੇ ਇਸਦੀ ਜਿਹੜੀ ਇਹਦੀ ਅਥਾਰਿਟੀ ਹੁੰਦੀ ਹੈ ਉਹਨੂੰ ਡਿਮੀਨ ਕਰਨ ਦੀ ਕੋਸ਼ਿਸ਼ ਕਰ ਰਹੇ ਹੁੰਦੇ, ਜਿਹਦੇ ਵਿੱਚ ਸਭ ਤੋਂ ਵੱਡਾ ਐਗਜ਼ਾਮਪਲ ਹੈ ਬਿਰਾਮ ਖਾਨ, ਫਿਰ ਇਹਦੀ ਇੱਕ ਮਾਂ ਹੁੰਦੀ ਹੈ ਮਹਿਬਾਂਗਾ, ਉਹ ਹੋਗੀ, ਇਹ ਸਾਰੇ ਜਿਹੜੇ ਹੈ ਕਿਤੇ ਨਾ ਕਿਤੇ ਉਹਨੂੰ ਕਰ ਰਹੇ ਹੁੰਦੇ ਆ, ਵੈਰੀ ਵੈਰੀ ਇੰਪੋਰਟੈਂਟ। ਤੋ ਫਸਟ 5 ਈਅਰਸ ਆਫ ਅਕਬਰ ਰੇਨ ਆ ਦੇਖੋ, ਬਿਰਾਮ ਖਾਨ ਐਕਟਡ ਐਜ਼ ਹਿਸ ਰੀਜੈਂਟ ਹੈ ਨਾ ਐਂਡ ਹੀ ਕੰਸੋਲੀਡੇਟਡ ਦਾ ਮੁਗਲ ਐਂਪਾਇਰ, ਰਾਈਟ। ਇੱਕ ਸੈਕਿੰਡ, ਮੈਂ ਨਾ ਇੱਕ ਸੈਕਿੰਡ ਚ ਰੀਕਨੈਕਟ ਕਰ ਰਿਹਾ ਗਾਇਸ, ਜਸਟ ਅ ਸੈਕਿੰਡ।
हाँ जी गाइस, आई एम ऑडिबल नाउ? सुन पा रहे हो मेनू? यस सर। ओके, पास्ता नहीं लग रहा? नहीं नहीं सर, ठीक है ठीक है। तो इदा करके है ना, अकबर का पूरा सिस्टम शुरू होता है। अकबर की जिहड़ी पॉलिसीज है उहदे विच की है बेसिकली, वो राजा भारमल दा जिहड़ी बेटी हुंदी है जोधा, उहदे नाल विआह करदा है। राजपूत नाल बड़े फेवरेबल फेवर रिलेशंस रहिंदे आ, अच्छे रिलेशंस रहिंदे आ। जिवें राजपूत है ना अकबर की आर्मी दे विच या अकबर दे एडमिनिस्ट्रेशन दे विच काफी ज्यादा सपोर्ट करदे आ। काफी इंपोर्टेंट लोग तां जन है ना, ईवन मिलिट्री जनरल्स बनदे आ, जिवें भगवान दास एंड राजा मान सिंह, बड़े फेमस। पिलग्रिम टैक्स एबॉलिश कर दिंदा, जदिया एबॉलिश कर दिंदा है, सती नूं एबॉलिश करन दी कोशिश करदा है, चाइल्ड मैरिज नूं एबॉलिश करन दी कोशिश करदा है। सारे काम कर रहा है, बहुत इंपॉर्टेंट। रिलीजियस टच अगर आप पढ़ते हैं तो अकबर की रिलीजियस टच दे विच आप देखते हैं कि अकबर की इनफ्लुएंस बहुत ज्यादा है, जिवें सूफी सेंट्स इन्हूं बहुत इनफ्लुएंस किया है। इहदा टीचर हुंदा अब्दुल लातिफ, बड़ा ही सैकुलर टीचर हुंदा है, उहने इन्हूं बड़ा किया है। राजपूत प्रिंसिस नाल जिहड़े विआह हुंदे है, स्पैशली जोधा नाल जिहड़ा विआह हुंदा है, ਉਹ ਇਹਦਾ ਨਜ਼ਰੀਆ ਬਦਲ ਦਿੰਦਾ ਹੈ ਰਿਲੀਜਨ ਨੂੰ ਲੈ ਕੇ। ਐਂਡ ਡੈਫੀਨੇਟਲੀ ਇੰਟੈਲੈਕਚੁਅਲ ਜਾਇੰਟਸ ਜਿਵੇਂ ਅਬੁਲ ਫੈਜ਼ਲ ਐਂਡ ਅਬੁਲ ਫੈਜ਼ੀ, ਇਹਦੇ ਨਾਲ ਇਹਦੇ ਰਿਲੇਸ਼ਨਸ, ਜੋਧਾ ਬਾਈ ਪਲੇਜ਼ ਅ ਵੈਰੀ ਇੰਪੋਰਟੈਂਟ ਰੋਲ ਹੇਅਰ, ਹੈ ਨਾ। ਇਹ ਸਾਰੇ ਫੈਕਟਰਸ ਕਿਤੇ ਨਾ ਕਿਤੇ ਅਕਬਰ ਦਾ ਜਿਹੜਾ ਹੈ ਧਾਰਮਿਕ ਜਿਹੜਾ ਆਈਡੀਆਜ਼ ਹੁੰਦੇ ਆ ਉਹਦੇ ਵਿੱਚ ਕਾਫੀ ਚੇਂਜਸ ਲੈ ਕੇ ਆਉਂਦਾ ਹੈ। ਇਨੀਸ਼ੀਅਲੀ ਅਕਬਰ ਬਹੁਤ ਵੱਡਾ ਪਾਇਸ ਮੁਸਲਿਮ ਹੁੰਦਾ ਹੈ, ਲੇਕਿਨ ਫਿਰ ਥੋੜੀ ਥੋੜੀ ਦੇਰ ਬਾਅਦ ਇੱਕ ਸਕੈਪਟਿਕ ਬਣ ਜਾਂਦਾ ਹੈ, ਵਿਚ ਮੀਨਸ ਇਹ ਕੁਐਸਚਨ ਕਰਨ ਲੱਗ ਜਾਂਦਾ ਹੈ ਸਾਰੀ ਚੀਜ਼ਾਂ ਨੂੰ। ਇਸ ਕਾਰਨ ਜਦੋਂ ਸਕੈਪਟਿਕ ਹੋ ਜਾਂਦਾ ਤਾਂ ਇੱਕ ਇਬਾਦਤ ਖਾਨਾ ਵੀ ਕੰਸਟਰਕਟ ਕਰਦਾ ਜਿੱਥੇ ਸਕਾਲਰਸ ਨੂੰ ਬੁਲਾ ਕੇ ਡਿਬੇਟ ਕਰਾਉਂਦਾ ਹੈ। ਬੜੇ ਇੰਪੋਰਟੈਂਟ ਸਕਾਲਰਸ ਇਸ ਪਾਰਟੀਕੂਲਰ ਇਬਾਦਤ ਖਾਨਾ ਜਾ ਕੇ ਡਿਬੇਟਸ ਕਰਦੇ ਆ। ਇਹ ਮੁਸਲਿਮ ਉਲੇਮਾਸ ਦੀ ਇੰਟਰਫੇਰੈਂਸ ਨੂੰ ਬਹੁਤ ਡਿਸਲਾਈਕ ਕਰਨਾ ਸ਼ੁਰੂ ਕਰ ਦਿੰਦਾ ਹੈ, ਐਂਡ ਖੁਦ ਹੀ ਇਹ ਕਹਿ ਦਿੰਦਾ ਹੈ ਕਿ ਮੈਂ ਖੁਦ ਆਪਦਾ ਇੱਕ ਧਰਮ ਬਣਾ ਸਕਦਾ ਹੈ, ਜਿਹਨੂੰ ਇਹ ਕਹਿੰਦਾ ਹੈ ਨਾ ਕਿ ਦੀਨੇ ਇਲਾਹੀ ਬਹੁਤ ਫੇਮਸ ਹੈ ਨਾ ਐਟਸੈਟਰਾ। ਤੇ ਦੀਨੇ ਇਲਾਹੀ ਸਾਰੇ ਜਿੰਨੇ ਵੀ ਧਰਮ ਦੇ ਵਿੱਚ ਅੱਛੇ ਅੱਛੇ ਪੁਆਇੰਟਸ ਹੁੰਦੇ ਹਨ ਉਹਨੂੰ ਕੈਪਚਰ ਕਰ ਲੈਂਦਾ ਹੈ। ਦਿਸ ਇਜ਼ ਦ ਬੇਸਿਕ ਆਈਡੀਆ ਆਫ ਅਕਬਰ ਦ ਗ੍ਰੇਟ। ਅਕਬਰ ਦਾ ਅਗਰ ਆਪਾਂ ਐਮਪਾਇਰ ਦੀ ਗੱਲ ਕਰੀਏ, ਵੀ ਸੀ ਦੀ ਐਮਪਾਇਰ ਆਫ ਦ ਅਕਬਰ, ਤੁਸੀਂ ਦੇਖ ਰਹੇ ਹੋ ਕਿ ਮੁਗਲ ਐਮਪਾਇਰ 1525 ਵਿਚ ਇਸ ਬਾਬਰ ਉਹ ਇੰਨਾ ਕੀ ਸੀਗਾ, ਲਾਈਨ ਦੇਖ ਲਓ। ਅਗਰ ਤੁਸੀਂ ਅਕਬਰ ਦਾ ਦੇਖੋਗੇ ਤਾਂ ਯੈਲੋ ਪਾਰਟ ਅਕਬਰ ਦਾ ਆ ਗਿਆ, ਲੇਕਿਨ ਅਗਰ ਔਰੰਗਜ਼ੇਬ ਦਾ ਦੇਖੋਗੇ ਤਾਂ ਔਰੇਂਜ ਪਾਰਟ ਆ ਗਿਆ। ਸੋ ਦੇਖ ਰਹੇ ਹੋ ਨਾ ਕਿ ਕਿਵੇਂ ਐਕਸਪੈਂਸ਼ਨ ਹੋ ਰਹੀ ਹੈ। ਅਕਬਰ ਬੜਾ ਇੰਟਰਸਟਿੰਗ ਲੈਂਡ ਰੈਵਨਿਊ ਐਡਮਿਨਿਸਟ੍ਰੇਸ਼ਨ ਸਟਾਰਟ ਕਰਦਾ, ਜਿਹਨੂੰ ਜ਼ਬਤੀ ਸਿਸਟਮ ਕਿਹਾ ਜਾਂਦਾ ਹੈ। ਵੈਰੀ ਵੈਰੀ ਇੰਪੋਰਟੈਂਟ, ਜ਼ਬਤੀ ਜਾਂ ਬੰਦੋਬਸਤ। ਇਹ ਤੋਡਰ ਮੱਲ ਜੋ ਕਿ ਅਕਬਰ ਦਾ ਬੜਾ ਫੇਮਸ ਰਾਜਾ ਹੁੰਦਾ, ਉਹ ਕ੍ਰੀਏਟ ਕਰਦਾ ਹੈ। ਤਹਿਸਾਲਾ ਸਿਸਟਮ ਦੇ ਬੇਸ ਤੇ ਹੁੰਦਾ, ਯਾਨੀ ਕਿ 10 ਸਾਲ ਦਾ ਟੈਨਿਊ ਜਿਹੜਾ ਰੈਵਨਿਊ ਹੈ ਉਹ ਡਿਸਾਈਡ ਹੋ ਜਾਂਦਾ ਹੈ। ਵੈਰੀ ਵੈਰੀ ਇੰਪੋਰਟੈਂਟ, ਲੈਂਡ ਰੈਵਨਿਊ ਨੂੰ ਫਿਕਸ ਕਰ ਦਿੱਤਾ ਜਾਂਦਾ ਐਵਰੇਜ ਯੀਲਡ ਦੇ ਬੇਸਿਸ ਦੇ ਉੱਪਰ। ਐਂਡ ਜ਼ਮੀਨਾਂ ਨੂੰ ਚਾਰ ਕੈਟਾਗਰੀਜ਼ 'ਚ ਡਿਫਾਈਨ ਕੀਤਾ ਜਾਂਦਾ, ਪੁਲਾਚ, ਪਰੌਤੀ, ਛੱਛਰ ਐਂਡ ਬੰਜਰ। ਵੈਰੀ ਵੈਰੀ ਇੰਪੋਰਟੈਂਟ, ਐਂਡ ਇਹ ਡਿਪੈਂਡ ਕਰਦਾ ਕਿ ਕਿੰਨੀ ਕਲਟੀਵੇਸ਼ਨ ਹੁੰਦੀ ਹੈ। ਅਗਰ ਸਪੋਜ਼ ਐਵਰੀ ਈਅਰ ਕਲਟੀਵੇਸ਼ਨ ਹੋ ਰਹੀ ਹੈ ਤਾਂ ਪੁਲਾਚ ਲੈਂਡ ਕਿਹਾ ਜਾਂਦਾ ਵਾ, ਅਗਰ 2 ਸਾਲਾਂ 'ਚ ਇੱਕ ਵਾਰੀ ਕਲਟੀਵੇਸ਼ਨ ਹੋ ਰਹੀ ਤਾਂ ਪਰੌਤੀ, ਅਗਰ 3-4 ਸਾਲਾਂ 'ਚ ਇੱਕ ਵਾਰੀ ਕਲਟੀਵੇਸ਼ਨ ਹੁੰਦੀ ਹੈ ਤਾਂ ਛੱਛਰ, ਐਂਡ ਅਗਰ 5 ਤੋਂ ਜਾਂ ਜ਼ਿਆਦਾ ਸਾਲ ਅਗਰ ਉਹਦੇ ਵਿੱਚ ਕੋਈ ਕਲਟੀਵੇਸ਼ਨ ਹੋ ਰਹੀ ਤਾਂ ਬੰਜਰ ਹੈ ਜ਼ਮੀਨ। ਸੋ ਜ਼ਮੀਨਾਂ ਦੀ ਡਿਫਰੈਂਟ ਡਿਫਰੈਂਟ ਡਿਫਾਈਨ ਕਰ ਦਿੰਦੇ ਹਨ, ਉਸ ਬੇਸਿਸ ਤੇ ਲੈਂਡ ਰੈਵਨਿਊ ਦਾ ਫਿਕਸ ਹੋ ਜਾਂਦਾ ਹੈ। ਫਿਰ ਮਨਸਬਦਾਰੀ ਸਿਸਟਮ ਇਸ਼ੂ ਕਰਦੇ ਆ, ਜਿਹਦੇ ਵਿੱਚ ਇਹ ਸਾਰਾ ਐਡਮਿਨਿਸਟ੍ਰੇਸ਼ਨ ਮਨਸਬ ਦਿੱਤੇ ਜਾਂਦੇ। ਮਨਸਬ ਬੇਸਿਕਲੀ ਰੈਂਕ ਹੈ ਜਿਹੜਾ ਡਿਫਾਈਨ ਕਰਦਾ ਕਿ ਤੁਹਾਡੀ ਜਾਤ ਕਿੰਨੀ ਹੋਵੇਗੀ, ਐਂਡ ਤੁਹਾਡੇ ਜਾਤ ਦੇ ਬੇਸਿਸ ਤੇ ਡਿਫਾਈਨ ਹੋਗਾ ਕਿ ਤੁਹਾਡੇ ਸਵਾਰ ਕਿੰਨੇ ਹੋਣਗੇ। ਜਾਤ ਦਾ ਮਤਲਬ ਹੈ ਕਿ ਤੁਸੀਂ ਤੁਹਾਡਾ ਰੈਂਕ ਕੀ ਹੈ, ਸਵਾਰ ਮਤਲਬ ਕਿ ਤੁਸੀਂ ਕਿੰਨੇ ਸਵਾਰ ਕੈਰੀ ਕਰ ਸਕਦੇ ਹੋ। ਲੈਟਸ ਸੇ ਅਗਰ 2 ਜਾਤ ਹੈ ਤਾਂ 4 ਸਵਾਰ ਹੋਣਗੇ, ਯਾਨੀ ਕਿ ਉਹਨੂੰ 4 ਘੋੜਿਆਂ ਦਾ ਹੈ ਨਾ ਉਹ ਕਰਨਾ ਪਏਗਾ। ਲੈਟਸ ਸੇ ਅਗਰ ਹੈ ਨਾ 5,000 ਉਹਦੀ ਉਹ ਹੈ ਕੀ ਕਹਿੰਦੇ ਜਾਤ ਹੈ, ਤਾਂ 5,000 ਦੇ ਬੇਸਿਸ ਤੇ ਉਹਨੂੰ 10,000 ਘੋੜੇ ਜਿਹੜੇ ਆ ਮੈਨੇਜ ਕਰਨੇ ਪੈਣਗੇ। ਐਂਡ ਸੈਲਰੀ ਦੇ ਬੇਸ ਤੇ ਉਹਨੂੰ ਕੀ ਮਿਲੂਗੀ, ਜਗੀਰ ਮਿਲੂਗੀ। ਸੋ ਜਗੀਰਦਾਰੀ ਸਿਸਟਮ ਜਿਹੜਾ ਹੈ ਉਹ ਐਗਜ਼ਿਸਟ ਕਰਦਾ ਸੀ, ਜਗੀਰਾਂ ਮਿਲਦੀਆਂ ਸੀ, ਐਕਸਟ੍ਰੀਮਲੀ ਇੰਪੋਰਟੈਂਟ। ਮੁਗਲ ਆਰਮੀ ਦੇ ਵਿੱਚ ਅਹਾੜੀਜ਼ ਜ਼ਰੂਰ ਪਤਾ ਹੋਣਾ ਚਾਹੀਦਾ, ਅਹਾੜੀਜ਼ ਕਹਿੰਦੇ ਜੈਂਟਲਮੈਨ ਟਰੂਪਲਸ ਨੂੰ, ਜਿਵੇਂ ਡਾਕਟਰਸ ਹੈ ਨਾ ਜਾਂ ਜਿਵੇਂ ਕੁਛ ਏਦਾਂ ਦੇ ਟਰੂਪਲ ਹੋ ਗਏ ਜਿਹੜੇ ਜੈਂਟਲਮੈਨ ਹੈ, ਜਿਹੜੇ ਲੜਾਈ ਦੇ ਵਿੱਚ ਡਾਇਰੈਕਟਲੀ ਲੜਾਈ ਨਹੀਂ ਕਰਦੇ ਪਰ ਲੜਾਈ ਨੂੰ ਬੜਾ ਹੈਲਪ ਕਰਦੇ ਆ। ਸਿਮਿਲਰਲੀ ਵਾਲਾ ਸ਼ੂਹੀਜ਼, ਇਹ ਜਿਹੜੇ ਹੁੰਦੇ ਸੀਗੇ ਇਹ ਐਮਪਰਰ ਦੇ ਪਰਸਨਲ ਬਾਡੀਗਾਰਡ ਹੁੰਦੇ ਸੀ ਵਾਲਾ ਸ਼ੂਹੀਜ਼। ਐਂਡ ਇਹਨਾਂ ਦੇ ਟਾਈਮ ਤੇ ਬੜੇ ਇੰਪੋਰਟੈਂਟ ਮਸਕਿਟੀਅਰਸ ਬਰਾਕ ਅੰਦਾਜ਼ ਐਂਡ ਤੀਰ ਅੰਦਾਜ਼ ਵਿਚ ਇਜ਼ ਦ ਬੋਮੈਨ। ਬਰਾਕ ਅੰਦਾਜ਼ ਮਤਲਬ ਬੰਦੂਕ ਚਲਾਉਣ ਵਾਲੇ, ਐਂਡ ਤੀਰ ਅੰਦਾਜ਼ ਮਤਲਬ ਬੋਮੈਨ। ਇਹ ਬੜੇ ਇਹਨਾਂ ਦੇ ਟਾਈਮ ਤੇ ਹੁੰਦੇ ਸੀ। ਅਕਬਰ ਨੇ 2 ਬੜੀਆਂ ਇੰਪੋਰਟੈਂਟ ਬੈਟਲਸ ਜਿਹੜੀਆਂ ਫਾਈਟ ਕੀਤੀਆਂ, ਅਕਬਰ ਸੈਕੰਡ ਬੈਟਲ ਆਫ ਪਾਨੀਪਤ ਜੋ ਤਾਂ ਮੈਂ ਆਲਰੇਡੀ ਐਕਸਪਲੇਨ ਕਰ ਚੁੱਕਿਆ, ਐਂਡ ਦ ਵੈਰੀ ਇੰਪੋਰਟੈਂਟ ਬੈਟਲ ਆਫ ਹਲਦੀ ਘਾਟੀ ਜੋ ਅਕਬਰ ਨੇ ਫਾਈਟ ਕੀਤੀ ਸੀਗੀ, ਵੈਰੀ ਵੈਰੀ ਇੰਪੋਰਟੈਂਟ। ਹਲਦੀ ਘਾਟੀ ਦੀ ਬੈਟਲ ਕਿਹਦੇ ਨਾਲ ਹੋਈ ਸੀਗੀ? ਹਾਂਜੀ ਕਿਹਦੇ ਨਾਲ ਹੋਈ ਸੀ ਹਲਦੀ ਘਾਟੀ ਦੀ ਬੈਟਲ ਅੰਮ੍ਰਿਤਾ? ਸਰ ਮਹਾਰਾਣਾ ਪ੍ਰਤਾਪ। ਯੈਸ, ਮਹਾਰਾਣਾ ਪ੍ਰਤਾਪ, ਵੈਰੀ ਫੇਮਸ, ਐਂਡ ਰਾਜਾ ਮਾਨ ਸਿੰਘ ਉਧਰੋਂ ਦੀ ਲੜ ਰਹੇ ਸੀਗੇ। ਐਕਸਟ੍ਰੀਮਲੀ ਇੰਪੋਰਟੈਂਟ ਹੈ ਇਹ ਸਾਰੀਆਂ। ਅਕਬਰ ਦੇ ਟਾਈਮ ਤੇ 9 ਰਤਨ ਜ਼ਰੂਰ ਪਤਾ ਹੋਣੇ ਚਾਹੀਦੇ ਆ, ਜਿਹੜੇ ਉਹਦੇ ਕਿੰਗਡਮ 'ਚ 9 ਲੋਕ ਐਗਜ਼ਿਸਟ ਕਰਦੇ ਸੀ, ਜਿਵੇਂ ਅਬੁਲ ਫਜ਼ਲ ਬਹੁਤ ਫੇਮਸ ਹੈਗੇ, ਉਹਨਾਂ ਦੇ ਚੀਫ ਐਡਵਾਈਜ਼ਰ ਸੀ। ਫਾਈਜ਼ੀ ਪੋਇਟ ਸੀਗੇ, ਤਾਨਸੇਨ ਸਭ ਨੂੰ ਪਤਾ ਹੈ ਸਿੰਗਰ ਸੀਗੇ, ਬੀਰਬਲ ਸਭ ਨੂੰ ਪਤਾ ਹੈ ਇਹ ਲਾਅ ਮਿਨਿਸਟਰ ਸੀ ਅਕਬਰ ਦੇ, ਤੋਡਰਮੱਲ ਬੜਾ ਇੰਪੋਰਟੈਂਟ ਹੈ ਫਾਈਨੈਂਸ ਮਿਨਿਸਟਰ ਸੀਗੇ, ਰਾਜਾ ਮਾਨ ਸਿੰਘ ਇਹਨਾਂ ਦੇ ਜਨਰਲ ਹੁੰਦੇ ਸੀਗੇ, ਅਬਦੁਲ ਰਹੀਮ ਖਾਨੇ ਖਾਨ ਇਹ ਐਕਚੁਅਲੀ ਕੀ ਸੀਗੇ, ਬੇਟੇ ਸੀਗੇ ਕਿਹਦੇ,
ਇਹ ਬਿਰਾਮ ਖਾਨ ਦੇ ਬੇਟੇ ਸੀਗੇ ਐਂਡ ਡੈਫੀਨੇਟਲੀ ਹੀ ਵਾਸ ਵਨ ਆਫ ਦ ਵੈਰੀ ਇੰਪੋਰਟੈਂਟ ਪੋਇਟ ਫਕੀਰ ਅਜ਼ਾ ਹੈ ਨਾ ਕੀ ਨਾਮ ਹੈ ਫਕੀਰ ਅਜ਼ਾਯੁਦੀਨ ਵੈਰੀ ਵੈਰੀ ਇੰਪੋਰਟੈਂਟ ਹੈ ਨਾ ਐਡਵਾਈਜ਼ਰ ਐਂਡ ਲਾਸਟ ਮੁੱਲਾ ਦੋ ਪਿਆਜ਼ਾ ਐਕਸਟ੍ਰੀਮਲੀ ਇੰਪੋਰਟੈਂਟ ਅਗੇਨ ਐਨ ਐਡਵਾਈਜ਼ਰ ਵੈਰੀ ਵੈਰੀ ਇੰਪੋਰਟੈਂਟ ਇਹ ਸਾਰੇ ਜਿਹੜੇ ਹੈ ਇਹ ਆਰ ਸੈਕਿੰਡ ਗਾਇਸ ਇੱਕ ਸੈਕਿੰਡ जहांगीर अगला दा बेटा आ गया अकबर दा जहांगीर समझ आ रहा है कि ऊपर निकल रहा सब कुछ हां जी समझ आना चाहिए जो मैं दूजी बार करा रहा हूं है ना इस तो उपर का कुछ नहीं है तो अगे चलते आप जहांगीर आ जाओ जहांगीर मैं तुम्हें दस्या सीगा कि जहांगीर जिहड़ा सीगा वो अकबर नूं बाला पसंद नहीं सीगा है ना ना ही अकबर नूं जहांगीर पसंद सी दोनों एक दूजे नूं पसंद नहीं सीगे लेकिन जहांगीर जिहड़ा है अल्टीमेटली राजा बनया लेकिन जहांगीर जो राजा बनया तो अकबर वॉन्टेड कि खुसरो बन जाए राजा इस करके अकबर दा जिहड़ा जहांगीर दा जिहड़ा बेटा सीगा उहनूं बनाउण दी कोशिश कर रहा सी आफ्टर द डेथ ऑफ अकबर जहांगीर ते खुसरो दे विच वॉर ऑफ सक्सेशन चल पैंदी है गुरु अर्जन देव जी खुसरो नूं सपोर्ट कर रहे हुंदे सीगे एंड उस केस दे विच इह पूरा माहौल बनदा है इस करके फिफ्थ गुरु गुरु अर्जन देव जी इन्हां ने जहांगीर जिहड़ा सीगा वो बेसिकली जोरू का गुलाम सीगा एंड है ना उहदा जिहड़ा ब्याह होया सीगा उहदा नाम सी मेहरुनुसिया जिहनूं नूर जहां भी कहा जांदा सी इहने अपनी खुद की ऑटोबायोग्राफी लिखी तुज़ुक के जहांगीरी तुज़ुक मैं फिर कहना ऑटोबायोग्राफी नूं कहा जांदा है लेकिन सारा रूल जिहड़ा सी नूर जहां ही रूल कर रहे सी नूर जहां दे फादर नूर जहां दा भरा नूर जहां दे सारे जिन्ने भी सी उह सारे कैबिनेट च हुंदे सीगे so he was given the post of chief diwan other members of our family were also benefiting hai na jahangir nur jahan da jehda sab to vadda bhra siga asaf khan onu khane samman bana ditta gaya fir asaf khan di jehdi kudi sigi badi famous hai eh vi bada main tonu dassi si kahani hai na agar tonu yaad hoga to asaf khan di jehdi kudi sigi arjuna banu begum hai na inu inna ne vyah karata si shah jahan naal jide karke nur jahan jehdi sigi onu nu onu dhakka lagya ke shah jahan ne mena galat kar liya and is karke oh shah jahan nu marwana chahndi si बड़ा इंपॉर्टेंट है फिर फाइनली शाहजहां मरिया नहीं गा कोई किसी तरीके नाल एंड शाहजहां जो राजा बनया तो उन्हें नूर जहां जो है बैक पैक करा के भेजता वापस सो दिस इज वेरी वेरी इंपॉर्टेंट जहांगीर आर्किटेक्चर से इन्ना नहीं लेकिन पेंटिंग से बहुत ज्यादा वो इंटरेस्ट लगता है उस टाइम से बड़े इंटरेस्टिंग पेंटर्स हुए हैं आर्किटेक्चर उन्हें डेफिनेटली बनाया उन्हें मोती महल बनाया लाहौर के उन्हें अपना खुद का टूम बनाया है ना बड़ा मतलब मैं हासा आता कई बार है ना एंड डेफिनेटली उन्हें अकबर का टूम भी जो है बनाया वेरी वेरी इंपॉर्टेंट नूर जहां ने अपने फादर इत्मदउल्ला का टूम बनाया जो बहुत ही ज्यादा रिजेंबल करता है ताजमहल वेरी वेरी इंपॉर्टेंट क्योंकि जाली वर्क लिए बड़ा इंपॉर्टेंट है मार्बल बड़ा उसे यूज किया गया शाहजहां की अगर आप गल करते हैं नैक्सट उन्होंने कहा जाता है गोल्डन एज ऑफ इंडियन आर्ट शाहजहां मैं तुम्हें दसा कि बड़ा रौला जहा चलिया विद नूर जहां एंड इवेंचुअली इन्हें नूर जहां जी है बैक पैक करके भेजता एक्सट्रीमली इंपॉर्टेंट शाहजहां है ना शाहजहां के टाइम से बड़ा इंटरेस्टिंग होया कि दक्षिण के जो मुगल है वो आने शुरू हो गए थे एंड इन फैक्ट दक्षिण को कंट्रोल करने वास्ते शाहजहां ने अपना मुंडा विच इज औरंगजेब को दक्षिण का राजा बनाया वो इन्ना जबरदस्त होया औरंगजेब कि उन्हें सारा दक्षिण जो कंट्रोल करना शुरू करता से अपने अंदर वेरी वेरी इंपॉर्टेंट लेकिन शाहजहां की डैथ तो बाद है ना या शाहजहां की डैथ की शाहजहां जो जी रहा है उस टाइम ही एक वॉर ऑफ सक्सेशन होती है बिटवीन दारा शिकोह एंड शाहजहां एंड औरंगजेब इस लड़ाई के बीच अल्टीमेटली बड़ी फेमस लड़ाई है याद रखना सारे ने लड़ाई का नाम केड़ी सी लड़ाई बैटल ऑफ की नाम सी उहदा मैं नाम भुल गया याद रखना ठीक है जिदे भी दारा शिकोह नूं हराया सीगा केड़ी लड़ाई सी या द्योगीर बैटल ऑफ द्योगीर वेरी वेरी द्योराय वेरी वेरी इंपॉर्टेंट याद रखना द्योराय के बीच दारा शिकोह नूं हराने तों बाद अल्टीमेटली औरंगजेब जिहड़ा राजा बन गया सी इन्हें क्या मैं आलमगीर है विच मीन आई एम द वर्ल्ड कॉन्करर एंड डेफिनेटली ये टाइम से बड़े ही ज्यादा रिवोल्ट हुए जिम्मे सिखा ने रिवोल्ट किया जाट्स ने रिवोल्ट किया सतनामीज ने रिवोल्ट किया नीचे मराठा ने रिवोल्ट किया सो डिफरेंट डिफरेंट एरिया रिवोल्ट होंगे गए 1689 के सारे रिवोल्ट होंगे गए लेकिन रिवोल्ट सप्रेस करता गया तो ये देख रहे हो दोबारा मैं वही नक्शा दिखा रहा इफ यू सी दिस कंप्लीट नक्शा तो ये तुम्हें क्लैरिटी जी होजूगी कि किमें पूरा सिस्टम जो बन रहा है तो अल्टीमेटली औरंगजेब ने ना एंड तक ये पूरा दा पूरा एम्पायर जिहड़ा क्रिएट करता सी दक्षिण पॉलिसी जिहड़ी है मुगल सी ये स्टार्ट हुंदी अकबर तो लेकिन जहांगीर जिहड़ा है ना शाहजहां दे टाइम ते पूरी ज्यादा वधिया हो जांदी है औरंगजेब दा इहनूं खत्म ही कर दिंदा दक्षिण जदों औरंगजेब मुगल एम्परर बनदा है तो पहले 20 साल उह नॉर्थ वेस्ट फ्रंटियर ते रहिंदा है लेकिन जदों नॉर्थ वेस्ट फ्रंटियर ते रहिंदा ते नीचे उहदे लई सब तों वड्डी प्रॉब्लम शिवाजी जिहड़ी है उह बहुत वड्डी प्रॉब्लम है एंड फाइनली शिवाजी नूं हराउण वास्ते मराठा नूं हराउण वास्ते औरंगजेब गोलकंडा बीजापुर नूं इनवेड करके एनेक्स कर लैंदा है
एंड इस करके है ना अल्टीमेटली द बैरियर बिटवीन मुगल एंड मराठा खत्म हो जाते हैं। फिर धार्मिक पॉलिसी अगर देखी जाए तो बड़ा कट्टर धार्मिक बंदा सीगा है ना, सुन्नी सीगा, पूरा फंडामेंटलिस्ट सीगा है ना, वो सारी चीजें जो है वो सारी चीजें इहदे विच रहिंदियां है। प्लीज अंडरस्टैंड कि ये सारी चीजें रहिंदियां। गाइस मैं एक मिनट कॉल, हाँ जी, तो ये सारी जड़ियां चीजें हैं ये रहती हैं, वेरी वेरी इंपॉर्टेंट टू अंडरस्टैंड, ठीक है। फिर ड्रिंकिंग प्रोहिबिट करती, कल्टीवेशन ऑफ भांग जड़ी बंद कराती, म्यूजिक बंद कराता, चरोका दर्शन ये भी खत्म कराता। फिर इन्हें जड़े आ टेम जड़े आ फेस्टिवल होंगे सी जिवें दशहरा, ये सारे भी इन्हें बंद कराते। इन्हें हिंदू टेंपल नु डिस्ट्रॉय करना शुरू करता, पिलग्रिम टैक्स दवा, मतलब इन्हें ओवरऑल सारे जने भी गलत काम हो सकते सारे किए, एक्सट्रीमली इंपॉर्टेंट। एंड इस गलत काम करके काफी रिवोल्ट से खिलाफ ਜਿਵੇਂ ਜਾਰਸ ਰਿਵੋਲਟ ਕਰਕੇ ਜਿਹਦੇ ਰੂਲਰ ਸੀਗੇ ਰਾਜਾ ਰਾਮ ਐਂਡ ਛੁਰਾਮਨ, ਵੈਰੀ ਵੈਰੀ ਇੰਪੋਰਟੈਂਟ। ਸਤਨਾਮੀ ਪੀਜ਼ੈਂਟ ਕਲਾਸ ਸੀਗੀ, ਸਿੱਖਾਂ ਨੇ ਰਿਵੋਲਟ ਕੀਤਾ ਜਿਹੜਾ ਤੁਹਾਨੂੰ ਸਭ ਤੋਂ ਫੇਮਸ ਪਤਾ ਹੈ ਗੁਰੂ ਗੋਬਿੰਦ ਸਿੰਘ ਜੀ ਨੇ, ਐਂਡ ਮਰਾਠਾ ਡੈਫੀਨੇਟਲੀ ਸ਼ਿਵਾਜੀ ਦੇ ਅੰਡਰ ਰਿਵੋਲਟ ਹੋਇਆ, ਵੈਰੀ ਵੈਰੀ ਇੰਪੋਰਟੈਂਟ। ਸਿੱਖਾਂ ਦੀ ਰਿਵੋਲਟ ਤੁਹਾਨੂੰ ਇਹਨਾਂ ਤੁਸੀਂ ਸਾਰੇ ਪੜ੍ਹ ਲਿਓ, ਮੈਨੂੰ ਲੱਗਦਾ ਕਿ ਇਹ ਤਾਂ ਤੁਸੀਂ ਪੜ੍ਹ ਹੀ ਲਓਗੇ ਸਿੱਖਾਂ ਦੀ ਰਿਵੋਲਟ, ਕੋਈ ਕੋਈ ਪ੍ਰੋਬਲਮ ਤਾਂ ਨਹੀਂ ਹੋਏਗੀ ਸਿੱਖ ਰਿਵੋਲਟ ਦੇ ਉੱਪਰ। ਹਾਂਜੀ ਹਰਨੂਰ ਪੜ੍ਹ ਲਓਗੇ ਸਿੱਖ ਰਿਵੋਲਟ? ਯੈਸ ਸਰ। औरंगजेब के खिलाफ रिवोल्ट रीजन होया डिक्लाइन ऑफ मुगल्स लई। ਤੁਸੀਂ ਆ ਨਕਸ਼ੇ 'ਚ ਦੇਖ ਸਕਦੇ ਹੋ ਕਿ ਮੁਗਲ ਐਮਪਾਇਰ ਕਿਵੇਂ ਸਟਾਰਟ ਹੋਇਆ ਬਾਬਰ ਦੇ ਟਾਈਮ ਤੇ ਐਂਡ ਕਿਵੇਂ ਵਧਿਆ ਔਰੰਗਜ਼ੇਬ ਦੇ ਟਾਈਮ ਤੇ। ਐਂਡ ਜਸਟ ਇਮੇਜਿਨ ਕਿ ਵਿਦ ਇਨ 150 ਇਅਰਸ ਹੈ ਨਾ ਮੁਗਲ ਐਮਪਾਇਰ ਸਿਰਫ ਇੰਨਾ ਕਰ ਗਿਆ ਸੀਗਾ ਦਿੱਲੀ ਸਲਤਨਤ ਜਿੰਨਾ, ਜਾਂ ਦਿੱਲੀ ਦੇ ਬਾਰਡਰ ਜਿੰਨਾ। ਉਦੋਂ ਬਾਅਦ ਆ ਜਿਹੜੇ ਹੈਗੇ ਆ ਲੇਟਰ ਮੁਗਲ ਜਿਹੜੇ ਆ ਜਾਂਦੇ, ਜਿਹੜੇ ਬਹੁਤ ਹੀ ਵੀਕ ਰੂਲਰਸ ਹੁੰਦੇ ਆ ਜਿਹਦੇ ਵਿੱਚ ਇਹ ਸਾਰੇ ਰੂਲਰਸ ਆ ਜਾਂਦੇ ਆ। ਤੋ ਇਹ ਬੜਾ ਇੰਪੋਰਟੈਂਟ ਹੈ, ਕਲੀਅਰ ਹੈ ਜੀ ਐਵਰੀਵਨ? ਥੋੜੇ ਬਹੁਤ ਲੇਟਰ ਮੁਗਲ ਦੇਖ ਲੈਂਦੇ ਆ ਜਿਵੇਂ ਬਹਾਦਰ ਸ਼ਾਹ। ਬਹਾਦਰ ਸ਼ਾਹ ਜਿਹੜਾ ਹੈ ਉਹਨੂੰ ਕਿਹਾ ਜਾਂਦਾ ਸ਼ਾਹ ਬੇਖਬਰ। ਤੋ ਕਈ ਵਾਰੀ ਕੁਸ਼ਚਨ ਪੁੱਛ ਲੈਂਦੇ ਕੌਣ ਹੈ ਸ਼ਾਹ ਬੇਖਬਰ। ਇਹਨੇ ਔਰੰਗਜ਼ੇਬ ਦੀਆਂ ਪਾਲਿਸੀਜ਼ ਨੂੰ ਰਿਵਰਸ ਕੀਤਾ, ਜਿਹਦੇ ਕਰਕੇ ਇਹਨੇ ਕਿਹਾ ਕਿ ਮੈਂ ਗੁਰੂ ਗੋਬਿੰਦ ਸਿੰਘ ਜੀ ਨੂੰ ਮਨਸਬ ਦਊਂਗਾ ਹੈ ਨਾ, ਮੈਂ ਸ਼ਾਹੂ ਨੂੰ ਜਿਹੜਾ ਹੈਗਾ ਉਹਨੂੰ ਰਿਲੀਜ਼ ਕਰ ਦੂੰਗਾ। ਤੋ ਇਹ ਸਾਰੀਆਂ ਜਿਹੜੀਆਂ ਹੈ ਆਪੋਜ਼ਿਟ ਪਾਲਿਸੀਜ਼ ਇਹਨੇ ਖੇਲੀਆਂ ਸ਼ੁਰੂ ਕੀਤੀਆਂ। ਜਹਾਂਦਰ ਸ਼ਾਹ ਔਨ ਦੀ ਅਦਰ ਹੈਂਡ ਇਹ ਜਿਹੜਾ ਬੰਦਾ ਸੀਗਾ ਇਹਦੇ ਟਾਈਮ ਤੇ ਜਿਹੜੇ ਵਜ਼ੀਰ ਸੀਗੇ ਉਹ ਬੜੇ ਐਕਟਿਵ ਹੋ ਗਏ, ਜਿਵੇਂ ਜ਼ੁਲਫਿਕਰ ਖਾਨ ਉਹਨੇ ਜਿਹੜਾ ਜਹਾਂਦਰ ਸ਼ਾਹ ਦੇ ਟਾਈਮ ਮਤਲਬ ਬਿਕੇਮ ਐਮਪਰਰ ਵਿਦ ਦੀ ਹੈਲਪ ਆਫ ਜਹਾਂਦਰ ਸ਼ਾਹ। ਐਂਡ ਜ਼ੁਲਫਿਕਰ ਖਾਨ ਨੇ ਵੀ ਕਾਫੀ ਜ਼ਿਆਦਾ ਪੀਸ ਜਿਹੜਾ ਹੈ ਮੇਨਟੇਨ ਰੱਖਿਆ, ਰਾਜਪੂਤ ਨਾਲ ਬੜਾ ਮੇਨਟੇਨ ਰੱਖਿਆ। ਐਂਡ ਇਹਨੇ ਬੜੀ ਇੰਟਰਸਟਿੰਗ ਇੱਕ ਫਾਰਮਿੰਗ ਸਟਾਰਟ ਕੀਤੀ ਵਿਚ ਇਜ਼ ਕਾਲਡ ਇਜਾਰਾ ਸਿਸਟਮ, ਵੈਰੀ ਵੈਰੀ ਇੰਪੋਰਟੈਂਟ, ਜੋ ਰੈਵਨਿਊ ਫਾਰਮਿੰਗ ਕਿਹਾ ਜਾਂਦਾ ਹੈ। ਫਿਰ ਫਾਰੂਕ ਸਿਆਰ, ਇਹਦਾ ਬੜਾ ਇੰਪੋਰਟੈਂਟ ਹੈ ਫਾਰੂਕ ਸਿਆਰ। ਇਹਦੇ ਟਾਈਮ ਤੇ ਸੈਯਦ ਬ੍ਰਦਰਸ ਬੜੇ ਹੀ ਜ਼ਿਆਦਾ ਐਕਟਿਵ ਹੋ ਗਏ ਸੀ। ਫਾਰੂਕ ਸਿਆਰ ਦੇ ਟਾਈਮ ਤੇ ਦੋ ਬੜੇ ਫੇਮਸ ਇੰਗਲਿਸ਼ਮੈਨ ਆਏ ਸੀਗੇ, ਜੌਨ ਸਰਮਨ ਐਂਡ ਵਿਲੀਅਮ ਹੈਮਿਲਟਨ। ਐਕਸਟ੍ਰੀਮਲੀ ਇੰਪੋਰਟੈਂਟ ਇਹ ਸਰਜਨ ਸੀਗੇ, ਜਿਹਨਾਂ ਤੋਂ ਖੁਸ਼ ਹੋ ਗਏ ਇਸ ਬੰਦੇ ਨੇ ਨਾ ਇਹਨਾਂ ਨੂੰ ਜੋ ਹੈ ਕੁਛ ਨਾ ਕੁਛ ਦੇਤਾ ਅੰਗਰੇਜ਼ਾਂ ਨੂੰ। ਉਹ ਬਹੁਤ ਵੱਡਾ ਇੱਕ ਪ੍ਰੋਬਲਮ ਰਿਹਾ, ਮੈਂ ਦੱਸਿਆ ਸੀਗਾ ਇਟ ਇਜ਼ ਕਾਲਡ ਮੈਗਨਾ ਕਾਰਟਾ ਆਫ ਦਿਸ ਬ੍ਰਿਟਿਸ਼ ਰੂਲ ਇਨ ਇੰਡੀਆ, ਵੈਰੀ ਵੈਰੀ ਇੰਪੋਰਟੈਂਟ। ਉਹ ਤੋਂ ਬਾਅਦ ਆ ਗਿਆ ਰੋਸ਼ਨ ਅਖਤਰ, ਜਿਹਦਾ ਨਾਮ ਸੀ ਮੁਹੰਮਦ ਸ਼ਾਹ, ਜਿਹਨੂੰ ਫੇਮਸ ਰੰਗੀਲਾ ਕਿਹਾ ਜਾਂਦਾ ਸੀ। ਇਹਦੇ ਟਾਈਮ ਤੇ ਸਭ ਤੋਂ ਵੱਡੀ ਗੱਲ ਇਹੀ ਹੋਈ ਕਿ ਦਿੱਲੀ ਦੇ ਵਿੱਚ ਅਹਿਮਦ ਸ਼ਾਹ ਅਬਦਾਲੀ ਨੇ ਫਸਟ ਟਾਈਮ ਇਨਵੇਟ ਕੀਤਾ, ਬਾਜੀ ਰਾਓ ਨੇ ਦਿੱਲੀ ਨੂੰ ਇਨਵੇਟ ਕੀਤਾ, ਵੈਰੀ ਵੈਰੀ ਇੰਪੋਰਟੈਂਟ ਹੈ ਨਾ। ਐਂਡ ਇਸ ਕਰਕੇ ਬਹੁਤ ਹੀ ਜ਼ਿਆਦਾ ਵੀਕ ਹੋ ਚੁੱਕਿਆ ਸੀਗਾ। ਤੋ ਅਲਟੀਮੇਟਲੀ ਮੁਗਲ ਸੇ ਬਹੁਤ ਜ਼ਿਆਦਾ ਵੱਧ ਗਈ ਸੀ। ਅਹਿਮਦ ਸ਼ਾਹ ਆਇਆ 1748-54 ਦੇ ਵਿੱਚ, ਇਹਦੇ ਟਾਈਮ ਤੇ ਅਹਿਮਦ ਸ਼ਾਹ ਅਬਦਾਲੀ ਨੇ ਇਹਨੂੰ ਦੁਬਾਰਾ ਇਨਵੇਟ ਕੀਤਾ। ਫਿਰ ਫਾਈਨਲੀ ਆਲਮਗੀਰ 2 ਐਂਡ ਸ਼ਾਹ ਆਲਮ ਆਏ, ਐਂਡ ਲਾਸਟਲੀ ਆਪਣੇ ਕੋਲ ਜਿਹੜਾ ਸੀਗਾ ਤੁਹਾਨੂੰ ਪਤਾ ਹੈ ਨਾ ਬਹਾਦਰ ਸ਼ਾਹ ਜ਼ਫਰ ਆਇਆ, ਜਿਹੜਾ ਫਾਈਨਲੀ ਜਿਹਨੂੰ ਹੈ ਨਾ ਮੈਂਡਲੇ ਦੇ ਵਿੱਚ ਇਹਨਾਂ ਨੇ ਕੈਦ ਕਰਤਾ। ਸੋ ਇਹ ਬੜਾ ਇੰਪੋਰਟੈਂਟ ਹੈ ਕਿ ਇਹ ਸਾਰਾ ਡਿਕਲਾਈਨ ਇੱਦਾਂ ਹੋਇਆ। ਇਹ ਸਾਰੇ ਕਾਜ਼ਿਜ਼ ਆ ਡਿਕਲਾਈਨ ਆਫ ਮੁਗਲ ਐਮਪਾਇਰ ਦੇ, ਇਹ ਕਾਜ਼ਿਜ਼ ਸਾਰੇ ਮੈਂ ਤੁਹਾਨੂੰ ਕਰਾਏ ਹੋਏ, ਜਿਵੇਂ ਐਬਸੈਂਸ ਆਫ ਪ੍ਰਾਈਮੋਜੈਨੀਚਰ, ਇੰਡਸਟਰੀਲਾਈਜੇਸ਼ਨ ਨਹੀਂ ਹੋਈ, ਫੇਲਿਅਰ ਆਫ ਇਹਨਾਂ ਸਾਰੀਆਂ ਡੀਜਨਰੇਸ਼ਨ ਪਾਲਿਸੀ ਦਾ, ਪਲੀਜ਼ ਡੈਫੀਨੇਟਲੀ ਕਰ ਲਿਓ, ਠੀਕ ਹੈ। ਸੋ ਇੱਥੋਂ ਤੱਕ ਕਲੀਅਰ ਹੈ ਜੀ ਐਵਰੀਵਨ? ਹਾਂਜੀ ਮਨਪ੍ਰੀਤ। Yes, sir. समझ तो नहीं आ रहा? Yes, sir. समझ आ रहा? हाँ जी हाँ जी। पूरा फास्ट चल रहा है काम? हाँ जी वधिया समझ आ रहा है। सारा मेडिवल इंडिया करा देना घंटे च। तो लेट्स गो बैक अ बिट, थोड़ा पीछे चलते हैं है ना। पिछे चलते हैं तो आप विजयनगर एम्पायर दे विच वापस आते हैं। सो वी विल गो टू विजयनगर एम्पायर वापस, क्योंकि ये चीजा जड़ियां रह गईयां सी। देखो टाइम पीरियड की है, टाइम पीरियड है अपना मुहम्मद बिन तुगलुक का। तो मुहम्मद बिन तुगलुक के टाइम से होया कि अल्टीमेटली रिवोल्ट होनिया शुरू हुई, क्योंकि तुगलुक तो फ्रस्ट्रेट हो गए थे, मैंने दसा रिवोल्ट हो गया। एक रिवोल्ट होंगी है जी बिल्कुल साउथ के विजयनगर वाले एरिया के, दूजी रिवोल्ट होंगी है थोड़ा जहाँ नॉर्थ के जिन्होंने बामनी किंगडम कहा जाता है। तो पहले आप विजयनगर एम्पायर की रिवोल्ट पढ़ते हैं।
विजयनगर एम्पायर एक्चुअली एक एम्पायर है जिसमें चार डायनेस्टी सी आ सो डिफरेंट डिफरेंट डायनेस्टी सी डिफरेंट डिफरेंट टाइम्स दे विच जिदे सब तो पहली संगम फिर सुलवा फिर तुलवा फिर अरावली तो चार डायनेस्टी सी आ संगम डायनेस्टी ने इन्हें स्टार्ट किया सी संगम डायनेस्टी दे विच अपने को दो भरा सी हरिहरायन बुक्का ये याद रखना है इन्होंने ने आपका फादर संगम उसके बाद इहदा जिहड़ा है नाम रखा सी उस तो बाद संगम तो बाद आगे सलुवा फिर तलुवा एंड लास्ट सी तुहाडा अरावीदू वेरी वेरी इंपॉर्टेंट लास्ट डायनेस्टी सी अरावीदू जिन्हें 17th सेंचुरी तक रूल किया सी विजयनगर एम्पायर के टाइम से बड़े इंटरेस्टिंग फॉरन ट्रैवलर्स इंडिया के विच आते हैं जिम्मे निकोलो कॉन्टी फर्नांडो नुंजेस डोमिंगो पेन है ना वाटो बारबोसा एंड अब्दुल रजाक ये विजयनगर की मैग्निफिसेंस बारे दसते हैं इन्होंने सब तो इंपॉर्टेंट जो तुलवा डायनेस्टी सी तुलवा वेरी वेरी इंपॉर्टेंट तुलवा डायनेस्टी के फाउंडर इन इंपॉर्टेंट नहीं है लेकिन उन्होंने एक रूलर जिसका नाम है कृष्णा देवा राया वो बहुत इंपॉर्टेंट है एक्सट्रीमली इंपॉर्टेंट कृष्णा देवा राया जो है वो बहुत इंपॉर्टेंट है देखो विजयनगर एम्पायर के बामने किंगडम से लड़ाई रहती थी फॉर दिस रायचूर दुआब क्योंकि बहुत फर्टाइल दुआब होता है कदे ये इहदे नाल लड़दे सी कदे ये लड़दे सी इवेंचुअली की होया है ना जिहड़े अपने कृष्णा देवा राया सी उन्हां ने बैटल ऑफ दीवानी दे विच कलेक्टिव बैटल ऑफ दीवानी दे विच इन्हां सारयां नूं हरा के रायचूर दुआब नूं इनवेड कीता यानी कि इन्हां ने यह बामने किंगडम के जिहड़े राजे सी इन्हां सारयां नूं हराया एक्सट्रीमली इंपॉर्टेंट फिर उड़ीसा दे विच भी गए उत्थे भी इन्हां ने हराया उत्थे गजापति रूलर सीगे प्रता बरुद्रा उन्होंने हराया एंड पूरा तेलंगाना इन्होंने कैप्चर कर लिया इन्होंने पोर्चुगीज़ नाल बड़े अच्छे रिलेशन्स रहे जिवें एल्बरक्यूकी याद है ना एल्बरक्यूकी आ चुका सी इंडिया दे विच पोर्चुगीज़ इन्हें कृष्णा देवा राया दे ना उत्थे बड़े ही लोग भेजे ये विष्णु दे भगत सीगे लेकिन रिलीजियस नूं बड़ा रिस्पैक्ट करदे सी खुद बहुत ही इंटरेस्टिंग पैटर्न ऑफ लिटरेचर एंड आर्ट सी इस करके इन्हें आंध्र भोजा भी कहा जाता है इन्होंने टाइम ते 8 एमिनेंट स्कॉलर सी जिन्हों अष्टदिगा कहा जाता है खुद किताब लिखी है उसका नाम तुम्हें याद होना चाहिए बहुत बहुत इंपॉर्टेंट है वर्ड थोड़ा जहा बड़ा है अमुक्ता मलाद्या संस्कृत वर्ग जमवत कल्याणम एंड उषा परियानम वेरी वेरी इंपॉर्टेंट ये तुम याद रखने हैं इन्होंने बहुत वड्डे वड्डे टेंपल्स बनाए विट्ठल स्वामी एंड हजारा स्वामी टेंपल जिहड़े मार्वलस पीस ऑफ आर्किटेक्चर है नागापुरम दे विच इन्होंने क्वीन नागाला देवी है ना उहदे नाम ते एक बड़ा फेमस सिटी बनाई वड्डे वड्डे इन्होंने गोपुरम्स बनाए जिन्होंने ये कहते हैं रायो गोपुरम्स मतलब वड्डे वड्डे इन्होंने जिहड़े है डोरवेज बनाए उन्हां दी डेथ तो बाद ऑब्वियस जी गल है रूलर्स वधिया नहीं रहे ना अच्युत देवायन वेंकता ये इन्ने ज्यादा सक्सीडेड नहीं हुए फिर फाइनली इन्हां दी डेथ तो बाद राम राया जो इन्हां दे अगे सक्सेसर सीगे उन्होंने हराया कंबाइंड बैटल ऑफ बीजापुर अहमदनगर गोलकंडा एंड बिदर बैटल ऑफ तलाईकोटा दे यानी कि बदला ले लिया बैटल जिहड़ी पहला हुई सी उस बैटल दा वेरी वेरी इंपॉर्टेंट इस बैटल नूं फेमसली कहा जांदा रक्सासा थंगाड़ी इस करके ना विजयनगर जिहड़ी सिटी सीगी उहनूं बिल्कुल खत्म कर दिता गया हम्पी नूं मतलब जीरो कर दिता गया इन्ने ज्यादा होए ना एंड विजयनगर किंगडम जिहड़ा है फाइनली अरावीडू डायनेस्टी दे विच आ गया एंड लास्ट जिहड़े विजयनगर रूलर सी उह सी श्री रंगा 3 याद रखना अगर आप एडमिनिस्ट्रेशन की गल करिए तो किंग बहुत है ना सब प्रिंसिपल ऑफ वही सारी गल्ला जड़ियां जनरल राजा दी हुंदियां है ना कि सारा एग्जीक्यूटिव जुडिशियल ये सारा उन्हां दे कोले है एक बंदे दे कोले है डे टू डे एडमिनिस्ट्रेशन लिए इन्हां नूं काउंसिल ऑफ मिनिस्टर सीगे इन्हां दे जिहड़ा राज सीगा उन्हां नूं डिवाइड कीता गया मंडलम्स नाडू स्थला देन ग्रामास जिवें जिवें शिकदार परगनाजे उन्हां तों याद रखने पैणगे चीज़ां विजयनगर ने लोकल अथॉरिटीज़ नूं बड़ी पावर दित्ती बहुत इंपॉर्टेंट है लैंड रेवन्यू जिहड़ा है उन्हां दा मेन major source of revenue hunda siga apart from kyunki feudatory rule hunda siga yani ki standing army aapdi choti hundi si lekin feudal se dependent si ke is karke gift from vassals bahut aande si land revenue was generally fixed 1/6 of the produce and definitely ye sari cheeza sigiyan agar social life di gal kariye to dharmik sige bahut zyada and hindu jehda hindu religion siga bada hi implement karde si char caste de vich divided sige foreign travelers bahut aande hai india de vich jehno badi badi interesting gallan kehnde hai ਜਿਵੇਂ ਕਹਿੰਦੇ ਸਿਲਕ ਤੇ ਕਾਟਨ ਬੜਾ ਯੂਜ਼ ਕਰਦੇ ਸੀ ਪਰਫਿਊਮਸ ਬਹੁਤ ਯੂਜ਼ ਕਰਦੇ ਸੀਗੇ ਇੱਥੋਂ ਦੇ ਲੋਕ ਨਿਕੋਲਸ ਕੌਂਟੀ ਇਹ ਕਹਿੰਦੇ ਕਿ ਸਲੇਵਰੀ ਵੀ ਪ੍ਰੈਜੈਂਟ ਸੀਗੀ ਬੜਾ ਇੰਟਰਸਟਿੰਗ ਹੈ ਡਾਂਸਿੰਗ ਮਿਊਜ਼ਿਕ ਰੈਸਲਿੰਗ ਗੈਂਬਲਿੰਗ ਐਂਡ ਕੌਕ ਫਾਈਟਿੰਗ ਵਰ ਸਮ ਆਫ ਦ ਮੋਸਟ ਇੰਪੋਰਟੈਂਟ ਅਬਿਊਜ਼ਮੈਂਟਸ ਵਿਜੈਨਗਰ ਐਮਪਾਇਰ ਦੇ ਟਾਈਮ ਤੇ ਅੱਜ ਵੀ ਹੈਗਾ ਹੈ ਨਾ ਇਹ ਸਾਰੀ ਚੀਜ਼ਾਂ ਸਿੱਖਿਆ ਇਹ ਫੋਰਨ ਟਰੈਵਲਰਸ ਨੂੰ ਜ਼ਰੂਰ ਯਾਦ ਹੋਣੇ ਚਾਹੀਦੇ ਹੈ ਕਿ ਕਿਹੜੇ ਕਿਹੜੇ ਆਪਣੇ ਫੋਰਨ ਟਰੈਵਲਰਸ ਆਉਂਦੇ ਹੈ ਇਬਨ ਬਤੂਤਾ ਮੋਰੋਕਨ ਹੈ ਯਾਦ ਹੋਣਾ ਚਾਹੀਦਾ ਸਿਟੀਜ਼ ਐਂਡ ਇਹ ਸਾਰੀ ਚੀਜ਼ਾਂ ਯਾਦ ਹੋਣੀ ਚਾਹੀਦੀ ਨਿਕੋਲੋ ਦੀ ਕੌਂਟੀ ਵਿਨੀਸ਼ੀਅਨ ਵਿਨੀਸ਼ੀਅਨ ਇਟਲੀ ਹੈ ਨਾ ਅਬਦੁਲ ਰਜ਼ਾਕ ਪਰਸ਼ੀਅਨ ਐਂਡ ਡੋਮਿਨਿਕੋ ਪੇਸ ਪੋਰਚੁਗੀਜ਼ ਐਕਸਟ੍ਰੀਮਲੀ ਇੰਪੋਰਟੈਂਟ ਇਹ ਸਾਰੇ ਤੁਹਾਨੂੰ ਯਾਦ ਹੋਣੇ ਚਾਹੀਦੇ ਆ ਅਗਰ ਆਪਾਂ ਇਕਨੋਮਿਕ ਕੰਡੀਸ਼ਨ ਦੀ ਗੱਲ ਕਰੀਏ ਇਟ ਵਾਸ ਵਨ ਆਫ ਦ ਰਿਚੈਸਟ ਹੈ ਨਾ ਕਿਹਾ ਜਾਂਦਾ ਹੈ ਰਿਚੈਸ ਐਂਡ ਵੈਲਥੀਐਸਟ ਪਾਰਟਸ ਆਫ ਦ ਵਰਲਡ ਐਟ ਦੈਟ ਟਾਈਮ ਵੈਲਥੀਐਸਟ ਪਾਰਟ ਆਫ ਦ ਵਰਲਡ ਸੀ ਇਹਨਾਂ ਨੇ ਬਹੁਤ ਸਟਿਮੂਲਸ ਪ੍ਰੋਵਾਈਡ ਕੀਤਾ
इरीगेशन फैसिलिटीज बनाने वास्ते नवे नवे टैंक्स बन रहे है, डैम्स कंस्ट्रक्ट हो रहे है तुंगभद्रा रिवर से, एक्सकवेशन ऑफ कैनाल्स की गल चल रही है, गिल्ट सिस्टम इतने बड़ा एक्टिव हैगा है, डायमंड माइंस तुहानू पता है इतने बहुत वो मिलते हैं एटसेट्रा, एंड डेफिनेटली इन्हां दे एक्सपोर्ट इंपोर्ट बहुत ज्यादा होंदे सीगे विद डिफरेंट डिफरेंट पार्ट्स ऑफ द वर्ल्ड, बहुत इंपॉर्टेंट है। कल्चरली देखा जाए तो टेंपल आर्किटेक्चर जेनिथ ते पहुंच गया सी इन्हां दे टाइम, मतलब हाईएस्ट पॉइंट ते पहुंच चुका सी, एंड हम्पी दे विच जिहड़े टेंपल्स बने सीगे दे वर अनमैचेबल इन एनी पार्ट ऑफ द वर्ल्ड, जिहदे विच इन्हां ने बड़े इंपॉर्टेंट इंपॉर्टेंट गोपुरम्स बनाए, गोपुरम्स मैं तुहानू याद होवे गेटवेज नूं कहा जांदा है, वड्डे वड्डे गेट बनाने शुरू किए, वड्डे वड्डे द्वारपाल उत्थे बने हुए हैं, कल्याण मंडपा वड्डे वड्डे मंडप्स सेंट्रल पिलर वड्डे वड्डे मंडप जिथे बहुत फेमस सेरेमनीज होंदियां सीगियां जिवें राजसूआ या किसी का ब्याह होना, एंड ऑल दोस थिंग्स लार्ज मंडप्स जिहदे विच थाउजेंड पिलर्स भी होंदे सी, वेरी वेरी इंपॉर्टेंट, अमान श्राइन्स इन्हां दे विच ऐड होंदे सी, जिहड़ी कि सेपरेट श्राइन्स इन्होंने क्रिएट करना शुरू करतीआं, मोस्ट इंपॉर्टेंट टेंपल्स ऑफ विजयनगर वर हम्पी है ना, हम्पी जिहड़ा मैं तुहानूं दस्सिआ सी नोट ते भी मिलदे आपणे, एक्सट्रीमली इंपॉर्टेंट, कृष्णा देवा राय की मेटल इमेजेस भी मिलती है तिरुपति के, ठीक है, सो वेरी वेरी इंपॉर्टेंट, एंड लैंग्वेजेस संस्कृत तेलुगु कन्नड़ एंड तमिल सारिया फ्लरिश हुई इन्होंने टाइम से, इन्होंने टाइम से फेमस कोर्ट पोएट का नाम से अलासी अलासानी पिदाना, बहुत इंपॉर्टेंट है जिन्होंने तेलुगु लिटरेचर के बड़ा इंपॉर्टेंट काम किया है, क्लीयर है जी एवरीवन, सो यह सारा है अपना विजयनगर एम्पायर। हूँ आ जाओ बामनी किंगडम, देखो बामनी किंगडम एक किंगडम होंदा सीगा, एंड फिर वो अगे डिवाइड डिविजन हो गए थे जिन्होंने डेक्कन सल्तनत कहा जाता है, बहुत इंपॉर्टेंट है। बामनी किंगडम की अगर आप गल करिए जिम्मे उ हरिहरा के बुका जोड़े से उन्होंने किया, इतने हसन गंगू से उन्होंने बामनी किंगडम स्टार्ट किया, हसन गंगू ने रिवोल्ट किया अगेंस्ट जो अपना वो बंदा है तुगलुक, तुगलुक के खिलाफ जी रिवोल्ट की अल्टीमेटली उ सारा होया, इन्होंने अपने आप को क्या गया कि मैं बामन शाह है, गुलबर्ग में इन्होंने कैपिटल बनाया, एंड किंगडम को चार हिस्से डिवाइड किया, फिर अगे बड़े रूलर आते गए, लास्ट जो रूलर मुहम्मद शाह इल बड़ा फेमस, एंड ए टाइम से प्राइम मिनिस्टर मुहम्मद गवन जरूर याद रखना है, ये बड़े ही फेमस हुए हैं, इन्होंने टाइम से किंगडम बहुत उपर तक गया, बहुत ज्यादा उपर तक, लेकिन गवन के जान तो बाद डेथ तो बाद जो पूरा का पूरा यह बामनी किंगडम से टुट गया हिस्सा के अलग अलग एरिया अलग अलग राजे कंट्रोल कर लग गए, जिन्होंने क्या जाता है दक्षिण के सुल्तान, जिम्मे उपर दिल्ली के सुल्तान हो दक्षिण के सुल्तान, ये दक्षिण के सुल्ताना च पांच किंगडम जो आई अहमदनगर बीजापुर बिरार गोलकंडा एंड बिदर, जिसे सब तो इंपॉर्टेंट जी मैं तुम्हें तो दस सारे मिल गए थे कट्ठे हो गए तालीकोटा बैटल, वेरी वेरी इंपॉर्टेंट तालीकोटा बैटल है ना, एंड ये अहमदनगर बीजापुर गोलकंडा है तीनों बड़े इंपॉर्टेंट है, अहमदनगर मलिक अहमद के अंडर बड़ा इंपॉर्टेंट निजाम शाही किंगडम इन्होंने बनाई थी, बीजापुर आदिल शाही किंगडम बनाई थी, एंड ही दे आर वेरी फेमस फॉर तुम्हें पता है पोर्चुगीज ने बीजापुर को इनवेड किया, मराठा ने भी इन्होंने खिलाफ लड़ाई लड़ी थी, वेरी वेरी इंपॉर्टेंट, एंड इन्होंने जो है गोल गंबास जो है क्रिएट किया, विस्परिंग गैलरी जी मैं दिखाई थी वो भी इन्होंने बनाई थी, एंड गोलकंडा इज वेरी वेरी फेमस फॉर दीज ग्रेट आर्किटेक्चर जिम्मे हैदराबाद के चार मीनार हो गया या फिर है ना थोड़ा गोलकंडा फोर्ट हो गया, वो सारे चीजा अल्टीमेटली गोलकंडा ने बीजापुर एनेक्स किने किया औरंगजेब ने, देखो बीजापुर सल्तनत मुगल एम्पायर ने एनेक्स किया 1686 के, गोलकंडा नैक्सट ईयर औरंगजेब ने 1687 एनेक्स कर लिया, एंड दीज आर द यू नो डिफरेंट डिफरेंट जो है किंगडम्स, एब्सोल्युटली क्लियर गाइज, हाँ जी हाँ भी अनमोल क्लियर है, यस सर, तेजिंदर फास्ट तो नहीं लग रहा, नहीं सर ठीक है, ठीक है मैंने एक सेकंड चाह रहा है, मैं एक सेकंड दे विच हाँ जी गाइज बस आप स्टार्ट करते हैं, तो लास्ट आप देख रहे थे मराठा एम्पायर से है ना, सो वी वर एट मराठा एम्पायर रीजनल पावर 17th एंड 18th सेंचुरी दे विच, तो अपने को एवरीवन इज हियर, एम आई ऑडिबल अनमोल, यस सर यस,
ओके ग्रेट। तो देखो फिर लास्ट से आप बिल्कुल आखिरी से पहुंच चुके हैं, 7-8 स्लाइड्स ही रह गई अपने। फिर अपना मराठा एम्पायर आ जाता है ना। मराठा एम्पायर के विच अपन दस्या सी कि मराठा एम्पायर दो तरीके दो हिस्सों में डिवाइड किया जा सकता है। वन इज अ किंग रूल, अदर इज अ पेशवा रूल। किंग रूल स्टार्ट्स विद यू नो कमिंग ऑफ शिवाजी। शिवाजी तो बाद उन्होंने बेटे शाहू सांबा राजा राम ताराबाई, फिर उस तो बाद आ जाते अपने को पेशवा रूल है ना। सो बहुत बहुत इंपॉर्टेंट है। अगर आप मराठा एम्पायर की गल करिए, इट वॉज अ वेरी फॉर्मेटेबल चैलेंज टू द मुगल्स, बहुत फॉर्मेटेबल चैलेंज है। इनफैक्ट औरंगजेब कुड नॉट हैंडल द मराठा वेल, दैट इज द रीजन ऑफ डिक्लाइन एज वेल है ना। औरंगजेब के डिक्लाइन का कारण भी यही बनया। अंडर द लीडरशिप ऑफ पेशवाज पोलिटिकल वैक्यूम जरा है क्रिएट हो गया। इट वॉज अ वेरी फॉर्मेटेबल चैलेंज एंड बैटल ऑफ पानीपत के जाके, थर्ड बैटल ऑफ पानीपत जाके खत्म होता है। सो लेट्स डिस्कस अ लिटल ऑन दिस। शिवाजी की आप गल करते हैं। शिवाजी वॉज बॉर्न एट इन 1626-7, एवरी वन नोज अबाउट इट है ना। इन्होंने फादर का नाम से शाहजी भोसले, मदर का नाम से जीजा बाई, एंड इन्होंने जगीर ऑफ पूना जी इनहेरिट की थी। एंड फाइनली ही स्टार्टेड टू कॉन्कर मैनी फोर्ट्स, कंडाना चक्कन तुरान है ना, ये सारे फोर्ट्स उन्होंने किया। शिवाजी के पावर को दबाने वास्ते औरंगजेब ने अफजल खान को पहला भेजा, जिन्होंने शिवाजी ने मर्डर किया। फिर रिमैबर मैं दसिया कि ब्याह बरातिया वगू चले गए थे है ना, फिर रिमैबर दैट। फिर शैस्ता खान भी भेजा गया, अगेन उन्होंने भी डिफीट कर दिया गया। तो सारी चीजा कंट्रोल च नहीं आ रही, फाइनली मलिक अंबर भेजा गया शिवाजी कंट्रोल करने। ट्रिटी ऑफ पुरंदर जी साइन होती है, जिसे शिवाजी कुछ ना कुछ अपने देने पे है ना, जो भी फोर्स थे। एंड देन ही वॉज कॉल्ड टू दिल्ली। दिल्ली के बहुत ज्यादा बदनाम किया गया शिवाजी, इन्हों लोअर मनसब के खड़ाया गया, जिसे करके शिवाजी पसंद नहीं आया। उसे रिवोल्ट किया, उन्होंने कैद किया, जान बुझ के बदनाम किया ताकि रिवोल्ट करन, कैद कर लिया गया, नाले बेटे कैद कर लिया गया। शिवाजी जेडे उतो निकल गए है ना। वो एक बड़ी फेमस जी कहानी है जो ऑलरेडी दसी हुई है। शिवाजी वापस आ जाते हैं, वापस आके 1674 छत्रपति कहते हैं, वेरी वेरी इंपॉर्टेंट। लेकिन 80 के उन्होंने डैथ हो जाती है। लेकिन डैथ तो बाद जी प्रॉब्लम शुरू होती है, बिकॉज रूलर अगे कौन बनेगा मराठा का, वो बड़ा वाला क्वेश्चन होता है। अगर आप देखिए तो एडमिनिस्ट्रेशन अंडर शिवाजी है ना अष्ट प्रधान, बहुत फेमस है। काउंसिल ऑफ मिनिस्टर, 8 काउंसिल ऑफ मिनिस्टर होंगे, हर मिनिस्टर डायरेक्टली रिस्पोंसिबल है शिवाजी को। ये सारी चीजा जड़िया है तुसी, मैं ऑलरेडी तुम्हें करा चुका है, तुसी प्लीज गो थ्रू कर लियो है ना। एंड यू डेफिनेटली नीड टू नो जो नाम है मिनिस्ट्रीज के, एंड उन्होंने की अल्टीमेटली सारा चीज। जो पेशवा बहुत इंपॉर्टेंट है, वो द प्राइम मिनिस्टर। रेवन्यू सिस्टम शिवाजी का है ना इज बेस्ड ऑन अहमदनगर के मलिक अंबर के उपर। लैंड को तीन हिस्सों में डिवाइड किया जाता है, पैडी फील्ड, हिली ट्रैक्स एंड गार्डन लैंड। वेरी वेरी इंपॉर्टेंट। इन्होंने कारकून रेवन्यू ऑफिशियल ऑफिसर अपॉइंट किया, एंड इन्होंने जो एग्जिस्टिंग देशमुखी के कुलकर्णी से जो पटवारी का रोल या अकाउंटेंट का रोल प्ले करते थे, उन्होंने पावर्स को घटाया। एक्सट्रीमली इंपॉर्टेंट। दो बड़े इंपॉर्टेंट टैक्सेस लगाए, चौथ एंड सरदेशमुखी, जो शिवाजी दूजे एरिया से लगाते थे, जिन्होंने वो कहते हैं साडे एरिया से है। चौथ वॉज 1/4, सरदेशमुखी वॉज अ सरचार्ज। ध्यान ना याद रखना है, इट वॉज अ सरचार्ज, इट वॉज नॉट अ टैक्स। ठीक है, टैक्स है बट टैक्स ऑन टैक्स जिन्होंने आप कह देने। Very, very important. And after the death of Shivaji, a war of succession took place between Shambhaji and Raja Ram. One of these two beta de vich. Shambhaji actually jit gaye sige, Raja hai na, lekin Mughals ne unnu maarta si, Raja Ram finally ban gaye. Lekin us to baad, Sahu de time te, Peshwa jede bade strong ho gaye si, and last jede Balaji Vishwanath jinnan ne start kita si, Peshwa da pura system. Lekin one of the very important Peshwa jede si, Bajirao Wan sige, jina de utte movie bhi bani hai jede apa, you must have seen that movie, na? Bajirao Mastani. So Bajirao jada si, wo second peshwa si ge, and unhone bada matlab expansions kiti hai. In fact, chaur sadesh mukhi unhone Mughalan to bhi lehni shuru karti hai, wo sari chiza chali hai. But Mughal bahut weak ho chuke si, and last jade si ge, jade takde, agar tusi keh loge kise level te peshwa si ge, unhone naam si Balaji Bajirao ya Nana Sahib, jo jinhane apne aap nu maar liya si ga, after jado third battle of Panipat de vich, jade Maratha si ge, wo Ahmed Shah Abdali to haar gaye si. सो इतने अपना मराठा जेड़े है उन्हों का काफी हद तक काम खत्म हो जाता है। लेकिन ऑब्वियसली गल है, ब्रिटिश जी है एंग्लो मराठा वॉर के मराठा खत्म करेगा। सो प्लीज अंडरस्टैंड दिस। ठीक है, समझ आ गया। हूँ मैं सह ला है ना। सो थोड़ी पूरी मिडीवल इंडिया की रिविजन कराई है हूँ मैं, एंड प्लीज मेक श्योर कि तुम आपका टेस्ट प्रॉपर जरा है देना है मिडीवल इंडिया का। मॉडर्न इंडिया लिए किमें करना है, कल करनी है, कल मैं थोड़ा बिजी है ना, आई एम नॉट हेयर। तो मॉडर्न इंडिया तुसी आपे कर सकते हो लाइक दिस। हाँ जी, मॉडर्न इंडिया तो ताजी ताजी कितनी आप। हाँ जी मनप्रीत। यस सर। पक्का? ठीक है, मॉडर्न इंडिया तुसी आपे कर लियो, क्योंकि मॉडर्न इंडिया ताजी ताजी कराई है। मॉडर्न इंडिया कितने भुलती है, मिडीवल ते एंशिएंट इंडिया तुसी तुहानू मैं कराती एक बारी, तुसी प्लीज गो थ्रू हो जियो। ठीक है, एंड मंडे थोड़ा टेस्ट होएगा फ्रॉम एंटायर हिस्ट्री। तुसी एंशिएंट इंडिया पहला कंप्लीट करियो, फिर मिडीवल कंप्लीट करियो, फिर फाइनली जड़ी है तुसी आपकी मॉडर्न जड़ी है कल पूरा दिन लगाइए।
ठीक है ਇਦਾਂ ਹੀ ਪੜ੍ਹਨਾ ਹੈ ਉਹਨਾਂ ਦੇਖੋ ਕਿੰਨੀ ਦੇਰ ਚ ਆਪਾਂ ਸਵਾ ਘੰਟੇ ਦੇ ਵਿੱਚ ਪੂਰੀ ਮੀਡੀਵਲ ਇੰਡੀਆ ਕਰ ਲਈ ਕਿੰਨਾ ਕੁਖ ਹੈਗਾ ਹੈ ਨਾ ਇੱਕ ਦੋ ਚੀਜ਼ਾਂ ਹੁੰਦੀਆਂ ਇਹਦਾ ਕਿਤਾਬ ਲੈ ਕੇ ਬੈਠੇ ਰਹੋ ਐਂਡ ਕੁਝ ਨਾ ਪੜ੍ਹੋ ਐਂਡ ਦੂਜੀ ਗੱਲ ਹੈ ਕਿ ਤੁਸੀਂ ਡੇਢ ਦੋ ਘੰਟੇ ਦੇ ਵਿੱਚ ਆਪਦੀ ਰਿਵੀਜ਼ਨ ਕਰੋ ਐਂਡ ਖਤਮ ਕਰੋ ਚੀਜ਼ਾਂ ਦੈਟ ਇਜ਼ ਵੈਰੀ ਵੈਰੀ ਇੰਪੋਰਟੈਂਟ ਟੂ ਅੰਡਰਸਟੈਂਡ ਠੀਕ ਹੈ ਅਗਰ ਤੁਸੀਂ ਇਹ ਸਾਰੇ ਫਾਈਲਸ ਕਰੋਗੇ ਤਾਂ ਇਸ ਸਾਲ ਦਾ ਯੂਪੀਐਸਸੀ ਪ੍ਰੀਲਿਮਸ ਚ ਕਾਫੀ ਕੁਐਸਚਨਸ ਜਿਹੜੇ ਆਏ ਹੋਏ ਹੈ ਨਾ ਜਿਵੇਂ ਪਾਲਾ ਵਾਲਾ ਕੁਐਸਚਨ ਆਇਆ ਹੋਇਆ ਬੜਾ ਫੇਮਸ ਹੈ ਉਹ ਆਪਾਂ ਕੀਤਾ ਹੋਇਆ ਸੀਗਾ ਪਾਲਾ ਡਾਇਨੈਸਟੀ ਕਦੋਂ ਆਈ ਹੈ ਉਹ ਸਾਰੀ ਚੀਜ਼ਾਂ ਠੀਕ ਹੈ ਸੋ ਪਲੀਜ਼ ਮੇਕ ਸ਼ੋਰ ਕਿ ਇਹ ਚੀਜ਼ਾਂ ਤੁਸੀਂ ਡੈਫੀਨੇਟਲੀ ਕਰੋ ਰਾਈਟ ਗਾਇਸ ਮੰਡੇ ਵਿਲ ਹੈਵ ਅ ਟੈਸਟ ਫੋਰ ਚਾਰ ਪੋਲਸ ਹੋਣਗੀਆਂ 40 ਕੁਐਸਚਨਸ ਐਂਡ ਕੌਣ ਕਰੋੜਪਤੀ ਖੇਲਾਂਗੇ ਲੈਟਸ ਸੀ ਕਿ ਕੌਣ ਜਿੱਤਦਾ ਹੈ ਠੀਕ ਹੈ ਹਿਸਟਰੀ ਦਾ ਸੋ ਸੈਕਿੰਡ ਟੈਸਟ ਹੋਏਗਾ ਹਰਨੂਰ ਆਉਂਗੇ ਨਾ ਬਿਲਕੁਲ ਸਰ ਠੀਕ ਹੈ ਫਿਰ ਚਲੋ ਫਿਰ ਆਪਾਂ ਮੰਡੇ ਨੂੰ ਮਿਲਦੇ ਹਾਂ ਐਂਡ ਵਿਲ ਕੈਚ ਅਪ ਦੈਨ ਠੀਕ ਹੈ ਓਕੇ ਦੈਨ ਟੇਕ ਕੇਅਰ